a South Asian Canadian channel. You are watching Channel Y. The biggest South Asian media group, Y Media. Y Media. Y Media has newspaper, midweek, radio, South Asian Pulse. Hi, I'm Amitabh Bachchan, and you're listening to South Asian Pulse. Hi, this is Amir Khan, and you're listening to South Asian Pulse. Television. You are watching Channel Y. Channel Y. A South Asian Canadian channel. Online, SouthAsianDaily.com. The biggest South Asian media group, Y Media. This part of the program is brought to you by Midweek Newspaper, published every Tuesday. Channel Y देख रहे हैं सारे दर्शकों का यूट्यूब जसवाल वालों स्वागत है वेलकम टू चैनल वाई आई एम योर होस्ट युद्धवीर जसवाल अज इस प्रोग्राम के चैनल वाई के उत्ते एक बार फिर असं तुहाडी खिदमत में हाजिर है करंट न्यूज़ उन्होंने उत्ते व्यूज़ लैके और बहुत सारिया खबर ने जिन्हों के उत्ते अज असं व्यूज़ लैन जा रहे हैं सब तो पहला तो गलबात करांगे डग फोर्ड साढ़े ओंटेरियो के इतने जो प्रीमियर है वो हाल ही के टोरंटो सिटी कौंसल की जिहड़ियां सीट्स है 47-25 करन दी गल कह रहे हैं सो इहदे बारे दो अलग अलग तरह के जिहड़े व्यूज़ ने सामने आ रहे हैं जिथे जो लोग इहदे हक दे विच ने उन्हां दा कहना है कि बिल्कुल ठीक हैगी है गवर्नमेंट सानूं कटाउणी चाहीदी है उहदे बारे भी गलबात करांगे टोरंटो दे मेयर जॉन टोरी उन्हां दा कहना है कि यह सही फैसला नहीं है कुछ होर कौंसलर्स भी सवाल खड़े कर रहे हैं इस फैसले के उत्ते सो क्या यह सही फैसला हैगा 47 तो अचानक 25 कौंसलर कर देना और वह भी उस समय जदों कि इलैक्शन जिहड़ी असीं सारे जानते हैं इट्स अराउंड द कॉर्नर अक्टूबर 22 नूं इत्थे साडे टोरंटो दे विच इलैक्शन होण जा रही है एज अ मैटर ऑफ फैक्ट सारे ही इतने ओंटेरियो के हो जा रही है यदि गलबात करांगे इस तो अलावा ब्रैम्पटन मेयर की जी रेस हैगी बड़ी इंट्रस्टिंग हो गई है इनकंबेंट मेयर लिंडा जैफरी जी तो है बट उन्होंने हम चैलेंज करने कुछ बड़े नाम जोड़े ने सामने आ चुके हैं जिन्हों के पीसी पार्टी के फॉर्मर लीडर पैट्रिक ब्राउनदा ने भी अपने पेपर दाखिल कर दते ने और आखिरी ही दिन जिथे उन्होंने कुछ ही घंटे पहला पेपर दाखिल किए पैट्रिक ब्राउन ने कुछ ही घंटे पहला पेपर जोड़े दाखिल किए हैं फॉर्मर कैबिनेट मंत्री फैडरल लैवल उत्ते रह चुके हैं मिनिस्टर ऑफ स्पोर्ट बल गोसल साहब उन्होंने भी पेपर अपने दाखिल कर दते हैं इस तो पहला ब्रैम्पटन के लंबे समय तो सियासत के शामिल रहे हैं बड़ी सारिया इलैक्शन लड़िया ने जितिया ने जॉन्स प्रोवेरी जो कि रीजनल कौंसल ने इस वेले उत्ते उन्होंने भी अपने पेपर जोड़े दाखिल कर दते हैं सो ब्रैम्पटन रेस गैटिंग वेरी वेरी इंट्रस्टिंग इस तो अलावा गलबात करांगे थोड़ी जी पाकिस्तान की इमरान खान 11 अगस्त को खबर आ रही ने कि नवे सहु चक्कणगे देश के प्रधानमंत्री बनेंगे 11 अगस्त को सो उस बारे भी गलबात करांगे पाकिस्तान के कुछ ताज़ा सूरत हाल है रुक करांगे फिर इंडिया वाल इंडिया देविश ते दिल्ली दरबार तो काम शुरू होएगा केजरीवाल साहब जिहड़े ने ओ 2019 दियां किस तरह दियां तैयारियां कर रहे ने उहदे बारे गल करांगे और नाल ही गल करांगे कि जिहड़ा इस वेले आप वर्सेज आप जी हाँ आम आदमी पार्टी दे विच क्राइसिस जिहड़ा इस वेले खड़ा होया आप वर्सेज आप अरविंद केजरीवाल वर्सेज सुखपाल खहरा इस वेले जो सवाल खड़े हुए ने उहदे बारे भी गलबात करांगे वक्त ने इजाजत दित्ती ते टेस्ट सीरीज जिहड़ी शुरू होण जा रही है विल टॉक अबाउट द टेस्ट सीरीज एज वैल इंडिया और इंग्लैंड जे असीं गल करिए T20 सीरीज़ इंडिया ने जीती वनडे सीरीज़ इंग्लैंड ने जीती लेकिन हुण टेस्ट सीरीज़ दे विच कौन बाजी मारेगा टीम के दी ज़्यादा बैलेंस है उहदे बारे गलबात करांगे एंड जे वक्त ने इजाजत दी थोड़ी जी जिहड़ा हॉकी वर्ल्ड कप है वुमेन हॉकी वर्ल्ड कप उहदे बारे भी गलबात जरूर करांगे और तुहानूं पता है कि ट्यूजडेज़ थर्सडेज़ और सैटरडे तिन्ने दिन पैनल दे विच मेरा साथ दिंदे ने तेजी ओबराय साहब मैं ओबराय साहब का इस मौके के उत्ते स्वागत करांगा सारे व्यूज़ और एनालिसिस उन्हां दे भी लवांगे स्क्रीन के उत्ते लिखे नंबर के उत्ते तुसीं भी कॉल कर सकते हो तुहाडे विचार अज जरूर लवांगे लॉट्स टू डिस्कस ऑन एजेंडा तेजी ओबराय साहब वेलकम तुहाडा बहुत बहुत स्वागत है थैंक यू जी थैंक्स फॉर हैविंग यू वेरी वेलकम तेजी साहब अज काफ़ी कुछ है एजेंडा के उत्ते देखते हैं कि इस समय के कितना असीं कवर कर सकांगे कोशिश करांगे क्योंकि सारिया चीज़ा बड़ी इंट्रस्टिंग है वैदर इट्स वर्ल्ड कप हॉकी वैदर इट्स क्रिकेट इंडिया इंग्लैंड सीरीज़ पाकिस्तान बड़ा कुछ उत्ते बदलिया है इंडियन परस्पैक्टिव तो साढ़े इतने लोकल भी बड़ा कुछ हो रहा स्टेट start with Ford. You've been predicting a Ford victory. ਤੁਸੀਂ ਕਿਹਾ ਸੀਗਾ ਕਿ Ford ਜਿਹੜੇ ਨੇ ਉਹਨਾਂ ਦੀ ਵਿਕਟਰੀ ਹੋਏਗੀ ਉਸ ਤੁਹਾਡੀ ਗੱਲ ਸਹੀ ਹੋਈ ਤੁਸੀਂ ਲਗਭਗ ਉਹਨਾਂ ਦੀ ਹਰ ਚੀਜ਼ ਨੂੰ ਸਹੀ ਕਹਿੰਦੇ ਹੋ ਲੇਕਿਨ ਇਸ ਬਾਰੇ ਮੈਂ ਤੁਹਾਡੇ ਕਮੈਂਟ ਜ਼ਰੂਰ ਲੈਣਾ ਚਾਹਾਂਗਾ ਔਰ ਸਾਡੇ ਦਰਸ਼ਕ ਵੀ ਜਿਸ ਤਰ੍ਹਾਂ ਮੈਂ ਥੋੜ੍ਹਾ ਜਿਹਾ ਕਿਊਰੀਅਸ ਹਾਂ ਆਈ ਐਮ ਸ਼ੋਰ ਕਿ ਸਾਡੇ ਦਰਸ਼ਕ ਵੀ ਕਿਊਰੀਅਸ ਹੋਣਗੇ ਕਿ ਡਗ ਫੋਰਡ ਉਹਨਾਂ ਨੇ ਜਿਹੜਾ ਐਲਾਨ ਕੀਤਾ ਹੈਗਾ ਕਿ ਸੀਟਸ 47 ਤੋਂ ਟੋਰੋਂਟੋ ਸਿਟੀ ਕੌਂਸਲ ਦੇ ਵਿੱਚ 47 ਸੀਟਸ ਨੇ ਉਹਨਾਂ ਨੇ ਐਲਾਨ ਕੀਤਾ ਹੈ ਕਿ ਇਹਨੂੰ 25 ਕਰ ਦਿੱਤਾ ਜਾਏ ਤੁਹਾਡੇ ਕਮੈਂਟਸ ਪਹਿਲਾਂ ਮੈਂ ਤੁਹਾਨੂੰ ਥੋੜ੍ਹਾ ਜਿਹਾ ਕਰੈਕਟ ਕਰਾਂਗਾ ਕਿ ਮੈਂ ਹਰ ਚੀਜ਼ ਡਗ ਫੋਰਡ ਨੂੰ ਕਰੈਕਟ ਨਹੀਂ ਕਹਿੰਦਾ ਜੀ ਜੀ ਲਗਭਗ ਮੈਂ ਕਿਹਾ ਲਗਭਗ ਜਿਹੜੀ ਚੀਜ਼ ਚੰਗੀ ਹੈਗੀ ਹੈ ਆਲਵੇਜ਼ ਸੇ ਚੰਗੀ ਹੈਗੀ ਹੈ ਜਿਹੜੀ ਚੀਜ਼ ਨਹੀਂ ਠੀਕ ਹੈਗੀ ਮੈਂ ਉਹਨੂੰ ਆਲਵੇਜ਼ ਮੇਰੀ ਜਿਹੜੀ ਰਾਏ ਹੋਏਗੀ ਮੈਂ ਦੇਵਾਂਗਾ ਆਈ ਹੈਵ ਅ ਨੋਨ ਪਾਰਟੀਜ਼ਨ ਸਪੋਰਟ ਫੋਰ ਬੋਥ ਦ ਪਾਰਟੀਜ਼ ਇਨ ਦੈਟ ਸੈਂਸ ਜਿਹੜੀ
ਇਹ ਮੁੱਦਾ ਹੈਗਾ, ਤੁਸੀਂ ਇਹ ਦੇਖੋ ਕਿ ਜਦੋਂ ਇਲੈਕਸ਼ਨਸ ਲੜ ਵੀ ਰਹੇ ਸੀ ਅਤੇ ਉਹਨਾਂ ਨੇ ਜਿਹੜੀ ਉਹਨਾਂ ਦੀ ਵਿਊ ਪੁਆਇੰਟ ਸੀ ਉਹ ਸੀ ਬੇਸਿਕਲੀ ਗਵਰਨਮੈਂਟ ਦੇ ਸਾਈਜ਼ ਨੂੰ ਕੰਮ ਕਰਨਾ ਅਤੇ ਇਨ ਇਨ ਟਰਮਸ ਆਫ ਮੈਕਸੀਮਮ ਗਵਰਨੈਂਸ ਵਿਦ ਲੈਸ ਪੀਪਲ ਅਤੇ ਉਹ ਉਹਨਾਂ ਦਾ ਏਜੰਡਾ ਸੀ। ਉਹਨਾਂ ਨੇ ਪਹਿਲਾਂ ਹੀ ਕਿਹਾ ਸੀ ਕਿ ਮੈਂ ਗਵਰਨਮੈਂਟ ਦੇ ਸਾਈਜ਼ ਨੂੰ ਕੰਮ ਕਰਾਂਗਾ, ਕਿਉਂਕਿ ਅੱਜ ਦੀ ਡੇਟ ਵਿੱਚ ਅਗਰ ਤੁਸੀਂ ਦੇਖੋ ਤਾਂ ਡਿਪਾਰਟਮੈਂਟਸ ਦੇ ਉੱਤੇ ਡਿਪਾਰਟਮੈਂਟਸ ਹੈਗੇ ਨੇ, ਡਿਪਾਰਟਮੈਂਟਸ ਦੇ ਉੱਤੇ ਡਿਪਾਰਟਮੈਂਟਸ ਹੈਗੇ ਨੇ ਅਤੇ ਇਟਸ ਫਰੋਮ ਅ ਮੈਨੇਜਮੈਂਟ ਪੁਆਇੰਟ ਆਫ ਵਿਊ ਜਿਹੜੇ ਬੰਦੇ ਉੱਤੇ ਹੈਗੇ ਨੇ ਉਹ ਬਹੁਤ ਜ਼ਿਆਦਾ ਹੈਗੇ ਨੇ। ਅਤੇ ਜਦ ਤੁਸੀਂ ਇੱਕ ਡਿਪਾਰਟਮੈਂਟ ਦੇ ਉੱਤੇ ਦੂਜਾ ਡਿਪਾਰਟਮੈਂਟ ਬਣਾ ਦਿੰਦੇ ਹੋ ਤਾਂ ਕੰਮ ਹੁੰਦੇ ਨਹੀਂ ਹੈਗੇ, ਦੈਟਸ ਅ ਰਿਐਲਿਟੀ ਆਫ ਲਾਈਫ, ਬੇਸ਼ੱਕ ਇੱਥੇ ਦੀ ਗੱਲ ਹੋਏ ਜਾਂ ਕਿਸੇ ਹੋਰ ਕੰਟਰੀ ਦੀ ਗੱਲ ਹੋਏ। ਅਤੇ ਆਈ ਥਿੰਕ ਇਟਸ ਲਾਈਕ ਅ ਮੋਦੀ ਫਾਰਮੂਲਾ ਕਿ ਲੈਸ ਗਵਰਨਮੈਂਟ ਐਂਡ ਮੈਕਸੀਮਮ ਗਵਰਨੈਂਸ ਕਾਇੰਡ ਆਫ ਅ ਥਿੰਗ ਵਿਚ ਹੀ ਇਜ਼ ਟਰਾਇੰਗ ਟੂ ਡੂ, ਬਟ ਨਾਓ ਹੀ ਇਜ਼ ਟਾਰਗੇਟਿਡ ਦ ਕੋਰ ਪੀਪਲ ਰਾਈਟ ਨਾਓ। ਅਤੇ ਕ੍ਰਿਟੀਸਿਜ਼ਮ ਤਾਂ ਹੋਏਗਾ ਹੀ ਹੋਏਗਾ, ਰਿਟਰੈਂਚਮੈਂਟ ਕਿਸੇ ਨੂੰ ਚੰਗੀ ਨਹੀਂ ਲੱਗਦੀ। ਬਾਕੀ ਆਈ ਆਲਵੇਜ਼ ਬਿਲੀਵ ਦੈਟ ਕਈ ਲੋਕ ਇਹ ਕ੍ਰਿਟੀਸਾਈਜ਼ ਕਰ ਰਹੇ ਹੈਗੇ ਨੇ ਕਿ ਕੰਮ ਲੋਕ ਹੋ ਜਾਣਗੇ ਅਤੇ ਕੰਮ ਨਹੀਂ ਹੋਣਗੇ ਜਾਂ ਰੀਚ ਨਹੀਂ ਹੋਏਗੀ। ਆਈ ਆਲਵੇਜ਼ ਬਿਲੀਵ ਦੈਟ ਕੋਈ ਇਹ ਕੋਈ ਗਾਰੰਟੀ ਨਹੀਂ ਹੁੰਦੀ ਕਿ ਅਗਰ ਤੁਸੀਂ ਜ਼ਿਆਦਾ ਬੰਦੇ ਲੈ ਲਓ ਤਾਂ ਕੰਮ ਤਾਂ ਚੰਗਾ ਹੋਏ। ਮੈਂ ਤੁਹਾਨੂੰ ਆਪਣੇ ਏਵੀਏਸ਼ਨ ਵਾਸਤੇ ਅਗਰ ਗੱਲ ਕਰਾਂ ਤਾਂ ਮੈਂ ਇੱਕ ਐਗਜ਼ਾਮਪਲ ਤੁਹਾਨੂੰ ਏਅਰ ਇੰਡੀਆ ਦਾ ਦਿੰਦਾ ਹੈਗਾ। ਏਅਰ ਇੰਡੀਆ ਯੂਜ਼ ਟੂ ਹੈਵ 800 ਪੀਪਲ ਫੋਰ ਪਰ ਏਅਰਕ੍ਰਾਫਟ, ਐਂਡ ਵੈਨ ਵੀ ਯੂਜ਼ ਟੂ ਕੰਪੇਅਰ ਦੈਟ ਵਿਦ ਯੂਰਪੀਅਨ ਕੈਰੀਅਰਸ ਜਿਨ੍ਹਾਂ ਦੇ 200 ਬੰਦੇ ਹੁੰਦੇ ਸੀ ਜਾਂ 200 ਤੋਂ ਵੀ ਕੰਮ ਹੁੰਦੇ ਸੀ, ਅਤੇ ਜਦ ਅਸੀਂ ਓਪਰੇਸ਼ਨਲ ਅਨਾਲਿਸਿਸ ਕਰਦੇ ਸੀ ਤਾਂ ਏਅਰ ਇੰਡੀਆ ਯੂਜ਼ ਟੂ ਕਮ ਲਾਸਟ ਇਨ ਦੈਟ ਸੈਂਸ ਕਿ ਉਹ ਇਸ ਚੀਜ਼ ਨੂੰ ਪ੍ਰੂਵ ਕਰਦਾ ਹੈਗਾ ਕਿ ਜ਼ਰੂਰੀ ਨਹੀਂ ਹੈਗਾ ਕਿ ਤੁਸੀਂ ਜ਼ਿਆਦਾ ਬੰਦੇ ਰੱਖ ਕੇ ਹੀ ਕੰਪੀਟੈਂਸ ਐਂਡ ਕੰਪੀਟੈਂਸ ਜਾਂ ਕੰਪੀਟੈਂਟ ਹੋ। ਅਗਰ ਤੁਹਾਡੇ ਕੋਲ ਕੰਪੀਟੈਂਟ ਬੰਦੇ ਹੈਗੇ ਨੇ ਦੈਨ ਈਵਨ ਵਿਦ ਲੈਸ ਪੀਪਲ ਯੂ ਕੈਨ ਅਚੀਵ ਯੋਰ ਗੋਲਸ। ਅਤੇ ਇਫ ਉਹਨਾਂ ਨੇ ਡਗਫੋਰਡ ਨੇ ਪਹਿਲਾਂ ਹੀ ਕਿਹਾ ਸੀ ਕਿ ਮੈਂ ਕੰਮ ਬੰਦਿਆਂ ਨਾਲ ਕੰਪੀਟੈਂਟ ਗਵਰਨਮੈਂਟ ਚਲਾਉਣਾ ਚਾਹੁੰਦਾ ਹੈਗਾ, ਹਾਲੇ ਤਾਂ ਮੈਨੂੰ ਲੱਗਦਾ ਹੈ ਟੋਰਾਂਟੋ ਵਿੱਚ ਉਹਨਾਂ ਨੇ ਡਾਇਰੈਕਟਲੀ ਕਦੇ ਹੀ ਡਿਡਨਟ ਮੈਂਸ਼ਨ ਡਿਊਰਿੰਗ ਹਿਸ ਇਲੈਕਸ਼ਨ ਕੰਪੇਨ, ਉਹਨਾਂ ਨੇ ਡਾਇਰੈਕਟਲੀ ਕਦੇ ਇਹ ਨਹੀਂ ਮੈਂਸ਼ਨ ਕੀਤਾ ਸੀਗਾ ਕਿ ਮੈਂ ਟੋਰਾਂਟੋ ਸਿਟੀ ਕੌਂਸਲ ਜਿਹੜੀ ਹੈਗੀ ਆ। ਐਗਜੈਕਟਲੀ, ਮੇ ਬੀ ਦਿਸ ਇਜ਼ ਜਸਟ ਦ ਫਸਟ ਸਟੈਪ ਇਨ ਟੋਰਾਂਟੋ, ਮੇ ਬੀ ਦੇਰ ਆਰ ਅਦਰ ਰੀਜਨਸ ਵਿਚ ਆਰ ਕਮਿੰਗ ਇਨ ਦ ਪਾਈਪਲਾਈਨ, ਬਿਕੋਜ਼ ਉਹਨਾਂ ਨੇ ਇਹ ਚੀਜ਼ ਤਾਂ ਕਹੀ ਸੀ ਕਿ ਮੈਂ ਗਵਰਨਮੈਂਟ ਦਾ ਡੈਟ ਕੰਮ ਕਰਨਾ ਹੈਗਾ ਹੈ। ਅਤੇ ਕਿਸ ਤਰ੍ਹਾਂ ਕਰੋਗੇ ਤੁਸੀਂ ਪਬਲਿਕ ਸੈਕਟਰ ਹੈਲਥ ਕੰਪਨੀਜ਼ ਜਾਂ ਜਿਹੜੀ ਪਬਲਿਕ ਸੋਸ਼ਲ ਏਰੀਆਜ਼ ਹੈਗੇ ਨੇ ਉੱਥੇ ਤੁਸੀਂ ਇੰਨਾ ਜ਼ਿਆਦਾ ਡੈਂਟ ਨਹੀਂ ਪਾ ਸਕਦੇ, ਮੇ ਬੀ ਯੂ ਵਿਲ ਕੱਟ ਸਰਟਨ ਥਿੰਗਸ ਇਨ ਦੋਜ਼ ਏਰੀਆਜ਼ ਆਲਸੋ। ਜਿਸ ਤਰ੍ਹਾਂ ਜਿਸ ਤਰ੍ਹਾਂ ਉਹਨਾਂ ਦੀ ਹੈਲਥ ਮਿਨਿਸਟਰ ਨੇ ਉਹ ਡਿਸੀਜਨ ਲਿੱਤਾ ਕਿ ਬਈ ਜਿਹੜੀ ਇੰਸ਼ੋਰੈਂਸ ਹੈਗੀ ਹੈ, ਤੁਹਾਡੀ ਹੈਲਥ ਇੰਸ਼ੋਰੈਂਸ ਹੈਗੀ ਹੈ, ਪਹਿਲੇ ਤੁਸੀਂ ਅਗਰ ਤੁਸੀਂ ਪ੍ਰਾਈਵੇਟ ਇੰਸ਼ੋਰੈਂਸ ਹੈਗੀ ਹੈ ਤੁਸੀਂ ਉਹਦੇ ਨਾਲ ਉਹਨਾਂ ਨੂੰ ਕਹੋਗੇ ਕਿ ਐਕਸਪੈਂਸ ਕਰੋ, ਜਿਹੜਾ ਬਾਕੀ ਬਚ ਜਾਏਗਾ ਉਹ ਗਵਰਨਮੈਂਟ ਦੇਗੀ, ਰਾਦਰ ਦੈਨ ਇਟ ਵਾਜ਼ ਬਲੈਂਕਟ ਫੋਰ ਦ ਗਵਰਨਮੈਂਟ। ਕੋਈ ਵੀ ਗਵਰਨਮੈਂਟ ਦੇ ਕੋਲ ਜਾਂਦਾ ਤਾਂ ਗਵਰਨਮੈਂਟ ਐਕਸਪੈਂਸ ਕਰਦੀ। ਸੋ ਦੇ ਆਰ ਲੁਕਿੰਗ ਆਪਸ਼ਨਸ ਜਿੱਥੇ ਉਹ ਰੀਜ਼ਨੇਬਲ ਕੱਟਸ ਕਰ ਸਕਦੇ ਹੈਗੇ ਨੇ, ਸੋ ਦੇਰ ਇਜ਼ ਨੋ ਹਾਰਮ ਇਨ ਦੈਟ। ਬਾਕੀ ਆਈ ਥਿੰਕ ਅੱਜ ਮੈਂ ਇੱਕ ਬੜਾ ਇੰਟਰਸਟਿੰਗ ਫੈਕਟਸ ਵੀ ਦੇਖ ਰਿਹਾ ਸੀ। ਤੁਸੀਂ ਇਹ ਦੇਖੋ ਕਿ ਓਨਟੈਰੀਓ ਦੀ ਜਿਹੜੀ ਪਾਪੂਲੇਸ਼ਨ ਹੈਗੀ ਉਹ 14.5 million ਦੇ ਕਰੀਬ ਹੈਗੀ ਆ, ਅਪਰੋਕਸੀਮੇਟਲੀ ਅਰਾਊਂਡ ਦੈਟ, ਐਂਡ ਆਊਟ ਆਫ ਦੈਟ ਟੋਰਾਂਟੋ ਹੈਜ਼ ਅ ਪਾਪੂਲੇਸ਼ਨ ਆਫ ਅਰਾਊਂਡ ਅਬਾਊਟ 2.8-2.9 million, ਐਂਡ ਦੈਨ ਯੂ ਹੈਵ ਵਨ ਮੇਅਰ ਫੋਰ ਟੋਰਾਂਟੋ 2.8 million, ਐਂਡ ਦੈਨ ਯੂ ਸਟਾਰਟ ਕੰਪੇਅਰਿੰਗ ਦੈਟ ਵਿਦ ਰੀਜਨ ਆਫ ਪੀਲ ਜਿੱਥੇ ਪਾਪੂਲੇਸ਼ਨ ਹੈਗੀ ਹੈ ਅਰਾਊਂਡ ਅਬਾਊਟ ਆਈ ਥਿੰਕ 800+ ਹੈਗੀ ਹੈ, ਮਿਸਜ਼ਾਗਾ ਦੀ 600+ ਹੈਗੀ, ਬ੍ਰੈਂਪਟਨ ਦੀ ਐਂਡ ਕੈਲਾਡਨ ਇਜ਼ ਅਰਾਊਂਡ ਅਬਾਊਟ 100-150, ਵਿਚ ਇਜ਼ ਈਵਨ ਲੈਸ ਦੈਨ 2.8 million, ਅਤੇ ਵੀ ਹੈਵ 3 mayors ਐਂਡ ਦੈਨ ਵੀ ਹੈਵ ਅ ਰੀਜਨਲ ਚੇਅਰ, ਅਤੇ ਇਟ ਇਜ਼ ਟੋਪ ਹਾਈ ਅਗੇਨ ਇਨ ਅ ਗਵਰਮੈਂਟ ਸਿਨੈਰੀਓ। ਤੁਹਾਡੇ ਕੋਲ ਬਹੁਤ ਟੋਪ ਪੋਸਟ 'ਤੇ ਲੋਕ ਹੈਗੇ ਨੇ, ਐਂਡ ਦੈਨ when I start comparing, why do we have 3 mayors in region of Peel, where Toronto, which has much more bigger population, has only one mayor? Te mainu lagda agge jaake he will look into all these areas jithe oh government da size nu chota kar sakde hagen. This is just the beginning in my opinion. Te fir regional chair jadon oh leke aa rahe ne, regional chair nu unhone keha ki election unhone band kiti hai, lekin regional chair di jehdi position hai, going by your analysis, ਰੀਜਨਲ ਚੇਅਰ ਦੀ ਪੋਜੀਸ਼ਨ ਨੂੰ ਤਾਂ ਖਤਮ ਕਰ ਦੇਣਾ ਚਾਹੀਦਾ, ਚਾਹੇ ਯੋਰਕ ਰੀਜਨ ਦੇ ਚਾਹੇ ਨਿਆਗਰਾ ਦੇ। ਜਿਸ ਤਰ੍ਹਾਂ ਤੁਸੀਂ ਠੀਕ ਕਿਹਾ ਕਿ ਅੱਜ ਟੋਰਾਂਟੋ ਦੀ ਜਿਹੜੀ ਪਾਪੂਲੇਸ਼ਨ ਹੈ 2.8 million ਹੈ, ਉਹਦੇ ਵਾਸਤੇ ਇੱਕ ਮੇਅਰ ਹੈ, ਕੋਈ ਰੀਜਨਲ ਚੇਅਰ ਨਹੀਂ ਹੈ, ਕੋਈ ਕੁਛ ਨਹੀਂ ਹੈ। ਤੇ ਇੱਥੇ ਜੇ ਅਸੀਂ ਗੱਲ ਕਰੀਏ ਤੇ 1.5 million ਹੋ ਗਈ ਟੋਟਲ ਅਪਰੋਕਸੀਮੇਟਲੀ। ਚਲੋ ਥੋੜਾ ਹੋਰ ਲਾ ਲਓ ਅੱਗੇ, 1.5 million ਉੱਪਰ ਨਹੀਂ ਹੈ, ਤੁਸੀਂ 1.6 ਲਗਾ ਲਓ, ਚਾਹੇ 1.6 ਤੋਂ ਜ਼ਿਆਦਾ ਨਹੀਂ 1.7 ਲਗਾ ਲਓ, ਮਤਲਬ ਆਲਮੋਸਟ 1 million ਲੋਕ ਘੱਟ ਨੇ।
ਪੀਲ ਰੀਜਨ ਦੇ ਵਿੱਚ, ਪੀਲ ਰੀਜਨ 'ਚ 1 ਮਿਲੀਅਨ ਘੱਟ ਲੋਕ ਨੇ ਟੋਰੋਂਟੋ ਤੋਂ, ਲੇਕਿਨ 1 ਮਿਲੀਅਨ ਘੱਟ ਲੋਕਾਂ ਨੂੰ ਗਵਰਨ ਕਰਨ ਲਈ ਅਸੀਂ 3 ਮੇਅਰ ਖੜੇ ਕੀਤੇ ਹੋਏ ਨੇ, ਠੀਕ ਹੈ, ਔਰ ਉੱਥੇ 1 ਮੇਅਰ ਹੈਗਾ, ਠੀਕ ਹੈ. ਸੋ ਇਹ ਅੱਛਾ, ਚਲੋ 3 ਮੇਅਰ ਵੀ ਅਸੀਂ ਇੱਕ ਤਰ੍ਹਾਂ ਦੇਖ ਲੈਂਦੇ ਹਾਂ ਕਿ ਚਲੋ 3 ਅਲੱਗ-ਅਲੱਗ ਸ਼ਹਿਰ ਨੇ, ਉਹਨਾਂ ਨੇ ਦੇਖਣਾ ਸਾਰਾ ਕੁਝ, ਲੇਕਿਨ ਰੀਜਨਲ ਚੇਅਰ ਦੀ ਜਿਹੜੀ ਪੋਜੀਸ਼ਨ ਆ ਉਹ ਤਾਂ ਬਿਲਕੁਲ ਹੀ ਬਰਖਾਸਤ ਹੋ ਜਾਣੀ ਚਾਹੀਦੀ ਹੈ. ਲੈਟ ਦ ਮੇਅਰਸ ਡੂ ਦੈਟ ਜੋਬ, ਐਂਡ ਆਈ ਐਮ ਸ਼ੋਰ ਕਿ ਜਿਹੜੇ ਮੇਅਰਸ ਨੇ ਉਹ ਬੜੀ ਖੁਸ਼ੀ-ਖੁਸ਼ੀ ਇਸ ਜੋਬ ਨੂੰ ਕਰਨਗੇ. ਸੋ ਉਹਨਾਂ ਨੇ ਇਸ ਪੋਜੀਸ਼ਨ ਨੂੰ, ਚਾਹੇ ਰੀਜਨਲ ਜਿਹੜਾ ਚੇਅਰ ਹੈ ਉਹਨੂੰ ਬਜਾਏ ਦੇ ਕਿ ਇਲੈਕਟ ਕੌਣ ਦੀ ਗੱਲ ਨੂੰ ਉਹਨਾਂ ਨੇ ਖਾਰਿਜ ਕੀਤਾ ਹੈ, ਲੇਕਿਨ ਫਿਰ ਤਾਂ ਅਪੁਆਇੰਟ ਹੋਏਗਾ ਔਰ ਫਿਰ ਉਸੇ ਤਰ੍ਹਾਂ ਜਿਹੜੀ ਉਹ ਗੱਲ ਹੈ ਉਹ ਤਾਂ ਗੱਲ ਹੀ ਬਣੇਗੀ. ਬਿਲਕੁਲ, ਮੈਂ ਐਗਰੀ ਕਰਦਾ ਤੁਹਾਡੀ ਗੱਲ ਨਾਲ, ਬਟ ਐਟ ਦ ਐਂਡ ਆਫ ਦ ਡੇ ਮੈਨੂੰ ਲੱਗਦਾ ਹੈਗਾ ਕਿ ਯੂ ਵਿਲ ਸੀ ਸਮ ਚੇਂਜਸ ਇਨ ਦ ਨੀਅਰ ਫਿਊਚਰ, ਕਿਉਂਕਿ ਟੋਰੋਂਟੋ ਇਜ਼ ਜਸਟ ਦ ਬਿਗਨਿੰਗ ਐਂਡ ਯੂ ਵਿਲ ਸੀ ਲੋਟ ਆਫ ਦੀਸ ਚੇਂਜਸ. ਐਜ਼ ਆਈ ਸੈਡ, ਗੌਰਮੈਂਟਸ ਵਿੱਚ, ਯੂ ਨੋ, ਇਟਸ ਲਾਈਕ ਕੋਪਸ ਐਂਡ ਦੈਨ ਸੁਪਰ ਕੋਪਸ ਐਂਡ ਦੈਨ ਸੁਪਰ ਕੋਪਸ ਔਨ ਸੁਪਰ ਕੋਪਸ, ਅਤੇ ਉਹਦੇ ਨਾਲ ਬਿਊਰੋਕ੍ਰੇਸੀ ਵੱਧਦੀ ਹੈਗੀ ਹੈ ਅਤੇ ਕੰਮ ਹੁੰਦੇ ਨਹੀਂ ਹੈਗੇ. ਦੈਟਸ ਦ ਰਿਐਲਿਟੀ ਆਫ ਇਟ. ਜਿਹੜੇ ਓਪਰੇਸ਼ਨਲ ਬੰਦੇ ਹੈਗੇ ਨੇ ਜਿਨ੍ਹਾਂ ਨੇ ਕੰਮ ਕਰਨੇ ਹੈਗੇ, ਤੁਸੀਂ ਕੱਟਸ ਉੱਥੇ ਕਰਦੇ ਹੈਗੇ ਹੋ ਬਿਕੋਜ਼ ਯੂ ਆਰ ਟੋਪ ਹੈਵੀ ਇਨ ਮੈਨੇਜਮੈਂਟ ਐਟ ਦ ਟੋਪ, ਅਤੇ ਉਹਦੇ ਨਾਲ ਸਰਵਿਸਿਜ਼ ਇਫੈਕਟ ਹੁੰਦੀਆਂ. ਲੇਕਿਨ ਇਹ ਹੁਣੇ ਕਰਨਾ ਜ਼ਰੂਰੀ ਸੀਗਾ ਇਲੈਕਸ਼ਨ ਦੇ ਦਰਮਿਆਨ, ਕਿਉਂਕਿ ਇਲੈਕਸ਼ਨ ਸਿਰ ਦੇ ਉੱਤੇ ਹੈਗੀ ਹੈ, ਲੋਕ ਆਪਣੀ ਇਲੈਕਸ਼ਨ ਦੀ ਪਲੈਨਿੰਗ ਕਰ ਰਹੇ ਨੇ, ਇਸ ਟਾਈਮ ਦੇ ਉੱਤੇ ਕਰਨਾ ਕਿਆ ਹੀ ਠੀਕ ਹੈ. ਆਈ ਥਿੰਕ ਹੀ ਇਜ਼ ਟੇਕਿੰਗ ਹਿਜ਼ ਡਿਸੀਜਨਸ ਰਾਈਟ ਫਰੋਮ ਦ ਬਿਗਨਿੰਗ, ਅਤੇ ਕਰਨਾ ਜਾਂ ਨਾ ਕਰਨਾ ਦੈਟਸ ਅ ਪਰਸਨਲ ਡਿਸੀਜਨ ਆਫ ਦ ਪਾਰਟੀ. ਮੈਂ ਉਹਦੇ ਵਿੱਚ ਕੋਈ ਜ਼ਿਆਦਾ ਜਾਣ ਦੀ ਜ਼ਰੂਰਤ ਮੈਂ ਨਹੀਂ ਸਮਝਦਾ. ਬੀਇੰਗ ਅ ਪ੍ਰੀਮੀਅਰ, ਹੀ ਇਜ਼ ਟੇਕਿੰਗ ਹਿਜ਼ ਡਿਸੀਜਨਸ, ਹੀ ਇਜ਼ ਟੇਕਿੰਗ ਡਿਸੀਜਨਸ ਵੈਰੀ ਫਾਸਟ. ਤੁਸੀਂ ਇਹ ਦੇਖੋ 1.5 ਮਹੀਨਾ ਹੀ ਹੋਇਆ ਐਂਡ ਹੀ ਇਜ਼ ਟੇਕਿੰਗ ਸਮ ਕੰਕਰੀਟ ਡਿਸੀਜਨਸ, ਅਤੇ ਵੈਦਰ ਦੈਟ ਡਿਸੀਜਨ ਇਜ਼ ਰਾਈਟ ਔਰ ਰੋਂਗ ਦੈਟ ਟਾਈਮ ਵਿਲ ਟੈਲ. ਬਿਕੋਜ਼ ਜਿਹੜੇ ਕੁਛ ਲੋਕਾਂ ਦੇ ਕੰਸਰਨ ਹੈਗੇ ਇਨ ਕਿ ਅਗਰ ਬੰਦੇ ਕੰਮ ਹੋ ਗਏ ਤਾਂ ਕੰਮ ਸਫ਼ਰ ਕਰੇਗਾ, ਤੇ ਦੈਟ ਹੈਜ਼ ਟੂ ਬੀ ਸੀਨ. ਬਟ ਦ ਫਲਿਪ ਸਾਈਡ ਇਜ਼ ਵੈਨ ਯੂ ਸੀ ਕਾਰਪੋਰੇਸ਼ਨਸ ਐਂਡ ਵੈਨ ਯੂ ਸੀ ਕਾਰਪੋਰੇਟਸ, ਦ ਲੀਨਰ ਦੇ ਆਰ ਦ ਮੋਰ ਪ੍ਰੋਫਿਟੇਬਲ ਦੇ ਆਰ, ਦ ਲੀਨਰ ਦੇ ਆਰ ਮੋਰ ਕੰਪੀਟੈਂਟ ਦੇ ਆਰ, ਦ ਲੀਨਰ ਦੇ ਆਰ ਮੋਰ ਅਕਾਊਂਟੇਬਲ ਦੇ ਆਰ. ਦ ਫੈਕਟ ਦੈਟ ਗੌਰਮੈਂਟ ਹੈਜ਼ ਲੇਅਰਸ ਐਂਡ ਲੇਅਰਸ ਆਫ ਮੈਨੇਜਮੈਂਟ, they are not competent, they are not accountable, that's a reality of it. is de bare federal leadership di ji gal kariye, liberal member parliament adam von, unna ne vi kya hai sarasar galat hai, oh pehla city councillor vi reh chuke ne, so unna di oh kende main city councillor vi reha hai aur hun main member parliament hai, par oh kende saadi eh jurisdiction nahi hai. acha, is ton alawa federal level de utte jagmeet singh unna ne kya hai ki sarasar galat hai, jagmeet singh unna ne vi apna stand liya, jagmeet singh kende jo kuch fold kar rahe ne oh galat hai, eh jagmeet singh unna da vi bayan hai. acha, fir jaisi gal kariye andrea horwa jede ndp leader hage ne, unna ne vi kya hai ki ਸਰਾਸਰ ਗਲਤ ਹੈ. ਐਨਡੀਪੀ ਲੀਡਰ ਨੇ ਤਾਂ ਇੱਥੇ ਤੱਕ ਕਹਿਤਾ ਹੈ ਕਿ ਦਿਸ ਇਜ਼ ਅਬਿਊਸ ਆਫ ਪਾਵਰ. ਮੈਂ ਸੁਣ ਰਿਹਾ ਸੀ ਉਹਨਾਂ ਦੀ ਗੱਲ, ਉਹਨਾਂ ਨੇ 2 ਵਾਰ ਕਿਹਾ ਇਟ ਇਜ਼ ਅਬਿਊਸ ਆਫ ਪਾਵਰ. ਸੋ ਟਕਰਾਵ ਜਿਹੜਾ ਸ਼ੁਰੂ ਹੋ ਗਿਆ, ਆਓ ਇੱਕ ਤੁਹਾਨੂੰ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ. ਦੇਰ ਹੈਵ ਬੀਨ ਫਾਇਰ ਵਰਕਸ ਰਿਗਾਰਡਿੰਗ ਦਿਸ ਇਸ਼ੂ. ਆਓ ਵੀਡੀਓ ਤੁਸੀਂ ਦੇਖਦੇ ਹਾਂ ਔਰ ਉਸ ਤੋਂ ਬਾਅਦ ਫਿਰ ਸਾਡੇ ਨਾਲ ਜਾਰੀ ਟੂ ਬਿਹੇਵ ਇਨ ਦਿਸ ਵੇ ਇਨਸਟੈਡ ਆਫ ਐਕਟਿੰਗ ਲਾਈਕ ਅ ਲੀਡਰ ਇਜ਼ ਦ ਮੋਸਟ ਰਿਵੀਲਿੰਗ ਥਿੰਗ ਦੈਟ ਹੀ ਹੈਜ਼ ਡਨ ਯੈਟ. By keeping his plot secret for the entire election campaign, he has shown that his word is in fact worthless. Speaker, through you, Leader of the Opposition, you won't ever have to worry about acting like a leader. You will never have to worry about that. Can the Premier tell Ontarians where exactly in his plan for the people he said he would specifically cut Toronto City Council in half in the middle of our election? When I was down at City Council, I put it to a vote. I spoke 100 times about reducing the size and cost of government. We know at least one court challenge has already been filed. Again, can the minister tell us how much Ontarians will be on the hook fighting court challenges caused by this dictator-like plot? It's very regrettable, some of the words that are being used in this legislation today. Very regrettable. Toronto will have the same number of councillors as Ottawa, a city with 1/3 of Toronto's population. So I ask you again, why is this Conservative government undermining the foundations of our in order to settle I apologize. I apologize to the member. I had to interrupt your question, but ask the government side. She's 10 feet away from me and I can't hear her. Through you, Mr. Speaker, member of the opposition, did you see the 12 councillors stand up, the fiscally conservative councillors representing close to 2 million people in the city of Toronto? They know what their constituents want. They want smaller government. Here, here. They want transit built for the first time ever in Toronto. That's why we're going to be uploading the subway system. That's why we're finally going to build subways for the people of Scarborough, Mitzi. Actually, subways are coming to Scarborough.
ਤੁਸੀਂ ਦੇਖਿਆ ਡਗਫੋਰਡ ਔਰ ਉਹਨਾਂ ਦੇ ਵਿਰੋਧ ਦੇ ਵਿੱਚ ਜੋ ਇਸ ਵੇਲੇ ਸਵਾਲ ਖੜੇ ਹੋ ਰਹੇ ਨੇ ਉਬਰਾਈ ਸਾਹਿਬ ਮੈਨੂੰ ਉਹਨਾਂ ਦੀ ਗੱਲ ਇੱਕ ਬੜੀ ਵਧੀਆ ਲੱਗੀ ਡਗਫੋਰਡ ਹੋਣਾਂ ਦੀ ਉਹਨਾਂ ਨੇ ਜਦੋਂ ਇਹ ਗੱਲ ਕਹੀ ਕਿ ਮੈਂ ਬ੍ਰੈਂਪਟਨ ਸੈਂਟਰ ਜਾਵਾਂਗਾ ਆਈਲ ਗੋ ਡੋਰ ਨੋਕਿੰਗ ਔਨ ਬ੍ਰੈਂਪਟਨ ਸੈਂਟਰ ਬ੍ਰੈਂਪਟਨ ਸੈਂਟਰ ਸ਼ਾਇਦ ਉਹਨਾਂ ਨੂੰ ਇਸ ਲਈ ਯਾਦ ਰਹਿ ਗਿਆ ਕਿਉਂਕਿ ਬ੍ਰੈਂਪਟਨ ਸੈਂਟਰ ਐਨ ਡੀ ਪੀ ਥੋੜ੍ਹੇ ਫਰਕ ਦੇ ਨਾਲ ਜਿੱਤ ਗਈ ਉੱਥੇ ਸੀਟ ਉਹ ਚਾਹੁੰਦੇ ਨੇ ਕਿ ਸੀਟ ਜਿਹੜੀ ਅਗਲੀ ਇਲੈਕਸ਼ਨ ਤੱਕ ਆਪਣੇ ਵੱਲ ਕਰ ਲਈ ਵੈਸੇ ਅਗਲੀ ਇਲੈਕਸ਼ਨ ਬੜੀ ਦੂਰ ਹੈ ਦੂਸਰਾ ਉਹਨੇ ਕਿਹਾ ਮੈਂ ਟਿਮਿਨਸ ਵੀ ਜਾਣ ਲਈ ਤਿਆਰ ਹੈਗਾ ਟਿਮਿਨਸ ਜਦੋਂ ਉਹਨੇ ਕਿਹਾ ਬੜਾ ਉੱਥੇ ਹਸੀ ਮਜ਼ਾਕ ਹੋਈ ਲੇਕਿਨ ਉਹ ਇਹ ਕਹਿ ਰਹੇ ਨੇ ਕਿ ਮੈਨੂੰ ਕੋਈ ਵੀ ਬੰਦੇ ਨੇ ਕਿਸੇ ਨੇ ਆ ਕੇ ਇਹ ਨਹੀਂ ਕਿਹਾ ਕਿ ਸਾਨੂੰ ਹੋਰ ਬੜੀ ਗੌਰਮੈਂਟ ਚਾਹੀਏ ਹਰ ਕੋਈ ਕਹਿੰਦਾ ਕਿ ਸਾਨੂੰ ਛੋਟੀ ਗੌਰਮੈਂਟ ਜਿਹੜੀ ਹੈ ਉਹ ਚਾਹੀਦੀ ਹੈ ਲੇਕਿਨ ਪ੍ਰੋਵਿੰਸ਼ੀਅਲ ਲੈਵਲ ਦੇ ਉੱਤੇ ਐਨ ਡੀ ਪੀ ਸਵਾਲ ਖੜੇ ਕਰ ਰਹੀ ਹੈ ਤੁਸੀਂ ਦੇਖਿਆ ਐਂਡਰੀਆ ਹੋਰਵਾ ਜੀ ਸਵਾਲ ਖੜੇ ਕਰ ਰਹੇ ਨੇ ਗੁਰਰਤਨ ਸਿੰਘ ਜੀ ਸਵਾਲ ਖੜੇ ਕਰ ਰਹੇ ਤੁਸੀਂ ਗੁਰਰਤਨ ਸਿੰਘ ਉਹਨਾਂ ਦਾ ਸਵਾਲ ਦੇਖ ਲਿਆ ਫੈਡਰਲ ਲੈਵਲ ਦੇ ਉੱਤੇ ਜਗਮੀਤ ਸਿੰਘ ਜੀ ਵੀ ਸਵਾਲ ਖੜੇ ਕਰ ਰਹੇ ਨੇ ਇਹ ਸਾਰੇ ਕਹਿ ਰਹੇ ਕਿ ਇਹ ਗਲਤ ਹੈ ਡਿਕਟੋਰੀਅਲ ਹੈਗਾ ਬੁਲੀ ਤੱਕ ਵੀ ਉਹਨਾਂ ਨੂੰ ਕਿਹਾ ਜਾ ਰਿਹਾ ਕਿ ਉਹ ਬੁਲੀ ਕਰ ਰਹੇ ਨੇ ਆਪਣੀ ਪਾਵਰ ਦੀ ਅਬਿਊਸ ਕਰ ਰਹੇ ਨੇ ਇਹ ਐਨ ਡੀ ਪੀ ਲੀਡਰ ਐਂਡਰੀਆ ਹੋਰਵਾ ਨੇ ਇੱਥੇ ਤੱਕ ਵੀ ਕਹਿਤਾ ਪਲੀਜ਼ Midweek, what do you expect from opposition? They have to raise issues, right? They are there to raise issues, and if they feel that this is wrong, they will say this is wrong. But at the end of the day, the government in power takes decisions irrespective. When Liberal government was in power, there were a lot of things which we didn't agree upon. Ji. But then they were in power. They were implementing those projects. They were implementing their policies and procedures. So I think the test will come when the next elections will happen. And if people don't agree with his policies, they will vote him out. But the fact of the matter is that he's there for next 5 years. He's in majority. As per him, what he is doing is good for Ontario. He's taking good business decisions. He's reducing the size of the government. And if it works, and if it reduces the debt, it brings him savings, which he can use somewhere else. And if services are not hampered, so there's no harm in that. Okay. ਅਤੇ ਇੱਕ ਥੋੜ੍ਹੀ ਜਿਹੀ ਹੁਣ ਅਸੀਂ ਰੁੱਕ ਕਰ ਲੈਂਦੇ ਹਾਂ ਜੀ ਅਸੀਂ ਬ੍ਰੈਂਪਟਨ ਵੱਲ ਬ੍ਰੈਂਪਟਨ ਦੀ ਮੇਅਰ ਦੀ ਰੇਸ ਬੜੀ ਇੰਟਰਸਟਿੰਗ ਹੋ ਗਈ ਹੈਗੀ ਆ ਅੱਜ ਸਾਡੇ ਮਿਡਵੀਕ ਅਖਬਾਰ ਦੇ ਫਰੰਟ ਪੇਜ ਦੇ ਉੱਤੇ ਚਾਰੋਂ ਚਿਹਰੇ ਜਿਹੜੇ ਨੇ ਤੁਹਾਨੂੰ ਨਜ਼ਰ ਆਉਣਗੇ ਇਹ ਮਿਡਵੀਕ ਅਖਬਾਰ ਦਾ ਫਰੰਟ ਪੇਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਚਾਰੋਂ ਚਿਹਰੇ ਤੁਹਾਨੂੰ ਨਜ਼ਰ ਆਉਣਗੇ ਜਿਸ ਦੇ ਵਿੱਚ ਕਿ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਚਾਰ ਚਿਹਰੇ ਬੜੇ ਇੰਟਰਸਟਿੰਗ ਇੱਕ ਜਿਹੜੇ ਇਨਕੰਬੈਂਟ ਮੇਅਰ ਨੇ ਇਸ ਵੇਲੇ ਲਿੰਡਾ ਜੈਫਰੀ ਜੀ ਉਹ ਇਸ ਵੇਲੇ ਮੌਜੂਦ ਨੇ ਓਨਟੈਰੀਓ ਪੀ ਸੀ ਫੋਰਮਰ ਲੀਡਰ ਜਿਹੜੇ ਨੇ ਪੀ ਸੀ ਪਾਰਟੀ ਦੇ ਪੈਟ੍ਰਿਕ ਬਰਾਊਨ ਉਸ ਤੋਂ ਇਲਾਵਾ ਫੋਰਮਰ ਜਿਹੜੇ ਕੈਬਨਿਟ ਮੰਤਰੀ ਰਹਿ ਚੁੱਕੇ ਨੇ ਬਲ ਕੌਸਲ ਸਾਹਿਬ ਉਹਨਾਂ ਦੀ ਤਸਵੀਰ ਤੁਹਾਨੂੰ ਨਜ਼ਰ ਆ ਰਹੀ ਹੈ ਔਰ ਜੌਨਸ ਪ੍ਰੋਵੈਰੀ ਜੋ ਕਿ ਇਸ ਵੇਲੇ ਕਰੰਟ ਰੀਜਨਲ ਕੌਂਸਲਰ ਹੈਗੇ ਨੇ ਉਹ ਵੀ ਮੇਅਰ ਦੀ ਰੇਸ ਦੇ ਵਿੱਚ ਸ਼ਾਮਲ ਹੋ ਗਏ ਨੇ ਇੰਟਰਸਟਿੰਗਲੀ ਦੋ ਜਣੇ ਆਖਰੀ ਕੁਛ ਹੀ ਘੰਟੇ ਪਹਿਲਾਂ ਰੇਸ ਦੇ ਵਿੱਚ ਸ਼ਾਮਲ ਹੋਏ ਨੇ ਸੋ ਇਹ ਸਾਰੀ ਖਬਰ ਡਿਟੇਲ ਦੇ ਵਿੱਚ ਤੁਸੀਂ ਇਹ ਮਿਡਵੀਕ ਅਖਬਾਰ ਦਾ ਫਰੰਟ ਪੇਜ ਹੈ ਸਾਡਾ ਮਿਡਵੀਕ ਅਖਬਾਰ ਦੇ ਫਰੰਟ ਪੇਜ ਤੋਂ ਦੇਖ ਸਕਦੇ ਹੋ ਮਿਡਵੀਕ ਅਖਬਾਰ ਦੇ ਫਰੰਟ ਪੇਜ 'ਚ ਹੋਰ ਵੀ ਬੜੀਆਂ ਇੰਟਰਸਟਿੰਗ ਖਬਰਾਂ ਨੇ ਮੈਂ ਉਹਨਾਂ ਵੱਲ ਬਾਅਦ 'ਚ ਜਾਵਾਂਗਾ ਲੇਕਿਨ ਮਿਡਵੀਕ ਅਖਬਾਰ ਦੇ ਫਰੰਟ ਪੇਜ 'ਤੇ ਜਿਹੜੇ ਚਾਰ ਚਿਹਰੇ ਲੱਗੇ ਹੋਏ ਨੇ ਅੱਜ ਦੇ ਇਸ ਮਿਡਵੀਕ ਅਖਬਾਰ 'ਚ ਓਬਰਾਏ ਸਾਹਿਬ ਤੁਹਾਡੇ ਕਮੈਂਟਸ ਲੈਣਾ ਚਾਹਾਂਗਾ ਇੰਟਰਸਟਿੰਗ ਹੋ ਗਈ ਹੈ ਬ੍ਰੈਂਪਟਨ ਦੀ ਰੇਸ ਇੱਕ ਟਾਈਮ 'ਤੇ ਇਸ ਤਰ੍ਹਾਂ ਹੀ ਲੱਗ ਰਿਹਾ ਸੀ ਕਿ ਬਈ ਲਿੰਡਾ ਜਾਫਰੀ ਦੇ ਅੱਗੇ ਕੋਈ ਆਏਗਾ ਹੀ ਨਹੀਂ ਜੀ ਅਤੇ ਆਲ ਆਫ ਅ ਸਡਨ ਨਾਓ ਜਿਸ ਤਰ੍ਹਾਂ ਕਹਿੰਦੇ ਨਾ ਪੋਲੀਟਿਕਸ ਦੇ ਦੁਰਿੰਦਰ ਆ ਗਏ ਹੈਗੇ ਹਨ ਅਤੇ ਆਲ ਆਫ ਅ ਸਡਨ ਨਾਓ ਦੇਰ ਇਜ਼ ਅ ਕੰਪੀਟੀਸ਼ਨ ਇਨਫੈਕਟ ਆਈ ਐਮ ਸਰਪ੍ਰਾਈਜ਼ ਦੈਟ ਪੈਟ੍ਰਿਕ ਬਰਾਊਨ ਹੈਜ਼ ਡਿਸਾਈਡਿਡ ਟੂ ਕੰਟੈਸਟ ਐਜ਼ ਅ ਮੇਅਰ ਅਤੇ ਉਹ ਉਹਨਾਂ ਨੇ ਬ੍ਰੈਂਪਟਨ ਚੂਜ਼ ਕੀਤਾ ਹੈਗਾ ਮੈਨੂੰ ਲੱਗਦਾ ਸੀ ਕਿ ਜਿਸ ਸ਼ਾਇਦ ਉਹ ਮਿਸਾਗਾ ਰਹਿੰਦੇ ਹੈਗੇ ਨੇ ਕਹਿ ਰਹੇ ਸੀ ਕਿ ਦੇ ਹੈਵ ਦੇ ਟਾਈਜ਼ ਵਿਦ ਮਿਸਾਗਾ ਆਈ ਗੈਸ ਅਤੇ ਮੈਨੂੰ ਲੱਗਿਆ ਕਿ ਅਗਰ ਇਫ ਹੀ ਹੈਜ਼ ਟੂ ਕੰਟੈਸਟ ਐਨ ਇਲੈਕਸ਼ਨ ਫੋਰ ਅ ਮੇਅਰ ਫਰੋਮ ਹੀ ਵਾਂਟਡ ਟੂ ਬੀ ਅ ਕਾਇੰਡ ਆਫ ਅ ਪ੍ਰੀਮੀਅਰ ਆਫ ਦਿਸ ਅੰਟੈਰੀਓ ਹੀ ਵੁੱਡ ਹੈਵ ਚੋਜ਼ਨ ਮਿਸਾਗਾ ਦੈਨ ਬ੍ਰੈਂਪਟਨ ਬਟ ਆਈ ਗੈਸ ਬੋਨੀ ਕ੍ਰੋਮਬੀ ਇਜ਼ ਮਚ ਮੋਰ ਸਟਰੋਂਗਰ ਦੇਅਰ ਇਨ ਮਿਸਾਗਾ ਸੋ ਹੀ ਇਜ਼ ਚੋਜ਼ਨ ਬ੍ਰੈਂਪਟਨ ਵਿਚ ਆਈ ਫੀਲ is much safer than what Mississauga is kyunki tusi aaj di date vich agar tusi eh dekho Linda Jaffrey da vi term dekho pichle 4 ya 5 saalan da apart from what she's been projecting as a college as jehda Brampton college aa gaya hega there's nothing much to offer in that sense ki pichle 4 ya 5 saalan vich koi Brampton vich all of a sudden koi is tarah developmental change hoyi hegi hai jide jinu tusi show kar sako taxes which sab to high whether it's insurances sab to high assessment sab to high and these are very unreasonable things which are happening in Brampton and I'm sorry to say that none of these councillors and none of these none of the mayors have actually taken up these issues with provincial government in a way they should take maine aapko kai baar hi kaha ki main kai departments ke sath aaj ki date mein deal kar raha hu and I'm pointing out what they are these guys are doing and it's strange that Brampton mein inne minti log hage I think the fact is that they don't have the know how and they don't have the resources to fight these things which are happening in that area
ਤੇ ਇਟਸ ਸੈਡ ਦੈਟ ਜਿਨ੍ਹਾਂ ਨੂੰ ਅਸੀਂ ਇਲੈਕਟ ਕਰਦੇ ਹੈਗੇ ਆ ਉਹ ਵੀ ਜਦ ਇਲੈਕਟ ਹੋਣਾ ਚਾਹੁੰਦੇ ਹੈਗੇ ਨੇ ਤੇ ਹਜ਼ਾਰ ਚੀਜ਼ਾਂ ਕਹਿੰਦੇ ਹੈਗੇ ਨੇ ਬਟ ਜਦ ਇਲੈਕਟ ਹੋ ਜਾਂਦੇ ਨੇ ਤੇ ਦੈਨ ਉਹਨਾਂ ਨੂੰ ਬੈਕ ਬਰਨਰ ਤੇ ਪਾ ਦਿੰਦੇ ਹੈਗੇ ਨੇ ਆਈ ਥਿੰਕ ਜਿਹੜੇ ਵੀ ਕਾਉਂਸਲਰਸ ਇਲੈਕਟ ਹੋ ਰਹੇ ਨੇ ਜਾਂ ਜਿਹੜੇ ਵੀ ਕੰਟੈਸਟ ਕਰ ਰਹੇ ਹੈਗੇ ਨੇ ਆਈ ਥਿੰਕ ਪੀਪਲ ਆਫ ਬ੍ਰੈਂਪਟਨ ਸਪੈਸ਼ਲੀ ਸ਼ੁੱਡ ਆਸਕ ਦੈਮ ਵਾਈ ਵੀ ਆਰ ਪੇਇੰਗ ਵਾਟ ਵੀ ਆਰ ਪੇਇੰਗ ਐਜ਼ ਕੰਪੇਅਰ ਟੂ ਅਦਰ ਸਿਟੀਜ਼ ਅਗਰ ਰੀਜਨ ਆਫ ਪੀਲ ਮੇਂ ਹੀ ਹਮ ਦੇਖ ਲੇ ਮਿਸਿਸ ਅਗਰ ਕੈਲਡਨ ਕੋ ਹੀ ਕੰਪੇਅਰ ਕਰ ਲੇ ਵਾਈ ਸੱਚ ਕਾਇੰਡ ਆਫ ਟ੍ਰੀਟਮੈਂਟ ਇਜ਼ ਬੀਨ ਗਿਵਨ ਟੂ ਪੀਪਲ ਆਫ ਬ੍ਰੈਂਪਟਨ ਐਂਡ ਆਈ ਥਿੰਕ ਲਿੰਡਾ ਜੈਫਰੀ ਸ਼ੁੱਡ ਆਨਸਰ ਦੋਜ਼ ਕੁਐਸਚਨਸ ਇਫ ਸ਼ੀ ਵਾਂਟਸ ਹਰਸੈਲਫ ਟੂ ਬੀ ਰੀਇਲੈਕਟਿਡ ਐਂਡ ਜਿਹੜੇ ਬੰਦੇ ਉਹਨਾਂ ਦੇ ਅਗੇਂਸਟ ਖੜ੍ਹੇ ਹੋ ਰਹੇ ਹੈਗੇ ਨੇ ਲੋਕਾਂ ਨੂੰ ਉਹਨਾਂ ਤੋਂ ਕੋਲ ਵੀ ਪੁੱਛਣਾ ਪਏਗਾ ਕਿ ਹਾਊ ਵਿਲ ਯੂ ਚੇਂਜ ਵਾਟ ਇਜ਼ ਹੈਪਨਿੰਗ ਦੇਅਰ ਰਾਈਟ ਨਾਓ ਠੀਕ ਹੈ ਜੀ ਅਸੀਂ ਇੱਕ ਵਾਰੀ ਫਿਰ ਦੱਸ ਦਈਏ ਕਿ ਮਿਡਵੀਕ ਅਖਬਾਰ ਦੇ ਫਰੰਟ ਪੇਜ ਦੇ ਉੱਤੇ ਤੁਸੀਂ ਦੇਖ ਸਕੋਗੇ ਇਹ ਚਾਰ ਜਣਿਆਂ ਦੀ ਤਸਵੀਰ ਜਿਹੜੇ ਕਿ ਬ੍ਰੈਂਪਟਨ ਮੇਅਰ ਦੀ ਰੇਸ ਜਿਨ੍ਹਾਂ ਚਾਰਾਂ ਜਣਿਆਂ ਨੇ ਇੰਟਰਸਟਿੰਗ ਬਣਾ ਦਿੱਤੀ ਹੈਗੀ ਹੈ ਸੋ ਬੜੇ ਨਾਮ ਨੇ ਇਹ ਚਾਰੋਂ ਦੇ ਚਾਰੋਂ ਦੇਖਦੇ ਆ ਇਹਨਾਂ ਦੇ ਵਿੱਚੋਂ ਜਿਹੜੀ ਪਬਲਿਕ ਹੈ ਉਹ ਕਿਹਨੂੰ ਸਪੋਰਟ ਦਿੰਦੀ ਹੈ ਬ੍ਰੈਂਪਟਨ ਦੇ ਵਿੱਚ ਮੇਅਰ ਦੀ ਰੇਸ ਬੜੀ ਇੰਟਰਸਟਿੰਗ ਹੁੰਦੀ ਚਲੀ ਜਾ ਰਹੀ ਹੈ ਔਰ ਮੇਰੇ ਖਿਆਲ ਦੇ ਨਾਲ ਅਸੀਂ ਕੈਨੇਡਾ ਦੇ ਵਿੱਚ ਜੇ ਬਲ ਗੋਸਲ ਜੀ ਜੱਜੇ ਨੇ ਤੇ ਇਹ ਪਹਿਲਾ ਐਸਾ ਮੌਕਾ ਹੋਏਗਾ ਕਿ ਪੰਜਾਬੀ ਭਾਈਚਾਰੇ ਤੋਂ ਕੋਈ ਵੀ ਬੰਦਾ ਜਿਹੜਾ ਬ੍ਰੈਂਪਟਨ ਦੇ ਵਿੱਚ ਮੇਅਰ ਬਣਿਆ ਬਟ ਆਈ ਡੋਂਟ ਥਿੰਕ ਸੋ ਦੈਟ ਸ਼ੁੱਡ ਬੀ ਦਾ ਵੋਟਿੰਗ ਕ੍ਰਾਈਟੇਰੀਆ ਦੈਟ ਸ਼ੁਡਨਟ ਬੀ ਤੁਸੀਂ ਇਸ ਤਰ੍ਹਾਂ ਤੁਸੀਂ ਮਿਸਾਗਾ ਦੇਖ ਲਓ ਸਾਊਥ ਏਸ਼ੀਅਨ ਪੋਪੂਲੇਸ਼ਨ ਬਹੁਤ ਹੈਗੀ ਹੈ ਆਈ ਥਿੰਕ ਬਟ ਜਿੰਨੇ ਵੀ 11 ਦੇ 11 ਕਾਉਂਸਲਰਸ ਹੈਗੇ ਨੇ ਦੇ ਨਨ ਆਫ ਦੈਮ ਆਰ ਫਰੋਮ ਐਨੀ ਸਾਊਥ ਏਸ਼ੀਅਨ ਬੈਕਗ੍ਰਾਉਂਡ ਈਵਨ ਬ੍ਰੈਂਪਟਨ ਤੁਸੀਂ ਦੇਖ ਲਓ ਆਈ ਥਿੰਕ ਇੱਕ ਕਾਉਂਸਲਰ ਹੈਗੇ ਇੱਕ ਹੀ ਅਗੇਨ ਐਂਡ ਰੈਸਟ ਆਫ ਦ ਫਾਈਵ ਆਰ ਨਾਟ ਆਰ ਫਰੋਮ ਡਿਫਰੈਂਟ ਬੈਕਗ੍ਰਾਉਂਡ ਤੇ ਈਵਨ ਯੂ ਗੋ ਫੋਰ ਕੈਲਡਨ ਇਟਸ ਦ ਸੇਮ ਸਿਨੈਰੀਓ ਦੇਅਰ ਸੋ I think representation is good, but I always believe that no matter where the representation is coming from, as long as it is a competent people are being contesting and a competent person wins, who can bring some change, and it should not be as usual what is happening from last few years. So I think it's very good that few people are contesting, so at least there is some competition. ਠੀਕ ਹੈ ਜੀ ਔਰ ਅਸੀਂ ਇੱਥੇ ਜ਼ਰੂਰ ਜ਼ਿਕਰ ਕਰਨਾ ਚਾਹੁੰਦੇ ਹਾਂ ਕਿ ਇਸ ਤੋਂ ਪਹਿਲਾਂ ਕਿ ਅਸੀਂ ਆਪਣੇ ਹੋਰ ਸਾਡੇ 3-4 ਸੈਗਮੈਂਟਸ ਹੈਗੇ ਨੇ ਅਸੀਂ ਉਹਨਾਂ ਵੱਲ ਰੁਕ ਕਰਨ ਜਾ ਰਹੇ ਹਾਂ ਤੁਹਾਨੂੰ ਅਸੀਂ ਦੱਸਾਂਗੇ ਕਿ ਇਮਰਾਨ ਖਾਨ ਉਹਨਾਂ ਦੀ ਜਿੱਤ ਤੋਂ ਬਾਅਦ ਕੀ ਅਨੈਲਿਸਿਸ ਹੋ ਸਕਦੇ ਨੇ 11 ਅਗਸਤ ਨੂੰ ਉਹਨਾਂ ਨੇ ਸਹੁੰ ਚੁੱਕ ਸਮਾਗਮ ਰੱਖਿਆ ਹੈਗਾ ਭਗਵੰਤ ਮਾਨ ਬਾਰੇ ਬ੍ਰੇਕਿੰਗ ਨਿਊਜ਼ ਅੱਜ ਅਸੀਂ ਤੁਹਾਨੂੰ ਨਾਲ ਦਿਨੇ ਸਾਂਝੀ ਕੀਤੀ ਸੀਗੀ ਜੇ ਤੁਹਾਨੂੰ ਹਜੇ ਨਹੀਂ ਪਤਾ ਭਗਵੰਤ ਮਾਨ ਹੋਣਾ ਬਾਰੇ ਬ੍ਰੇਕਿੰਗ ਨਿਊਜ਼ ਤੇ ਉਹ ਵੀ ਅਸੀਂ ਤੁਹਾਨੂੰ ਨਾਲ ਸਾਂਝੀ ਕਰ ਰਹੇ ਹਾਂ ਪਿੱਛੇ ਤਸਵੀਰ ਤੁਸੀਂ ਦੇਖ ਰਹੇ ਹੋ ਭਗਵੰਤ ਮਾਨ ਹੋਣਾ ਦੀ ਇਹ ਬ੍ਰੇਕਿੰਗ ਨਿਊਜ਼ ਭਗਵੰਤ ਮਾਨ ਹੋਣਾ ਦੀ ਅੱਜ ਅਸੀਂ ਦੁਪਹਿਰ ਨੂੰ ਬ੍ਰੇਕ ਕੀਤੀ ਸੀਗੀ ਸੋ ਜਿਸ ਤਰ੍ਹਾਂ ਕਿ ਜਿਵੇਂ ਅਸੀਂ ਪਿਛਲੇ 2 ਹਫ਼ਤਿਆਂ ਦੀ ਗੱਲ ਕਰੀਏ ਪਿਛਲੀ ਇੱਕ ਸੁਖਪਾਲ ਖਹਿਰਾ ਦੀ ਬ੍ਰੇਕਿੰਗ ਨਿਊਜ਼ ਅਸੀਂ ਸਾਂਝੀ ਕੀਤੀ ਸੀ ਹੁਣ ਭਗਵੰਤ ਮਾਨ ਹੋਣਾ ਦੀ ਬ੍ਰੇਕਿੰਗ ਨਿਊਜ਼ ਅੱਜ ਦੁਪਹਿਰ ਤੋਂ ਅਸੀਂ ਬ੍ਰੇਕ ਕੀਤੀ ਹੈ ਕਿਉਂਕਿ ਬਹੁਤ ਸਾਰੇ ਲੋਕ ਇਹ ਸਵਾਲ ਪੁੱਛ ਰਹੇ ਸੀ ਕਿ ਭਗਵੰਤ ਮਾਨ ਸਾਹਿਬ ਕਿੱਥੇ ਨੇ ਬਿਲਕੁਲ ਕਿੱਥੇ ਨੇ ਭਗਵੰਤ ਮਾਨ ਸਾਹਿਬ ਜਦੋਂ ਇੰਨੀ ਜ਼ਿਆਦਾ ਲੜਾਈ ਹੋ ਰਹੀ ਹੈ ਅਰਵਿੰਦ ਕੇਜਰੀਵਾਲ ਕੈਂਪ ਦੀ ਔਰ ਦੂਸਰੀ ਤਰਫ ਸੁਖਪਾਲ ਖਹਿਰਾ ਕੈਂਪ ਦੀ ਤੇ ਭਗਵੰਤ ਸਾਹਿਬ ਮਾਨ ਸਾਹਿਬ ਕਿੱਥੇ ਨੇ ਇਹ ਤਸਵੀਰ ਤੁਹਾਨੂੰ ਅਸੀਂ ਉਹਨਾਂ ਦਿਖਾ ਰਹੇ ਹਾਂ ਕਿਉਂ ਹਸਪੀਟਲ ਦੇ ਵਿੱਚ ਨੇ ਕੀ ਉਹਨਾਂ ਦੀ ਹਾਲਤ ਹੈਗੀ ਇਸ ਵੇਲੇ ਔਰ ਕਿੱਥੇ ਹੈਗੇ ਨੇ ਉਹ ਸੋ ਬਾਰ ਬਾਰ ਤੁਹਾਡੇ ਨੂੰ ਸਵਾਲ ਆ ਰਿਹਾ ਸੀ ਅਸੀਂ ਕੱਢ ਕੇ ਲਿਆਏ ਹਾਂ ਕਿ ਪਰ ਭਗਵੰਤ ਮਾਨ ਸਾਹਿਬ ਕਿੱਥੇ ਹੈ ਔਰ ਹਜੇ ਤੱਕ ਇਹ ਜਿਹੜੀ ਨਿਊਜ਼ ਹੈਗੀ ਹੈ ਕਿਸੇ ਵੀ ਹਜੇ ਚੈਨਲ ਦੇ ਉੱਤੇ ਕਿਸੇ ਮੀਡੀਆ 'ਚ ਨਹੀਂ ਆਈ ਹੈ ਅਸੀਂ ਵੀ ਟੇਕ ਪ੍ਰਾਈਡ ਕਿ ਵਾਈ ਮੀਡੀਆ ਗਰੁੱਪ ਨੇ ਇਹ ਨਿਊਜ਼ ਵੀ ਬ੍ਰੇਕ ਕੀਤੀ ਹੈ ਤੁਹਾਡੇ ਵਾਸਤੇ ਅੱਜ ਦੁਪਹਿਰੇ ਸੋ ਅਸੀਂ ਭਗਵੰਤ ਮਾਨ ਸਾਹਿਬ ਕਿੱਥੇ ਨੇ ਇਹਦਾ ਜਵਾਬ ਵੀ ਤੁਹਾਨੂੰ ਅੱਗੇ ਚੱਲ ਕੇ ਜ਼ਰੂਰ ਦੇਵਾਂਗੇ ਲੇਕਿਨ ਜਿਹੜਾ ਸਾਡਾ ਇੱਥੇ ਲੋਕਲ ਸੈਕਸ਼ਨ ਹੈ ਇਹਨੂੰ ਰੈਪ ਅਪ ਕਰਦੇ ਹਾਂ ਐਟਲੀਸਟ ਆਈ ਵੁੱਡ ਐਗਰੀ ਕਿ ਜੋ ਡੱਗ ਫੋਰਡ ਕਰ ਰਹੇ ਨੇ ਜੋ ਉਹਨਾਂ ਨੇ 47 ਤੋਂ 25 ਕੀਤੇ ਨੇ ਮੈਂ ਤਾਂ ਕਹਿੰਦਾ ਈਵਨ ਬ੍ਰੈਂਪਟਨ ਮਿਸਿਸਾਗਾ ਦੇ ਵਿੱਚ ਵੀ ਖਾਸ ਕਰ ਜੇ ਅਸੀਂ ਬ੍ਰੈਂਪਟਨ ਦੀ ਗੱਲ ਕਰੀਏ ਇੱਥੇ ਰੀਜਨਲ ਕੌਂਸਲਰ ਔਰ ਕੌਂਸਲਰ ਅਲੱਗ ਅਲੱਗ ਰੱਖਣ ਦੀ ਜ਼ਰੂਰਤ ਨਹੀਂ ਹੈਗੀ ਠੀਕ ਹੈ ਮੈਂ ਇੱਕ ਕੌਂਸਲਰ ਦੀ ਗੱਲ ਸੁਣ ਰਿਹਾ ਸੀਗਾ ਉੱਥੇ ਟੋਰੋਂਟੋ ਦੇ ਉਹ ਕਹਿ ਰਹੇ ਸੀਗੇ ਮੈਡਮ ਕਿ ਜੀ ਮੈਨੂੰ 12 ਘੰਟੇ 13 ਘੰਟੇ ਰੋਜ਼ ਕੰਮ ਕਰਨਾ ਪੈਂਦਾ ਹੈ ਮੇਰੇ ਘਰ ਦੇ ਵਿੱਚ ਪਤਾ ਹੀ ਨਹੀਂ ਉਹ ਕਹਿੰਦੇ ਜੀ ਮੈਂ ਇੱਕ ਡੌਗ ਨਵਾਂ ਬਾਏ ਕੀਤਾ ਡੌਗ ਨੂੰ ਪਤਾ ਹੀ ਨਹੀਂ ਹੈ ਮੈਂ ਘਰ 'ਚ ਰਹਿੰਦੀ ਹਾਂ ਕਿ ਨਹੀਂ ਰਹਿੰਦੀ ਜੇ ਮੈਡਮ ਇੰਨਾ ਹੀ ਤੁਹਾਨੂੰ ਕੰਮ ਪੈ ਗਿਆ ਤਾਂ ਤੁਹਾਨੂੰ ਕਿਸੇ ਨੇ ਬਾਂਹ ਫੜ ਕੇ ਥੋੜ੍ਹੀ ਕਿਹਾ ਕਿ ਤੁਸੀਂ ਇਲੈਕਸ਼ਨ ਲੜੋ ਆ ਕੇ ਤੁਸੀਂ ਆਰਾਮ ਦੇ ਨਾਲ ਆਪਣੇ ਘਰ ਬੈਠੋ ਵੈਸੇ ਵੀ ਤੁਹਾਡੀ ਸਿਹਤ ਲਈ ਵੀ ਸ਼ਾਇਦ ਚੰਗਾ ਨਹੀਂ ਹੈ ਕਿ ਤੁਸੀਂ 12-13 ਘੰਟੇ ਕੰਮ ਕਰਨ ਤੋਂ ਬਾਅਦ ਤੁਹਾਡੇ ਰੋਜ਼ ਕਹਿੰਦੇ 7 ਦਿਨ ਮੈਂ ਕੰਮ ਕਰਦੀ ਹਾਂ ਮੇਰੇ ਡੌਗ ਨੂੰ ਵੀ ਨਹੀਂ ਪਤਾ ਵੀ ਡੌਗ ਘਰ 'ਚ ਲਿਆ ਤਾਂ ਤੁਸੀਂ ਆਰਾਮ ਦੇ ਨਾਲ ਘਰ ਬੈਠੋ ਠੀਕ ਹੈ ਜੀ ਔਰ ਮੈਂ ਸਮਝਦਾ ਹਾਂ ਕਿ 12-13 ਘੰਟੇ ਕੰਮ ਕਰਕੇ ਤੁਸੀਂ ਆਸਾਨ ਨਹੀਂ ਕਰ ਰਹੇ ਤੁਹਾਨੂੰ ਉਹਦੀ ਤਨਖਾਹ ਮਿਲ ਰਹੀ ਹੈ ਔਰ ਤੁਹਾਨੂੰ ਕੋਈ ਇਲੈਕਸ਼ਨ ਹੱਥ ਪਕੜ ਕੇ ਨਹੀਂ ਲੈ ਕੇ ਆ ਕੇ ਇਲੈਕਸ਼ਨ ਲੜੋ ਠੀਕ ਹੈ ਸੋ ਮੇਰੇ ਖਿਆਲ ਦੇ ਨਾਲ ਜੇ ਇਹ 25 ਬੰਦੇ ਡਿਲੀਵਰ ਕਰ ਸਕਦੇ ਨੇ ਔਰ ਮੈਂ ਡੱਗ ਫੋਰਡ ਉਹਨਾਂ ਦੀ ਗੱਲ ਨਾਲ ਸਹਿਮਤ ਹਾਂ ਕਿ ਜਿਹੜੇ 47 ਬੰਦੇ ਉਹਨਾਂ ਨੇ ਡਿਲੀਵਰ ਕੀ ਕੀਤਾ ਕਿਆ ਕੋਈ ਸਟੇਡੀਅਮ ਦਿੱਤਾ ਤੁਸੀਂ ਸਮਾਰਟ ਟਰੈਕ ਤੁਸੀਂ ਪਲਾਨ ਦੀ ਗੱਲ ਕਰਦੇ ਸੀ ਜੌਨ ਟੋਰੀ ਸਾਹਿਬ 4 ਸਾਲ ਹੋ ਗਏ ਨੇ ਹਜੇ ਤੱਕ ਸਮਾਰਟ ਟਰੈਕ ਪਲਾਨ ਕਿੱਥੇ ਆ ਕੋਈ ਹਾਈਵੇ ਨਹੀਂ ਤੁਹਾਡੇ ਲੋਕਾਂ ਤੋਂ ਕੋਲੋਂ ਬਣਿਆ ਠੀਕ ਹੈ ਸਭ ਤੋਂ ਵੱਡੀ 3 ਮਿਲੀਅਨ ਦੀ ਪਾਪੂਲੇਸ਼ਨ ਹੈ ਕੈਨੇਡਾ ਦਾ ਸਭ ਤੋਂ ਵੱਡਾ ਸ਼ਹਿਰ ਹੈ ਨਾਰਥ ਅਮਰੀਕਾ ਦਾ 3ਰਾ ਸਭ ਤੋਂ ਵੱਡਾ ਸ਼ਹਿਰ ਹੈ ਔਰ ਸਾਡੇ ਇੱਥੇ ਗ੍ਰਿਡਲੌਕ ਸਭ ਤੋਂ ਜ਼ਿਆਦਾ ਖਰਾਬ ਹੈ ਦੁਨੀਆ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਜੇ ਸਭ ਤੋਂ ਖਰਾਬ ਸ਼ਹਿਰ ਜਿੱਥੇ ਕਿ ਟ
ਕੱਲੇ ਕੌਂਸਲਰਸ ਇੱਥੇ ਕਰਨਾ ਚਾਹੀਦਾ ਔਰ ਡੱਕ ਫੋਰਡ ਹੋਣਾ ਤੋਂ ਮੈਨੂੰ ਉਮੀਦ ਹੈ ਕਿ ਜਿੱਦਾਂ ਉਹਨਾਂ ਨੇ ਕਿਹਾ ਕਿ ਬ੍ਰੈਂਪਟਨ ਸੈਂਟਰ ਦੇ ਵਿੱਚ ਆ ਕੇ ਡੋਰ ਨੌਕ ਕਰਨਗੇ ਔਰ ਪੁੱਛਣਗੇ ਕਿ ਕਿਆ ਤੁਹਾਨੂੰ ਹੋਰ ਜ਼ਿਆਦਾ ਗਵਰਨਮੈਂਟ ਦੀ ਜ਼ਰੂਰਤ ਹੈ ਇਹ ਜਿੰਨੀ ਓਵਰਲੈਪਿੰਗ ਕ੍ਰੀਏਟ ਕੀਤੀ ਹੋਈ ਹੈ ਦੇਖੋ ਜੀ ਐਜੂਕੇਸ਼ਨ ਸਕੂਲ ਬੋਰਡ ਟਰੱਸਟੀ ਵੀ ਐਜੂਕੇਸ਼ਨ ਦੇਖ ਰਿਹਾ ਅੱਜ ਇੱਕ ਬੱਚਾ ਜਿਹੜਾ ਮਿਸੀਸਾਗਾ 'ਚ ਪੜ੍ਹਨ ਜਾ ਰਿਹਾ ਜਾਂ ਕੋਈ ਟੋਰੋਂਟੋ ਦੇ ਵਿੱਚ ਬੱਚੇ ਪੜ੍ਹਨ ਜਾ ਰਹੇ ਨੇ ਜਾਂ ਬ੍ਰੈਂਪਟਨ 'ਚ ਬੱਚੇ ਪੜ੍ਹਨ ਜਾ ਰਹੇ ਨੇ ਉਹਨੂੰ ਸਕੂਲ ਬੋਰਡ ਦਾ ਟਰੱਸਟੀ ਵੀ ਦੇਖ ਰਿਹਾ ਅੱਛਾ ਜੀ ਉਹ ਵੀ ਉਹਦੇ ਅੰਡਰ ਹੈ ਠੀਕ ਹੈ ਹੋਰ ਕੌਣ ਦੇਖ ਰਿਹਾ ਜੀ ਯੂਨੀਵਰਸਿਟੀ ਲਿਆਣੀ ਹੈ ਨਹੀਂ ਲਿਆਣੀ ਉਹ ਜੀ ਕੌਂਸਲ ਵੀ ਦਾਅਵਾ ਕਰੀ ਜਾ ਰਹੀ ਹੈ ਅੱਛਾ ਜੀ ਲੇਅਰਸ ਆਫ ਗਵਰਨਮੈਂਟ ਰਾਈਟ ਲੇਅਰਸ ਆਫ ਗਵਰਨਮੈਂਟ ਦੈਨ ਯੂ ਹੈਵ ਦਾ ਪ੍ਰੋਵਿੰਸ਼ੀਅਲ ਲੈਵਲ ਦੈਨ ਯੂ ਹੈਵ ਦਾ ਫੈਡਰਲ ਲੈਵਲ ਕਿੰਨੀ ਗਵਰਨਮੈਂਟ ਕਰੋਗੇ ਤੁਸੀਂ ਕਿੰਨੀ ਗਵਰਨਮੈਂਟ ਕਰੋਗੇ ਤੁਸੀਂ ਡਿਸੀਜਨ ਮੇਕਿੰਗ ਜ਼ੀਰੋ ਹੈਗੀ ਹੈ ਯਾ ਦੈਟਸ ਵਾਈ ਡਿਸੀਜਨ ਮੇਕਿੰਗ ਇਜ਼ ਜ਼ੀਰੋ ਐਂਡ ਦੈਟਸ ਵਾਈ ਆਈ ਬਿਲੀਵ ਦੈਟ he started from the hub which right. is Toronto Jee. and it will trickle down to Peel and other regions of Ontario I think thode bande rakho competent bande rakho chahe aur ek cheez ho raha jehde mang kar rahe ne referendum kita jave mera unhan nu sawal hai ke jadon tusi apni tankhawa vadhauni hundi hai udon referendum karande ho karande ho hun mang kar rahe referendum karaun di ke ji Toronto je referendum karaya jave aur phir 47 to 25 councillor kite jaan us vele referendum tusi kyon nahi mang karde jadon tusi apni tankhawa vadhauni hundi no aj main ek online dekh reha si ek online survey ho reha si ek newspaper de us te I think 2-3 newspaper eda online survey kar rahe hage inte I was surprised that 70 ਲੋਕਾਂ ਨੇ ਕਿਹਾ ਕਿ ਜਿਨ੍ਹਾਂ ਨੇ ਵੀ ਵੋਟ ਕੀਤਾ ਹੈਗਾ ਉਸ ਵੇਲੇ 8000 ਸ਼ਾਇਦ ਵੋਟਾਂ ਪਈਆਂ ਸੀ ਅਤੇ 8000 ਵਿੱਚੋਂ 70% ਨੇ ਕਿਹਾ ਦ ਡਿਸੀਜਨ ਮੇਡ ਬਾਈ ਹਿਮ ਇਜ਼ ਗੁੱਡ ਅਤੇ ਆਈ ਵਾਜ਼ ਸਰਪ੍ਰਾਈਜ਼ ਕਿ ਨੋਰਮਲੀ ਪੀਪਲ ਵਿਲ ਥਿੰਕ ਅਦਰਵਾਈਜ਼ ਬਟ 80% ਸਰਵੇ ਵਾਸ ਸੇਇੰਗ 70% ਸਰਵੇ ਵਾਸ ਸੇਇੰਗ ਦੈਟ ਇਟਸ ਅ ਗੁੱਡ ਡਿਸੀਜਨ ਟੂ ਰਿਡਿਊਸ ਦ ਸਾਈਜ਼ ਆਫ ਦ ਗਵਰਨਮੈਂਟ ਸੋ ਦੈਟ ਪੀਪਲ ਬਿਕਮ ਅਕਾਊਂਟੇਬਲ ਹਾਲੇ ਇੰਨੇ ਬੰਦੇ ਹੈਗੇ ਨੇ ਕੋਈ ਵੀ ਅਕਾਊਂਟੇਬਲ ਨਹੀਂ ਹੁੰਦਾ ਬਿਕੋਜ਼ ਯੂ ਰਨ ਫਰੋਮ ਵਨ ਸੈਟ ਆਫ ਡਿਪਾਰਟਮੈਂਟ ਟੂ ਅਦਰ ਮੈਂ ਤੁਹਾਨੂੰ ਅੱਜ ਦੀ ਗੱਲ ਇੱਕ ਕਹਿੰਦਾ ਕਿ ਅੱਜ ਇੱਕ ਕੁਛ ਸਿਟੀ ਆਫ ਬ੍ਰੈਂਪਟਨ ਦੇ ਕੁਛ ਵਰਕਰਸ ਕੁਛ ਇੰਜੀਨੀਅਰਸ ਅੱਜ ਕੰਮ ਕਰ ਰਹੇ ਸੀ ਸਾਡੇ ਏਰੀਆ ਵਿੱਚ ਅਤੇ ਗ੍ਰੇਡਿੰਗ ਸ਼ਰੇਡਿੰਗ ਦਾ ਕੰਮ ਚੱਲ ਰਿਹਾ ਅਤੇ ਮੈਂ ਉਹਨਾਂ ਕੋਲ ਪੁੱਛਿਆ ਕਿ ਕੁਛ ਘਰਾਂ ਦੀ ਗ੍ਰੇਡਿੰਗ ਨਹੀਂ ਠੀਕ ਹੈਗੀ ਅਤੇ ਉਹਨੇ ਮੈਨੂੰ ਕਿਹਾ ਕਹਿੰਦਾ ਤੁਹਾਡਾ ਏਰੀਆ 2013 ਵਿੱਚ ਹੋਇਆ ਸੀ ਡਿਵੈਲਪ ਹੋਣਾ ਸ਼ੁਰੂ ਹੋਇਆ ਸੀ ਅਤੇ ਲਾਸਟ 5-6 ਈਅਰਸ ਕੋਈ ਇੰਸਪੈਕਸ਼ਨ ਦੀ ਜ਼ਰੂਰਤ ਹੀ ਨਹੀਂ ਪਈ ਕਿਸੇ ਨੇ ਕੀਤੀ ਨਹੀਂ ਹੈਗੀ ਹੁਣ ਸਾਨੂੰ ਜ਼ੋਰ ਪਿਆ ਹੈਗਾ ਅਤੇ ਅਸੀਂ ਇੰਸਪੈਕਸ਼ਨ ਕਰ ਰਹੇ ਹਾਂ ਕਿਉਂਕਿ ਕੰਪਲੇਂਟਸ ਆਉਣੀਆਂ ਸ਼ੁਰੂ ਹੋ ਗਈਆਂ ਕਿ ਜਿਹੜੇ ਬਿਲਡਰਸ ਨੇ ਡਿਵੈਲਪ ਕੀਤੇ ਨੇ ਉੱਥੇ ਕਰਤੇ ਉਹਨਾਂ ਦੇ ਵਿੱਚ ਕੁਛ ਨਾ ਕੁਛ ਇਸ਼ੂਜ਼ ਹੈਗੇ ਅਤੇ ਤੁਸੀਂ ਇਹ ਦੇਖੋ ਕਿ ਓਪਰੇਸ਼ਨਲ ਲੈਵਲ 'ਤੇ ਬੰਦੇ ਨਹੀਂ ਹੈਗੇ ਅਤੇ 6 ਸਾਲਾਂ ਤੋਂ ਕੋਈ ਸਰਵੇ ਨਹੀਂ ਹੋਇਆ ਉਸ ਇਲਾਕੇ ਦਾ ਜਿੱਥੇ ਹੁਣ ਇੰਨੇ ਲੋਕ ਰਹਿਣਾ ਸ਼ੁਰੂ ਕਰ ਦਿੱਤੇ ਹੈਗੇ ਅਤੇ ਇਟ ਟੈਲਸ ਯੂ ਦੈਟ ਹਾਓ ਬਿਊਰੋਕ੍ਰੇਸੀ ਇਜ਼ ਵਰਕਿੰਗ ਇਨ ਆਰ ਸਿਟੀਜ਼ ਵੇਅਰ ਇਟ ਇਜ਼ ਟੌਪ ਹੈਵੀ ਬਟ ਓਪਰੇਸ਼ਨਲ ਜਿਹੜੇ ਬੰਦੇ ਹੈਗੇ ਨੇ ਉਹ ਕਿੱਥੇ ਵੀ ਨਹੀਂ ਹੈਗੇ ਬਿਲਡਿੰਗ ਕੋਡਸ ਤੁਹਾਨੂੰ ਸਿਟੀ ਬੈਠੇ ਹੋਏ ਦੇ ਦਿੰਦੀ ਹੈ ਕੋਈ ਚੈੱਕਸ ਨਹੀਂ ਹੁੰਦੇ ਅਪਰੇਜ਼ਲਸ ਜਿਹੜੇ ਹੁੰਦੇ ਨੇ ਉਹ ਬੈਠੇ ਹੋਏ ਹੋ ਜਾਂਦੇ ਹੈਗੇ ਨੇ ਕੋਈ ਚੈੱਕਸ ਨਹੀਂ ਹੁੰਦੇ ਬੇਸਡ ਔਨ ਬਿਲਡਰਸ ਇਨਫੋਰਮੇਸ਼ਨ ਦੇ ਡੂ ਦੈਟ There's a list of things I can tell you that how functioning is happening these days. Bilkul ji aur is te vadde sawal lagatar barqarar rehnge aur assi bilkul aisi cheez tuhan dass diye talking about referendum aaj Toronto de vich jehde mang kit kar rahe ne ke ji councillors katon to pehla Doug Ford sahab referendum karawan assi bilkul ohde naal sehmat nahi hage aur talking about referendum assi tuhan dass diye ke assi referendum lokan de haq de vich karange aur sade itthe assi Y media jehda group hai assi apne kuch planning kiti hai Brampton decides Brampton de vich ਲੋਕ ਫੈਸਲਾ ਕਰਨਗੇ ਬ੍ਰੈਂਪਟਨ ਦੇ ਔਰ ਪੂਰਾ 4 ਘੰਟੇ ਦਾ ਸਾਡੇ ਵੱਲੋਂ ਸਰਵੇ ਕੀਤਾ ਜਾਏਗਾ ਹੁਣ ਸਾਡੇ 4 ਆਵਰ ਸਰਵੇਸ ਦੇ ਅਸੀਂ ਲੀਡ ਸ਼ੁਰੂ ਕਰ ਦਿੱਤੀ ਹੈ ਇੱਕ ਇਸ ਥਰਸਡੇ ਨੂੰ ਹੋ ਰਿਹਾ ਮੈਂ ਥਰਸਡੇ ਦੇ ਵਿੱਚ ਜਿਹੜਾ ਅਸੀਂ ਸ਼ੁਰੂਆਤ ਕਰਨੀ ਉਹ ਬਾਅਦ ਦੱਸਾਂਗੇ ਅੱਗੇ ਚੱਲ ਕੇ ਬ੍ਰੈਂਪਟਨ ਡਿਸਾਈਡਸ ਪੂਰੇ 4 ਘੰਟੇ ਹਰ ਬ੍ਰੈਂਪਟਨ ਦਾ ਜਿਹੜਾ ਨਿਵਾਸੀ ਹੋਏਗਾ ਉਹਨੂੰ ਅਸੀਂ ਰਿਕੁਐਸਟ ਕਰਾਂਗੇ ਕਿ ਬ੍ਰੈਂਪਟਨ ਡਿਸਾਈਡਸ ਦੇ ਵਿੱਚ ਤੁਸੀਂ ਸਰਵੇ ਦੇ ਵਿੱਚ ਹਿੱਸਾ ਲਿਓ ਔਰ ਦੱਸਿਓ ਕਿ ਤੁਹਾਡੀਆਂ ਕਿਹੜੀਆਂ ਜ਼ਰੂਰਤਾਂ ਨੇ ਅਸੀਂ ਇਹਨਾਂ ਦੇ ਸਾਹਮਣੇ ਰੱਖਾਂਗੇ ਮਿਸੀਸਾਗਾ ਡਿਸਾਈਡਸ ਟੋਰਾਂਟੋ ਡਿਸਾਈਡਸ ਓਨਟੇਰੀਓ ਡਿਸਾਈਡਸ ਇਹ ਪ੍ਰੋਗਰਾਮ ਆਉਣ ਵਾਲੇ ਟਾਈਮ ਦੇ ਵਿੱਚ 4-4 ਘੰਟੇ ਦੇ ਰੈਫਰੈਂਡਮ ਸਰਵੇਜ਼ ਇਹ ਕਰਵਾਏ ਜਾਣਗੇ ਵਾਈ ਮੀਡੀਆ ਗਰੁੱਪ ਦੀ ਤਰਫੋਂ ਅਸੀਂ ਇੱਥੇ ਪੂਰਾ ਉਹਦੀ ਅਨਾਊਂਸਮੈਂਟ ਕਰਕੇ ਡੇਟ ਟਾਈਮਿੰਗ ਤੁਹਾਨੂੰ ਦੱਸਾਂਗੇ ਇੱਕ ਅਸੀਂ ਜਿਹੜਾ ਸਰਵੇ ਕਰ ਰਹੇ ਹੈਗੇ ਹਾਂ ਉਹ ਥਰਸਡੇ 2 ਅਗਸਤ ਨੂੰ ਕਰ ਰਹੇ ਹਾਂ 2 ਅਗਸਤ ਨੂੰ ਇਹ ਸਰਵੇ ਜਿਹੜਾ ਇਸ ਲਈ ਕੀਤਾ ਜਾ ਰਿਹਾ ਹੈਗਾ ਕਿਉਂਕਿ 2 ਅਗਸਤ ਨੂੰ ਪੰਜਾਬ ਦੇ ਵਿੱਚ ਵੀ ਇੱਕ ਵੱਡੀ ਰੈਲੀ ਜਿਹੜੀ ਕਿ ਸੁਖਪਾਲ ਖਹਿਰਾ ਔਰਗਨਾਈਜ਼ ਕਰ ਰਹੇ ਨੇ ਲੇਕਿਨ ਬਹੁਤ ਸਾਰੇ ਜਿਹੜੇ ਸਾਡੇ ਇੱਥੇ NRIs ਸੀਗੇ ਉਹਨਾਂ ਨੇ ਜਾ ਕੇ ਆਪਣਾ ਟਾਈਮ ਪੈਸਾ ਸਭ ਕੁਝ ਲਗਾਇਆ ਕਿਆ ਇੱਥੇ ਦੇ NRIs ਨੂੰ ਪੁੱਛਿਆ ਗਿਆ ਕਿਆ ਇੰਗਲੈਂਡ ਦੇ NRIs ਨੂੰ ਪੁੱਛਿਆ ਗਿਆ ਸੋ ਇੱਕ ਜਗ੍ਹਾ ਦੇ ਉੱਤੇ ਇਕੱਠੇ ਹੋ ਕੇ ਅਸੀਂ ਇੱਕ ਪਲੇਟਫਾਰਮ ਦੇ ਰਹੇ ਹਾਂ ਵਾਈ ਮੀਡੀਆ ਗਰੁੱਪ ਦੀ ਤਰਫੋਂ ਥਰਸਡੇ ਨੂੰ ਉਸੇ ਦਿਨ ਜਿਸ ਦਿਨ 2 ਅਗਸਤ ਨੂੰ ਜਿਸ ਦਿਨ ਰੈਲੀ ਹੋ ਜਾਏਗੀ ਰੈਲੀ ਦੀ ਵੀ ਕੰਪਲੀਟ ਕਵਰੇਜ ਹੋਏਗੀ ਰੈਲੀ ਦੇ ਕਿੰਨੇ MLA ਪਹੁੰਚੇ ਉਹਦੀ ਵੀ ਕਵਰੇਜ ਹੋਏਗੀ ਲੇਕਿਨ ਉਹਦੇ ਨਾਲ ਨਾਲ ਸਾਡੇ ਪੈਨਲ ਦੇ ਉੱਤੇ ਤਕਰੀਬਨ 10
10 ਆਮ ਆਦਮੀ ਪਾਰਟੀ ਦੇ ਜਿਹੜੇ ਸਪੋਰਟਰਸ ਹੋਣਗੇ ਉਹ ਵੀ ਇਹਨਾਂ 4 ਘੰਟਿਆਂ ਦੇ ਵਿੱਚ ਰੋਟੇਟ ਕਰਨਗੇ ਪੈਨਲ ਦੇ ਉੱਤੇ ਤੁਹਾਨੂੰ ਨਜ਼ਰ ਆਉਣਗੇ ਔਰ ਆਪਣੇ ਵਿਚਾਰ ਰੱਖਣਗੇ ਕਿ ਆਖਿਰਕਾਰ ਜਿਹੜੇ NRIs ਨੇ ਔਰ ਇਹ 8-10 NRIs ਉਹ ਹੋਣਗੇ ਜਿਨ੍ਹਾਂ ਨੇ ਆਪਣਾ ਟਾਈਮ ਲਾਇਆ ਪੈਸਾ ਲਾਇਆ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਨੇ ਔਰ ਪੈਨਲ ਦੇ ਉੱਤੇ ਉਸ ਦਿਨ ਅਬਰਾਏ ਸਾਹਿਬ ਵੀ ਹੋਣਗੇ ਥਰਸਡੇ ਵਾਲੇ ਦਿਨ ਸੋ ਥਰਸਡੇ ਉਸੇ ਦਿਨ ਪੈਨਲ ਡਿਸਕਸ਼ਨ ਹੋਏਗੀ ਔਰ ਤੁਸੀਂ ਆਪਣੀਆਂ ਕਾਲਸ ਕਰਕੇ ਇਸ ਸਰਵੇ ਦੇ ਵਿੱਚ ਦੱਸ ਸਕਦੇ ਹੋ ਕਿ ਤੁਸੀਂ ਸੁਖਪਾਲ ਖਹਿਰਾ ਹੋਣਾ ਤੋਂ ਸਹਿਮਤ ਹੋ ਜਾਂ ਅਰਵਿੰਦ ਕੇਜਰੀਵਾਲ ਦੇ ਨਾਲ ਸਹਿਮਤ ਹੋ ਕਿਹਦੇ ਨਾਲ ਤੁਸੀਂ ਸਹਿਮਤ ਹੋ ਉਹ ਪੂਰਾ ਡਿਟੇਲ ਸਰਵੇ ਜਿਹੜਾ ਉਹ ਔਨ ਰੈਕੋਰਡ ਅਸੀਂ ਤਿਆਰ ਕਰਾਂਗੇ ਤਾਂ ਕਿ ਪੰਜਾਬ ਦੇ ਵਿੱਚ ਵੀ ਇਹ ਮੈਸੇਜ ਜਾ ਸਕੇ ਇੰਡੀਆ ਦੇ ਵਿੱਚ ਦਿੱਲੀ 'ਚ ਇਹ ਮੈਸੇਜ ਜਾ ਸਕੇ ਕਿ ਆਖਿਰਕਾਰ ਜਿਹੜੇ NRIs ਨੇ ਉਹ ਕੀ ਸੋਚਦੇ ਨੇ ਔਰ ਜਿਹੜੇ ਸਾਡੇ ਨਾਲ ਗੱਲਬਾਤ ਕਰਨਗੇ ਅਮਰੀਕਾ ਤੋਂ ਆਮ ਆਦਮੀ ਪਾਰਟੀ ਸਮਰਥਕ ਇੰਗਲੈਂਡ ਤੋਂ ਦੁਬਈ ਤੋਂ ਸਾਊਥ ਅਫਰੀਕਾ ਤੱਕ ਤੋਂ ਵੀ ਅਸੀਂ ਇੱਕ ਸਮਰਥਕ ਔਰਗਨਾਈਜ਼ ਕਰ ਰਹੇ ਹਾਂ ਆਸਟ੍ਰੇਲੀਆ ਨਿਊਜ਼ੀਲੈਂਡ ਸਿੰਗਾਪੁਰ ਅਮਰੀਕਾ ਔਰ ਕੈਨੇਡਾ ਦੇ ਤੇ ਜਿਹੜੇ NRIs ਹੈਗੇ ਨੇ ਜਿਹੜੇ ਆਮ ਆਦਮੀ ਪਾਰਟੀ ਨੂੰ ਸਪੋਰਟ ਕਰਦੇ ਨੇ ਉਹਨਾਂ ਦੇ ਵਿਚਾਰ ਅਸੀਂ ਜ਼ਰੂਰ ਲਵਾਂਗੇ ਤੁਸੀਂ ਆਪਣੇ ਕੈਲੰਡਰ 'ਤੇ ਮਾਰਕ ਕਰ ਲਓ 4 ਘੰਟੇ ਨੌਨ ਸਟੋਪ ਇਹ ਸਾਰਾ ਸਰਵੇ ਚੱਲੇਗਾ ਥਰਸਡੇ 2 ਅਗਸਤ ਨੂੰ ਅਸੀਂ ਕਰਾਂਗੇ ਇੰਡੀਆ ਵੱਲ ਵਧਾਂਗੇ ਲੇਕਿਨ ਉਸ ਤੋਂ ਪਹਿਲਾਂ ਭਗਵੰਤ ਮਾਨ ਹੁਣਾਂ ਦੀ ਬ੍ਰੇਕਿੰਗ ਨਿਊਜ਼ ਜਿਹੜੀ ਅਸੀਂ ਜ਼ਰੂਰ ਸਾਂਝੀ ਕਰਦੀ ਹੈ ਭਗਵੰਤ ਮਾਨ ਕਿੱਥੇ ਨੇ ਸਾਰੀ ਲੜਾਈ ਦੇ ਵਿੱਚ ਤਸਵੀਰ ਤੁਸੀਂ ਉਹਨਾਂ ਦੀ ਦੇਖ ਰਹੇ ਹੋ ਭਗਵੰਤ ਮਾਨ ਸਾਹਿਬ ਉਹਨਾਂ ਨੂੰ ਜਿਹੜੀ ਹੈ ਜੀ ਗੁਰਦੇ ਦੀ ਪੱਥਰੀ ਹੋ ਗਈ ਸੀ ਜਿਸ ਦੇ ਕਾਰਨ ਉਹਨਾਂ ਦੀ ਹਾਲਤ ਬੜੀ ਖਰਾਬ ਸੀਗੀ ਉਹਨਾਂ ਨੂੰ ਪਹਿਲਾਂ PGI ਚੰਡੀਗੜ੍ਹ ਜਾਂਦਾ ਗਿਆ ਉੱਥੇ ਉਹਨਾਂ ਦਾ ਜਿਹੜੀ ਇਲਾਜ ਵਗੈਰਾ ਚੱਲ ਰਿਹਾ ਸੀ ਉਹ ਪੂਰੀ ਤਰ੍ਹਾਂ ਸਹੀ ਨਹੀਂ ਹੋ ਸਕਿਆ ਹੁਣ ਉਹਨਾਂ ਨੂੰ ਏਮਸ ਦਿੱਲੀ ਇਹ ਜਿਹੜੀ ਤਸਵੀਰ ਆ ਏਮਸ ਦਿੱਲੀ ਦੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇਸ ਵੇਲੇ ਸੋ ਭਗਵੰਤ ਮਾਨ ਉਹਨਾਂ ਦੀ ਸਿਹਤ ਇਸ ਵੇਲੇ ਕਾਫੀ ਜ਼ਿਆਦਾ ਖਰਾਬ ਹੈ ਉਸ ਦੇ ਕਾਰਨ ਉਹਨਾਂ ਦੀ ਇੱਕ ਸਰਜਰੀ ਵੀ ਕੀਤੀ ਗਈ ਹੈ ਸੋ ਇਹ ਜੋ ਅਸੀਂ ਤੁਹਾਨੂੰ ਚੈਨਲ ਵਾਇਦੇ ਉੱਤੇ ਇਸ ਵੇਲੇ ਦਿਖਾ ਰਹੇ ਹਾਂ ਇਹ ਬ੍ਰੇਕਿੰਗ ਨਿਊਜ਼ ਹੈ ਭਗਵੰਤ ਮਾਨ ਦੀ ਸਿਹਤ ਖਰਾਬ ਹੋਣ ਦੇ ਕਾਰਨ ਰਿਕਵਰ ਹਜੇ ਕਰ ਰਹੇ ਨੇ ਉਹ ਸੋ ਇਸ ਦੇ ਕਾਰਨ ਬਹੁਤ ਸਾਰੇ ਲੋਕ ਸਾਨੂੰ ਪੁੱਛ ਰਹੇ ਸੀਗੇ ਕਿ ਜਦੋਂ ਕਿ ਜ਼ਰੂਰਤ ਹੈ ਕਿ ਭਗਵੰਤ ਮਾਨ ਕਿੱਥੇ ਨੇ ਭਗਵੰਤ ਮਾਨ ਕਿੱਥੇ ਨੇ ਸਾਰੀ ਲੜਾਈ 'ਚ ਅਰਵਿੰਦ ਕੇਜਰੀਵਾਲ ਮਨੀਸ਼ ਸਿਸੋਦੀਆ ਸੁਖਪਾਲ ਖਹਿਰਾ ਬਲਬੀਰ ਸਿੰਘ ਜੀ ਜਾਂ ਹਰਪਾਲ ਚੀਮਾ ਜੀ ਇਹ ਸਭ ਤੋਂ ਨਜ਼ਰ ਆ ਰਹੇ ਨੇ ਕੰਵਰ ਸੰਧੂ ਜੀ ਲੇਕਿਨ ਭਗਵੰਤ ਮਾਨ ਕਿੱਥੇ ਨੇ ਆਹ ਤੁਹਾਨੂੰ ਤਸਵੀਰ ਦਿਖਾਤੀ ਹੈ ਭਗਵੰਤ ਮਾਨ ਜਿਹੜੇ ਨੇ ਉਹ ਕਿੱਥੇ ਨੇ ਉਹ ਤੁਸੀਂ ਦੇਖ ਲਿਆ ਹੈਗਾ ਆਪਣੇ ਆਪ ਸੋ ਹੁਣ ਉਹਨਾਂ ਨੇ ਕਹਿ ਰਹੀ ਹੈ ਕਿ ਰਿਕਵਰ ਉਹ ਕਰ ਰਹੇ ਨੇ ਸੋ ਗੁਰਦੇ ਦੇ ਵਿੱਚ ਉਹਨਾਂ ਦੇ ਪੱਥਰੀ ਪਾਈ ਗਈ ਸੀਗੀ ਉਹਦੀ ਸਰਜਰੀ ਕਰਵਾਈ ਹੈ ਸੋ ਵੀ ਵਿਸ਼ ਹਿਮ ਵੈਰੀ ਸਪੀਡੀ ਰਿਕਵਰੀ ਅਸੀਂ ਪਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਭਗਵੰਤ ਮਾਨ ਜੀ ਜਲਦੀ ਤੋਂ ਜਲਦੀ ਜਿਹੜਾ ਉਹ ਠੀਕ ਹੋ ਜਾਣਗੇ ਔਰ ਇਸ ਤੋਂ ਬਾਅਦ ਕਿ ਇਸ ਤੋਂ ਪਹਿਲਾਂ ਕਿ ਅਸੀਂ ਇੰਡੀਆ ਦੀ ਹੋਰ ਖਬਰਾਂ ਵੱਲ ਰੁਕ ਕਰੀਏ ਥੋੜ੍ਹੀ ਜਿਹੀ ਗੱਲ ਪਾਕਿਸਤਾਨ ਦੀ ਕਰਨੀ ਬੜੀ ਜ਼ਰੂਰੀ ਹੈ ਕਿਉਂਕਿ ਪਾਕਿਸਤਾਨ ਦੇ ਵਿੱਚ ਇਲੈਕਸ਼ਨਸ ਹੋ ਕੇ ਹਟੀਆਂ ਨੇ ਔਰ ਓਬਰਾਏ ਸਾਹਿਬ ਮੈਂ ਤੁਹਾਡੇ ਕਮੈਂਟ ਲੈਣਾ ਚਾਹਾਂਗਾ ਇਮਰਾਨ ਖਾਨ ਸਾਹਿਬ ਕਮਾਨ ਉਹਨਾਂ ਦੇ ਹੱਥ ਆ ਚੁੱਕੀ ਆਲਮੋਸਟ 11 ਅਗਸਤ ਨੂੰ ਇਮਰਾਨ ਖਾਨ ਜੀ ਜਿਹੜੇ ਨੇ ਜੀ ਉਹ ਲੀਡ ਲੈਣਗੇ ਮਤਲਬ ਕਿ ਪ੍ਰਧਾਨ ਮੰਤਰੀ ਸਹੁੰ ਚੁੱਕਣਗੇ ਜਸ਼ਨ ਤੁਸੀਂ ਮਿਡਵੀਕ ਨਿਊਜ਼ ਪੇਪਰ ਦੇ ਸਾਡੇ ਫਰੰਟ ਪੇਜ ਦੇ ਉੱਤੇ ਫਰੰਟ ਪੇਜ 'ਤੇ ਅਸੀਂ ਤਸਵੀਰ ਲਗਾਈ ਹੈ ਉਹਨਾਂ ਦੇ ਸਮਰਥਕ ਇਸ ਵੇਲੇ ਜਸ਼ਨ ਜਿਹੜੇ ਨੇ ਉਹ ਮਨਾ ਰਹੇ ਨੇ ਇਸ ਵੇਲੇ ਲੇਕਿਨ ਸਵਾਲ ਇਹ ਹੈ ਕਿ ਇਮਰਾਨ ਖਾਨ ਸਾਹਿਬ ਦੇ ਸਮਰਥਕ ਅਤੇ ਜਸ਼ਨ ਇਸ ਵੇਲੇ ਮਨਾ ਰਹੇ ਨੇ ਲੇਕਿਨ ਇੰਡੀਆ ਲਈ ਕਿਸ ਤਰ੍ਹਾਂ ਹੋਏਗਾ ਇਹਦੇ ਬਾਰੇ ਮੈਂ ਅਬਰਾਏ ਸਾਹਿਬ ਤੁਹਾਡੇ ਕਮੈਂਟਸ ਲੈਣਾ ਚਾਹਾਂਗਾ ਆਈ ਥਿੰਕ ਦ ਰੀਅਲ ਟੈਸਟ ਸਟਾਰਟਸ ਨਾਓ ਜਿਤਨਾ ਮੈਨੂੰ ਨਹੀਂ ਲੱਗਦਾ ਸੀ ਕਿ ਇੰਨਾ ਮੁਸ਼ਕਿਲ ਸੀ ਆਈ ਥਿੰਕ ਅਸੀਂ ਗੱਲ ਕੀਤੀ ਸੀ ਕਿ ਆਈ ਥਿੰਕ ਹੀ ਵਿਲ ਬੀ ਹੀ ਵਿਲ ਫਾਰਮ ਅ ਗੌਰਮੈਂਟ ਬਟ ਇਟ ਵਿਲ ਨਾਟ ਬੀ ਅ ਮੈਜੋਰਿਟੀ ਗੌਰਮੈਂਟ ਬਿਕੋਜ਼ ਸਾਰੇ ਟ੍ਰੈਂਡਸ ਕਹਿ ਰਹੇ ਸੀ ਕਿ ਹੀ ਇਜ਼ ਲੀਡਿੰਗ ਐਂਡ ਦ ਰਿਐਲਿਟੀ ਆਫ ਪਾਕਿਸਤਾਨ ਵੈਦਰ ਫੋਰਚੁਨੇਟਲੀ ਔਰ ਅਨਫੋਰਚੁਨੇਟਲੀ ਇਜ਼ ਦੈਟ ਯੂ ਆਲਵੇਜ਼ ਹੈਵ ਅ ਆਰਮੀ ਬੈਕ ਪਰਸਨ who becomes a prime minister whether it's Nawaz Sharif aaj jo crib kar rahe hai again ki it was a rigged election or whatever the reality of Pakistan is that he became president prime minister of Pakistan with army's support and everybody knows that the whole history of so it's like what goes around it comes around it's the that logic baki he's started on a right note but the real test starts now because how he balances his relationship with army vis-a-vis his own vision of Pakistan in terms of having international relationships the first task right now is to remove Pakistan from a FATF list kyunki ohde karan investments ruk gaye hain FATF di list to te ni jaldi nahi hatan ge assi darshakan di jankari challenge te woh bahut vadda hega hai na ha ji oh that is the challenge assi apne darshakan di jankari zarur dass diye ki jehdi FATF list hai gi financial action task force ida 1989 de vich group FATF set up hoya si international level da group hai ਜੋ ਕਿ ਮੇਕ ਸ਼ੋਰ ਕਰਦਾ ਹੈ ਕਿ ਜਿਹੜੇ ਪੈਸੇ ਨੇ ਉਹ ਕਿਤੇ ਟੈਰਰਿਜ਼ਮ ਵਾਸਤੇ ਇਸਤੇਮਾਲ ਨਾ ਹੋਣ ਸੋ ਅਸੀਂ ਦੱਸ ਦਈਏ ਕਿ ਜੂਨ ਦੇ ਵਿੱਚ ਪਾਕਿਸਤਾਨ ਨੂੰ ਗ੍ਰੇ ਲਿਸਟ ਦੇ ਵਿੱਚ ਪਾ ਦਿੱਤਾ ਗਿਆ ਸੀਗਾ ਸਾਊਦੀ ਅਰੇਬੀਆ ਔਰ ਨਾਲ ਹੀ ਚਾਈਨਾ ਨੇ ਬੜੀ ਦੇਰ ਰੋਕਣ ਦੀ ਕੋਸ਼ਿਸ਼ ਕੀਤੀ ਪਹਿਲਾਂ ਟਰਕੀ ਵੀ ਨਾਲ ਸੀਗਾ ਟਰਕੀ ਪਿੱਛੇ ਹਟ ਗਿਆ ਫਿਰ ਸਾਊਦੀ ਅਰੇਬੀਆ ਔਰ ਚਾਈਨਾ ਵੀ ਪਿੱਛੇ ਹਟ ਗਏ ਨਹੀਂ ਰੋਕ ਪਾਏ ਔਰ ਪਾਕਿਸਤਾਨ ਦੇ ਵਿੱਚ ਉਹਨਾਂ ਨੇ ਵਾਰਨਿੰਗ ਜ਼ਰੂਰ ਦਿੱਤੀਆਂ ਸੀ ਅੱਜ ਡੋਨਲਡ ਟਰੰਪ ਹੋਣਾ ਵੱਲੋਂ ਜਿਹੜੀ ਟਰੰਪ ਐਡਮਿਨਿਸਟ੍ਰੇਸ਼ਨ ਆ ਉਹਨਾਂ ਨੇ ਵੀ ਵਾਰਨਿੰਗ ਦਿੱਤੀ ਹੈਗੀ ਹੈ ਕਿ IMF ਜਿਹੜੇ ਆ ਉਹ ਪੈਸੇ ਨਾ ਦੇ ਜ਼ਰੂਰਤ ਹੈ ਪਾਕਿਸਤਾਨ ਨੂੰ $12 billion ਦੀ ਹੋਰ $12 billion ਜਿਹੜੀ ਉਹ ਮੰਗ ਕਰ ਰਹੇ ਨੇ ਇਸ ਵੇਲੇ ਤਾਂ ਕਿ ਉਹਨਾਂ ਦੀ ਇਕਨੋਮੀ ਠੀਕ ਤਰ੍ਹਾਂ ਨਾਲ ਚੱਲਦੀ ਰਹੇ ਦਿਸ ਵਿਲ ਬੀ ਦਾ 13th bailout ਯਾਦ ਰਹੇ ਕਿ 1980 ਤੋਂ ਲੈ ਕੇ ਤਕਰੀਬਨ 12 bailout ਪੈਕੇਜਸ
IMF ਵੱਲੋਂ ਦਿੱਤੇ ਜਾ ਚੁੱਕੇ ਨੇ 6.5 ਬਿਲੀਅਨ ਡਾਲਰ ਜਦੋਂ ਨਵਾਜ਼ ਸ਼ਰੀਫ ਸਾਹਿਬ ਸਰਕਾਰ 'ਚ ਆਏ ਸੀ ਆਉਂਦੇ ਉਹਨਾਂ ਨੇ ਵੀ ਪੈਕੇਜ ਲੈ ਲਿਆ ਸੀਗਾ 2013 ਦੇ ਵਿੱਚ 6.5 ਬਿਲੀਅਨ ਡਾਲਰ ਦਾ ਹੁਣ 6.5 ਬਿਲੀਅਨ ਡਾਲਰ ਨੇ ਸਵਾਲ ਇਹ ਆ ਬਰਾਈ ਸਾਹਿਬ ਕਿ ਹਰ ਵਾਰੀ ਮੰਗ ਵੱਧਦੀ ਚਲੀ ਜਾ ਰਹੀ ਹੈ ਪਾਕਿਸਤਾਨ ਦੀ ਕਦੇ 2 ਬਿਲੀਅਨ ਫਿਰ 3 ਬਿਲੀਅਨ ਹੁਣ 6.5 ਬਿਲੀਅਨ 2013 ਤੋਂ ਲਿਆ ਔਰ ਹੁਣ 12 ਬਿਲੀਅਨ ਡਾਲਰ ਦੀ ਮੰਗ ਕੀਤੀ ਜਾ ਰਹੀ ਹੈ ਔਰ ਜੇ ਇੱਥੋਂ ਪੈਸਾ ਨਹੀਂ ਮਿਲਿਆ ਤਾਂ ਚਾਈਨਾ ਤੋਂ ਲੈਣਾ ਪਏਗਾ ਕਾਫੀ ਐਨਲਿਸਟ ਕਹਿ ਰਹੇ ਨੇ ਕਿ ਚਾਈਨਾ ਤੋਂ ਪੈਸਾ ਜਿਹੜਾ ਹੋਰ ਜ਼ਿਆਦਾ ਮਹਿੰਗੇ ਰੇਟ 'ਤੇ ਮਿਲੇਗਾ ਔਰ ਚਾਈਨਾ ਦੇ ਕਰਜ਼ਾ ਜੇ ਨਹੀਂ ਵਾਪਸ ਕਰ ਸਕਿਆ ਤਾਂ ਦਿੱਕਤਾਂ ਵਧਣਗੀਆਂ ਯੋਰ ਕਮੈਂਟਸ ਉਹ ਤਾਂ ਹਾਲੇ ਤੁਸੀਂ ਸੀਪੈਕ ਪ੍ਰੋਜੈਕਟਸ ਦਾ ਹਾਲ ਵੀ ਦੇਖ ਲਓ ਤਾਂ ਪਿੱਛੇ ਨਿਊਜ਼ ਸੀ ਕਿ 5 ਬਿਲੀਅਨ ਦੀ ਪੇਮੈਂਟ ਨਹੀਂ ਹੋਈ ਤਾਂ ਉਹਨਾਂ ਨੇ ਪ੍ਰੋਜੈਕਟ ਬੰਦ ਕਰ ਦਿੱਤਾ ਅਤੇ ਇਹ ਪ੍ਰੋਬਲਮ ਤਾਂ ਰਹੇਗੀ ਰਹੇਗੀ ਨੋਟ ਓਨਲੀ ਦ ਇੰਟਰਨਲ ਸਿਚੁਏਸ਼ਨ ਜਿਹੜੀ ਹੀ ਹੈਜ਼ ਟੂ ਬੈਲੈਂਸ ਆਈ ਨੋ ਫੋਰ ਅ ਫੈਕਟ ਦੈਟ ਹੀ ਇਜ਼ ਐਨ ਅਚੀਵਰ ਦੇਰ ਇਜ਼ ਨੋ ਡਾਊਟ ਅਬਾਊਟ ਅਗਰ ਇਮਰਾਨ ਖਾਨ ਨੂੰ ਉਹਨਾਂ ਦੀ ਪਰਸਨਲ ਲਾਈਫ ਦੇਖੀਏ ਤਾਂ ਹੀ ਇਜ਼ ਅਚੀਵਡ ਇਨ ਇਜ਼ ਲਾਈਫ ਵੈਦਰ ਐਜ਼ ਅ ਕ੍ਰਿਕਟਰ ਵੈਦਰ ਐਜ਼ ਐਨ ਇੰਡੀਵਿਜੁਅਲ ਵੈਦਰ ਹੀ ਵਾਂਟਡ ਟੂ ਬਿਲਡ ਐਨ ਹੋਸਪਿਟਲ ਦੇਰ ਇਜ਼ ਨੋ ਡਾਊਟ ਹੀ ਇਜ਼ ਗੋਟ ਰਾਈਟ ਇੰਟੈਂਸ਼ਨਸ ਬਟ ਜਿਹੜਾ ਜਿਹੜਾ ਇਸ਼ੂ ਹੈਗਾ ਆਲਟਰਨੇਟ ਪਾਵਰ in Pakistan unless and until that is not balanced because they have their own agenda and jehdi democratic elected government hundi hai oda ek dooja agenda hunda hai te jab tak eh line nahi honge and they are not on the same page relationship with India will not also improve theek hai there is a start again dono countries ne gal karniya shuru kar dittiyan hagiyan but problem fir othe hi crux issues te aa jangiyan and if there is no resolution and if they are not on the same page gal othe di othe hi rahegi economically terrorism is an issue in Pakistan how he will curb that I think ek interview hune hoya hega Al Jazeera de ਜਿਹੜੇ ਫੇਮਸ ਅਹਿਮਦੀ ਹਸਨ ਉਹਨਾਂ ਨੇ ਉਹਨਾਂ ਕੋਲੋਂ ਪੁਆਇੰਟ ਬਲੈਂਕ ਕੁਐਸਚਨ ਪੁੱਛਿਆ ਹੈਗਾ ਕਿ ਤੁਸੀਂ ਜਦ ਇਲੈਕਸ਼ਨ ਰੈਲੀਜ਼ ਕਰ ਰਹੇ ਸੀ ਅਤੇ ਤੁਸੀਂ ਤਾਲਿਬਾਨ ਨੂੰ ਸਪੋਰਟ ਕਰਦੇ ਸੀ ਅਤੇ ਤੁਸੀਂ ਅੱਜ ਤਾਲਿਬਾਨ ਨੂੰ ਕਹਿੰਦੇ ਹੋ ਕਿ ਉਹ ਟੈਰਰਿਸਟ ਆਰਗਨਾਈਜੇਸ਼ਨ ਹੈਗੀ ਹੈ ਸੋ ਹੀ ਆਈ ਵਾਸ ਸਰਪ੍ਰਾਈਜ਼ ਦੈਟ ਹੀ ਮੇਡ ਦੈਟ ਕਮੈਂਟ ਹੀ ਸੈਡ ਯੈਸ ਤਾਲਿਬਾਨ ਆਰ ਟੈਰਰਿਸਟ ਆਰਗਨਾਈਜੇਸ਼ਨਸ ਅਤੇ ਆਲ ਆਫ ਅ ਸਡਨ Now it's a 360 when you become a PM. So it's going to be very difficult to balance what he has said and what he intends to do and whether then alternate power army is in line with his decisions. So the difficult times start now. I think winning an election, he struggled for 21 years. I think ruling Pakistan would be much, much more difficult. But I hope people support him. Because he's got right intentions. They agar oh right intentions with the support of other people ho jande hain, maybe he's able to give a new direction to Pakistan, which I think in India Narasimha Rao did in 1990s when India was struggling not only economically but with other factors also. So I hope that he can deliver on those factors. Dekho jehdi unhone pehli speech kiti Imran Khan hona ne elect hon to baad ode vich unhone kiya hega ki main foreign policy unhone bada uch important component rakhya aur unhone kiya ki Pakistan needs peace more than any other country aur unhone kiya ki assi Afghanistan naam lekar unhone kiya Afghanistan India China America sare de naal bade dostana taluqat assi chahne hege hain lekin kya hai possible ਹੋਏਗਾ ਔਰ ਨਰਿੰਦਰ ਮੋਦੀ ਹੁਣਾਂ ਨੇ ਉਹਨਾਂ ਨੂੰ ਵਧਾਈ ਸੰਦੇਸ਼ ਦਿੱਤਾ ਹੈਗਾ ਕੁਝ ਲੋਕ ਇਹ ਵੀ ਗੱਲ ਕਰ ਰਹੇ ਨੇ ਕਿ ਸ਼ਾਇਦ ਇਮਰਾਨ ਖਾਨ ਜਿਹੜੇ ਨੇ ਆਪਣੇ ਸਹੁੰ ਚੁੱਕ ਸਮਾਗਮ ਦੇ ਉੱਤੇ ਸਵੇਰਿੰਗ ਸੈਰਮਨੀ ਦੇ ਉੱਤੇ ਸ਼ਾਇਦ ਨਰਿੰਦਰ ਮੋਦੀ ਜੀ ਨੂੰ ਇਨਵਾਈਟ ਕਰਨਗੇ ਜਾਂ ਨਹੀਂ ਕਰਨਗੇ ਇਹਦੀ ਵੀ ਗੱਲ ਚੱਲ ਰਹੀ ਹੈ ਬਟ ਯੂ ਨੋ ਵਟ ਮੈਂ ਗੱਲ ਕਰ ਰਿਹਾ ਸੀਗਾ ਕਿ ਬੜਾ ਦਿਲ ਜਿਹੜਾ ਬੜਾ ਜਿਗਰਾ ਦੋਨਾਂ ਨੂੰ ਦਿਖਾਉਣਾ ਪਏਗਾ ਵਟ ਯੂ ਥਿੰਕ ਜੇ ਇੰਡੀਆ ਇੱਥੋਂ ਸਟਾਰਟ ਕਰੇ ਕਿ ਇੰਡੀਆ ਕਹੇ ਕਿ ਠੀਕ ਹੈ ਜੀ ਜਿਹੜੇ IPL ਦੇ ਮੈਚਿਸ ਨੇ ਉਸ ਦੇ ਵਿੱਚ ਕਿਉਂਕਿ ਕ੍ਰਿਕਟਰ ਇਲੈਕਟ ਹੋ ਰਹੇ ਐਂਡ ਕ੍ਰਿਕਟ ਡਿਪਲੋਮੇਸੀ ਹੈਜ਼ ਵਰਕਡ ਇਨ ਦ ਪਾਸਟ ਤੁਸੀਂ ਵੀ ਕ੍ਰਿਕਟ ਨੂੰ ਬੜੀ ਕਲੋਜ਼ਲੀ ਫੋਲੋ ਕਰਦੇ ਹੋ ਅੱਗੇ ਚੱਲ ਕੇ ਅਸੀਂ ਇੰਡੀਆ ਇੰਗਲੈਂਡ ਟੈਸਟ ਸੀਰੀਜ਼ ਦੀ ਵੀ ਗੱਲ ਕਰਨੀ ਹੈ ਵਟ ਯੂ ਥਿੰਕ ਜੇ ਇੰਡੀਆ ਵੱਲੋਂ ਇਹ ਜੈਸਚਰ ਦਿਖਾਇਆ ਜਾਏ ਕਿ ਕ੍ਰਿਕਟਰ ਕਿਉਂਕਿ ਇਲੈਕਟ ਹੋਇਆ ਹੈਗਾ ਉਧਰਲੇ ਪਾਸੇ ਕਿ IPL ਦੇ ਵਿੱਚ ਵਾਪਸ ਪਾਕਿਸਤਾਨ ਦੀ ਕ੍ਰਿਕਟ ਨੂੰ ਵਾਪਸ ਲਿਆਂਦਾ ਜਾਏਗਾ ਪਾਕਿਸਤਾਨ ਦੇ ਜਿਹੜੇ ਕ੍ਰਿਕਟਰਸ ਨੇ ਉਹਨਾਂ ਨੂੰ ਵਾਪਸ ਸ਼ਾਮਿਲ ਕੀਤਾ ਜਾਏ IPL ਦੇ ਵਿੱਚ ਜੀ ਇਟਸ ਡਿਫੀਕਲਟ ਬਿਕੋਜ਼ ਜਿਹੜਾ ਸਟੈਂਡ BJP ਨੇ ਲਿੱਤਾ ਹੈਗਾ ਉਹ ਬੜਾ ਹੀ ਹਾਰਡ ਸਟੈਂਡ ਲਿੱਤਾ ਹੈਗਾ ਦੇ ਬੀਨ ਵੈਰੀ ਹਾਰਡ ਰਾਈਟ ਫਰੋਮ ਦ ਬਿਗਨਿੰਗ ਐਂਡ ਦੈਟ ਵਾਜ ਦੇ ਪਲੈਂਕ ਵੈਨ ਦੇ ਕੇਮ ਟੂ ਪਾਵਰ ਆਲਸੋ ਅਤੇ ਜਦ ਤੱਕ ਦੇ ਆਰ ਨੋਟ ਗੈਟਿੰਗ ਐਨੀ ਵਿਜ਼ੀਬਲ ਕਨਸੈਸ਼ਨਸ ਫਰੋਮ ਪਾਕਿਸਤਾਨ ਡੋਮੈਸਟਿਕ ਪੋਲੀਟਿਕਸ ਵਿਲ ਨੋਟ ਲੈਟ ਦੈਮ ਡੂ ਦੈਟ because they need some concessions to satisfy its domestic audience ki dekho assi inna nu eh karan waste majboor kar ditta hega te now we are moving forward te without that happening I think it will be very very difficult and you also have to understand that in 2019 India is going through elections theek hai so they would not do anything
which will go against their own stand. Because to me, right now, India's Kashmir policy has absolute, or Kashmir, not only Kashmir, India's Pakistan policy has failed with this government. Jede lokanu lagya si ki Modi de aan naal, I think there will be changes. Changes to hoi nahi. I think it's deteriorated. Kam hori kharab hoya hai. Zyada koi improvement te hoi nahi hagi. Te mainu nahi lagda ki BJP government will take any chances, especially in the election year. ठीक है जी, स्पेशली इन द इलेक्शन ईयर। नेक्स्ट कॉल जी, चैनल वाइज तुहाडा स्वागत है जी। कौन सा बोल रहे हैं जी? हेलो, सत श्री अकाल जी जसवंत सिंह बोल रहे हैं जी। हाँ जी जसवंत सिंह जी, प्लीज गो अहेड सर, की कहना चाहोगे जी? सर मेरा क्वेश्चन है हैगा थानू कि थानू पता है कि जिवें बीजेपी दा स्टैंड हैगा जी जी कि नो टॉक्स विदाउट अनलेस ओ टेरर नु स्टॉप नहीं करदे। ठीक है जी, थानू की लगदा है कि इनु इहदे च कोई चेंज होएगी या अपना इमरान खान, आई डोंट थिंक इमरान खान दे कोल कोई इना रोल है क्योंकि जिस वेले उन्हें अपने फॉरेन पॉलिसी दी अनाउंसमेंट की थी है जी जी इंडिया का नंबर लास्ट है सी जी ते ओदी प्रायोरिटीज जड़ी हैगी हैं और कंट्री पहले हैगी हैं इंडिया लास्ट है जी क्योंकि असी इत्थे खुल के गल करने हैं कि पाकिस्तान दे पिछे जड़ा है सारा रोल आर्मी का है इंडिया च भी होंदा है जी जी पर पाकिस्तान दे चैनल दे उत्ते कोई भी ये बंदा ओपनली गल नहीं करता जी ते तुहानू की लगदा है कि नेक्स्ट विल देयर एनी पॉसिबिलिटी कि रिलेशंस इंप्रूव होंगे या सेम चलेगा? ठीक है जी, आई विल हियर योर कमेंट ऑफलाइन। ठीक है जी, ओके, थैंक यू। ਤੁਹਾਡਾ ਸਵਾਲ ਬੜਾ ਇੰਟਰਸਟਿੰਗ ਹੈ ਜਸਵੰਤ ਜੀ। ਮੈਂ ਇਹੀ ਗੱਲ ਕਹਿ ਸਕਦਾ ਹੈਗਾ ਕਿ ਤਬਦੀਲੀ ਫੋਰਨ ਪਾਲਿਸੀ 'ਚ ਲਿਆਉਣੀ ਪਏਗੀ। ਦੇਖੋ, ਤੁਸੀਂ ਇਹ ਡੈਡਲੋਕ ਬਹੁਤ ਜ਼ਿਆਦਾ ਦੇਰ ਤੱਕ ਨਹੀਂ ਰੱਖ ਸਕਦੇ। ਮੈਂ ਜਿਸ ਤਰ੍ਹਾਂ ਤੁਸੀਂ ਹੁਣੇ ਪਹਿਲਾਂ ਗੱਲ ਕਰ ਰਹੇ ਸੀਗੇ ਕਿ ਇੰਡੀਆ ਲਈ ਥੋੜ੍ਹਾ ਜਿਹਾ ਰਿਸਕ ਜ਼ਿਆਦਾ ਹੈ, ਕਿਉਂ? ਕਿਉਂਕਿ 2019 ਦੀ ਸ਼ੁਰੂਆਤ 'ਚ ਇਲੈਕਸ਼ਨਸ ਨੇ, ਇਸ ਵੇਲੇ ਇੰਡੀਆ ਦੇ ਵਿੱਚ ਗੱਲ ਹੁਣ ਸਾਲਾਂ ਦੀ ਨਹੀਂ ਰਹਿ ਗਈ, ਮਹੀਨਿਆਂ ਦੀ ਗੱਲ ਹੈ। ਸੋ ਕੁਛ ਹੀ ਮਹੀਨਿਆਂ ਦੇ ਵਿੱਚ ਇੰਡੀਆ ਦੇ ਵਿੱਚ ਸੈਂਟਰ ਦੀਆਂ ਇਲੈਕਸ਼ਨਸ ਹੋਣੀਆਂ ਨੇ ਔਰ ਸਟੇਟ ਇਲੈਕਸ਼ਨ ਦੇ ਵਿੱਚ ਹੀ ਉਹ ਮੈਟਰ ਕਰਦਾ ਹੈ ਥੋੜ੍ਹਾ ਬਹੁਤ, ਚਾਹੇ ਅਸੀਂ ਰਾਜਸਥਾਨ, ਮੱਧ ਪ੍ਰਦੇਸ਼, ਛੱਤੀਸਗੜ੍ਹ, ਇੱਥੇ ਸਾਰੀਆਂ ਇਲੈਕਸ਼ਨਸ ਹੋਣੀਆਂ ਨੇ ਔਰ ਇਹ ਸਾਰੇ ਬੀਜੇਪੀ ਦੀਆਂ ਸਰਕਾਰਾਂ ਨੇ ਇਹ ਸਾਰੀਆਂ ਸਟੇਟਸ ਦੇ ਵਿੱਚ। ਲੇਕਿਨ ਉਸ ਤੋਂ ਵੀ ਜ਼ਿਆਦਾ ਜਿਹੜਾ ਮੈਟਰ ਕਰਦਾ ਹੈਗਾ ਉਹ ਸੈਂਟਰ ਦੀਆਂ ਜਦੋਂ ਇਲੈਕਸ਼ਨਸ ਹੋਣੀਆਂ ਨੇ ਉਸ ਤੋਂ ਵੀ ਜ਼ਿਆਦਾ ਮੈਟਰ ਕਰਦਾ। ਸੋ ਮੇਰੇ ਖਿਆਲ ਦੇ ਨਾਲ ਬੀਜੇਪੀ ਇਸ ਵੇਲੇ ਉਹ ਰਿਸਕ ਸ਼ਾਇਦ ਹੀ ਲੈ ਸਕੇ। ਲੇਕਿਨ ਜੇ ਇਮਰਾਨ ਖਾਨ ਉਹਨਾਂ ਦੇ ਨਾਲ ਕੋਈ ਗੱਲ ਉਹਨਾਂ ਦੀ ਸਿੱਧੀ ਪੈ ਗਈ ਤਾਂ ਉਹਦਾ ਫਾਇਦਾ ਵੀ ਹੋ ਸਕਦਾ। ਇੱਕ ਚੀਜ਼ ਮੈਂ ਜ਼ਰੂਰ ਤੁਹਾਨੂੰ ਯਾਦ ਕਰਾਉਣਾ ਚਾਹਾਂਗਾ ਕਿ ਜਦੋਂ ਵੀ ਇੰਡੀਆ ਔਰ ਪਾਕਿਸਤਾਨ ਕਰੀਬ ਆਏ ਨੇ ਉਹ ਉਸੇ ਸਮੇਂ ਕਰੀਬ ਆਏ ਨੇ ਜਦੋਂ ਕਿ ਦੋਨੋਂ ਪਾਸੇ ਅਸੀਂ ਗੱਲ ਕਰਦੇ ਹਾਂ ਕਿ ਸ਼ਾਇਦ ਰਾਈਟ ਵਿੰਗ ਜਾਂ ਥੋੜ੍ਹੀ ਜਿਹੜੀ ਹਾਰਡ ਲਾਈਨ ਪਾਲਿਸੀ ਰੱਖਣ ਵਾਲੀ ਜਿਹੜੀ ਸਰਕਾਰਾਂ ਸੀਗੀਆਂ, ਫੋਰ ਐਗਜ਼ਾਮਪਲ ਮੁਸ਼ਰਫ ਸਾਹਿਬ ਦੇ ਦੌਰ ਦੇ ਵਿੱਚ ਬੜੇ ਕਰੀਬ ਆਏ ਨੇ। ਮਨਮੋਹਨ ਸਿੰਘ ਜੀ ਤਾਂ ਆਪਣੇ 10 ਸਾਲ ਦੇ ਟੈਨਿਊਰ 'ਚ ਪਾਕਿਸਤਾਨ ਗਏ ਨਹੀਂ, ਨੋਟ ਈਵਨ ਵੰਸ, ਇੱਕ ਵਾਰ ਵੀ ਨਹੀਂ ਗਏ। ਅਤੇ ਮੋਦੀ ਸਾਹਿਬ ਉੱਥੇ ਅਫਗਾਨਿਸਤਾਨ ਗਏ ਹੋਏ, ਵਾਪਸ ਉਹਨਾਂ ਨੇ ਉੱਥੇ ਕਾਬੁਲ ਸੀਗੇ, ਵਾਪਸ ਉਹਨਾਂ ਨੇ, ਠੀਕ ਹੈ ਜੀ, ਇੱਥੋਂ ਉਹਨਾਂ ਦੇ ਨਵਾਜ਼ ਸ਼ਰੀਫ ਉਹਨਾਂ ਦੀ ਜਿਹੜੀ ਦੋਹਤੀ ਸੀਗੀ, ਲੜਕੀ ਦੀ ਜਿਹੜੀ ਮੈਰਿਜ ਸੀਗੀ ਉੱਥੇ ਉਹ ਅਟੈਂਡ ਕਰਨ ਪਹੁੰਚ ਗਏ। ਵਾਜਪੇਈ ਸਾਹਿਬ ਪਾਕਿਸਤਾਨ ਗਏ ਸੀ, ਜੇ ਤੁਹਾਨੂੰ ਯਾਦ ਹੋਏ ਕਿ ਨਵਾਜ਼ ਸ਼ਰੀਫ ਸਾਹਿਬ ਨੇ ਕਿਹਾ ਕਿ ਲਾਹੌਰ ਤੋਂ ਬੱਸ ਚਲਾਵਾਂਗੇ ਦਿੱਲੀ ਲਾਹੌਰ, ਅਤੇ ਵਾਜਪੇਈ ਸਾਹਿਬ ਨੇ ਕਦਮ ਹੋਰ ਅੱਗੇ ਵਧਾਉਂਦੇ ਕਿਹਾ ਜੀ ਬੱਸ ਕੀ ਚਲਾਉਣੀ, ਅਸੀਂ ਵਾਹਗਾ ਬਾਰਡਰ ਤੋਂ ਮੈਂ ਬੱਸ ਦੇ ਵਿੱਚ, ਪ੍ਰਧਾਨ ਮੰਤਰੀ ਵਾਜਪੇਈ ਸਾਹਿਬ ਆਪ ਬੱਸ 'ਚ ਬੈਠ ਕੇ ਚਲੇ ਗਏ। ਸੋ ਬੀਜੇਪੀ ਦੇ ਟਾਈਮ ਦੇ ਉੱਤੇ ਪ੍ਰਧਾਨ ਮੰਤਰੀ ਜਾਂਦੇ ਆਉਂਦੇ ਰਹੇ ਨੇ, ਪਹਿਲਾਂ ਵੀ ਵਾਜਪੇਈ ਸਾਹਿਬ ਔਰ ਹੁਣ ਵੀ ਬੀਜੇਪੀ ਦੇ ਟਾਈਮ 'ਤੇ। ਕਾਂਗਰਸ ਦੇ ਟਾਈਮ 'ਤੇ ਤਾਂ ਗਏ ਨਹੀਂ, 10 ਸਾਲ ਉੱਥੇ ਗਏ ਨਹੀਂ। ਸੋ ਚਾਂਸਿਸ ਮੇਰੇ ਖਿਆਲ ਦੇ ਨਾਲ ਜ਼ਿਆਦਾ ਹੈਗੇ ਨੇ, ਕਿਉਂਕਿ ਇਮਰਾਨ ਖਾਨ ਹੁਣਾਂ ਨੂੰ ਫਰੀ ਹੈਂਡ ਹੋਏਗਾ। ਮਿਲਟਰੀ ਕਹੇਗੀ ਜੀ ਜੇ ਅਸੀਂ ਇੰਡੀਆ ਦੇ ਨਾਲ ਗੱਲ ਕਰਨੀ ਹੈ ਤਾਂ ਅਸੀਂ ਆਪਣੀ ਟਰਮਸ 'ਤੇ ਕਰਾਂਗੇ, ਉਹ ਜ਼ਰਦਾਰੀ ਸਾਹਿਬ ਨਹੀਂ ਕਰ ਸਕਦੇ। ਜ਼ਰਦਾਰੀ ਸਾਹਿਬ ਇੰਡੀਆ ਆਏ, ਜ਼ਰਦਾਰੀ ਸਾਹਿਬ ਨੇ ਨਿਊਕਲੀਅਰ ਵੈਪਨ ਦੇ ਉੱਤੇ ਬਿਆਨ ਦਿੱਤਾ, 2008 ਸਪਟੰਬਰ ਦੀ ਮੈਂ ਗੱਲ ਕਰ ਰਿਹਾ, 2008 ਸਪਟੰਬਰ ਜ਼ਰਦਾਰੀ ਸਾਹਿਬ ਨੇ ਇੰਡੀਆ 'ਚ ਬਿਆਨ ਦੇ ਦਿੱਤਾ ਕਿ ਨੋ ਫਸਟ ਯੂਜ਼ ਪਾਲਿਸੀ, ਠੀਕ ਹੈ ਜੀ ਅਸੀਂ ਮੰਨ ਲਾਂਗੇ। ਹਾਲਾਂਕਿ ਉਹਨਾਂ ਦੀ ਪਾਕਿਸਤਾਨ ਦੀ ਪਾਲਿਸੀ ਨਹੀਂ ਸੀਗੀ, ਨਾਲ ਹੀ ਅਟੈਕ ਹੋ ਗਿਆ ਉੱਥੇ, ਡਿਸੰਬਰ ਦੇ ਵਿੱਚ 2008 ਦੇ ਵਿੱਚ ਉੱਥੇ ਅਟੈਕ ਹੋ ਗਿਆ, ਠੀਕ ਹੈ ਜੀ। ਉਹ ਇਸ ਲਈ ਹੋਇਆ ਕਿਉਂਕਿ ਜ਼ਰਦਾਰੀ ਸਾਹਿਬ ਇੰਡੀਆ 'ਚ ਬਿਆਨ ਦੇ ਰਹੇ ਸੀ, ਉਹਨਾਂ ਨੇ ਕਿਹਾ ਜੀ ਜਨਾਬ ਤੁਸੀਂ ਆਪਣੇ ਹਿਸਾਬ ਦੇ ਨਾਲ ਕਿਸ ਤਰ੍ਹਾਂ ਇਹ ਗੱਲਾਂ ਕਰ ਸਕਦੇ ਹੋ। ਨਵਾਜ਼ ਸ਼ਰੀਫ ਸਾਹਿਬ ਜਦ ਰਿਲੇਸ਼ਨ ਵਧੀਆ ਕਰਨਾ ਚਾਹਿਆ ਉਹਨਾਂ ਨੂੰ ਨਹੀਂ ਕਰਨ ਦਿੱਤਾ, ਹੁਣ ਪਹਿਲਾਂ ਮੁਸ਼ਰਫ ਸਾਹਿਬ ਕੋਲ ਇਖਤਿਆਰ ਸੀਗਾ। ਮੈਨੂੰ ਲੱਗਦਾ ਹੈ ਕਿ ਥੋੜ੍ਹਾ ਜਿਹਾ ਐਸਾ ਜਿਹੜੀ ਫਰੀ ਹੈਂਡ ਹੈ ਉਹ ਸ਼ਾਇਦ ਇਮਰਾਨ ਖਾਨ ਸਾਹਿਬ ਨੂੰ ਮਿਲ ਸਕਦਾ ਹੈ ਇਸਟੈਬਲਿਸ਼ਮੈਂਟ ਵੱਲੋਂ। ਦੂਸਰੀ ਗੱਲ ਜਿਹੜੀ ਤੁਸੀਂ ਕਰ ਰਹੇ ਹੋ ਕਿ ਉੱਥੇ ਕੋਈ ਆਰਮੀ ਦੇ ਵਾਸਤੇ ਖੁੱਲ੍ਹ ਕੇ ਸਵਾਲ ਨਹੀਂ ਖੜੇ ਕਰਦਾ, ਸਰ ਉਹ ਦੌਰ ਹੁਣ ਨਿਕਲ ਚੁੱਕਾ, ਹੁਣ ਬੜਾ ਖੁੱਲ੍ਹ ਕੇ ਉੱਥੇ ਗੱਲ ਕਰਦੇ ਨੇ। ਔਰ ਮੈਂ ਬੜੇ ਸਾਰੇ ਨਾਮ ਲੈ ਸਕਦਾ, ਹਮਿਦ ਮੀਰ ਦੇ ਗੋਲੀਆਂ ਲੱਗੀਆਂ ਨੇ ਫਿਰ ਵੀ ਉਹ ਵਾਪਸ ਆ ਗਏ ਨੇ, ਠੀਕ ਹੈ ਜੀ। ਸਿਰਲ ਅਲਮੀਡਾ ਨੇ ਸਟੋਰੀ ਲਿਖੀ, ਡੌਨ ਲੀਕਸ ਸਿਰਲ ਅਲਮੀਡਾ ਨੇ ਲਿਖੀ ਸਟੋਰੀ ਔਰ ਖੁੱਲ੍ਹ ਕੇ ਉਹਨਾਂ ਨੇ ਬੜੀ ਖੁੱਲ੍ਹ ਕੇ ਇਸਟੈਬਲਿਸ਼ਮੈਂਟ ਦੀ ਗੱਲ ਕੀਤੀ ਔਰ ਉਹਨਾਂ ਨੇ ਖੁੱਲ੍ਹ ਕੇ ਸਾਰੀ ਡੌਨ ਲੀਕਸ ਦੇ ਵਿੱਚ ਜਿਹੜੀ ਸਟੋਰੀ ਬਾਹਰ ਆਈ ਹੈ ਉਹਨਾਂ ਨੇ ਖੁੱਲ੍ਹ ਕੇ ਲਿਖ ਦਿੱਤਾ ਸਿਰਲ ਅਲਮੀਡਾ ਨੇ ਕਿ ਜੀ ਇਹ ਇਸਟੈਬਲਿਸ਼ਮੈਂਟ ਕਰ ਰਹੀ ਆ ਸਾਰਾ ਕੁਛ ਹੈ। ਸੋ ਮੀਡੀਆ ਜਿਹੜਾ ਹੈ ਉਹ ਠੀਕ ਹੈ, ਉਹਨਾਂ ਨੂੰ ਹਰਾਸ ਕੀਤਾ ਜਾਂਦਾ ਹੈ, ਸਾਰਾ ਕੁਛ ਹੁੰਦਾ, ਪ੍ਰੈਸ਼ਰ ਵੀ ਹੁੰਦਾ ਮੀਡੀਆ 'ਤੇ, ਪਰ ਜਿਹੜੇ ਜਰਨਲਿਸਟ ਨੇ, ਜਿਹੜੇ ਪੱਤਰਕਾਰ ਨੇ, ਹੋ ਸਕਦਾ ਓਨਰਸ਼ਿਪ ਲੈਵਲ ਦੇ ਉੱਤੇ ਪ੍ਰੈਸ਼ਰ ਵੀ ਹੁੰਦੇ ਨੇ ਔਰ ਉਹਨਾਂ ਨੇ ਬਿਜ਼ਨਸ ਵੀ ਆਪਣੇ ਚਲਾਉਣੇ ਨੇ ਸਾਰਿਆਂ ਨੇ, ਲੇਕਿਨ ਪੱਤਰਕਾਰ ਲੈਵਲ ਦੇ ਉੱਤੇ ਜਿਹੜੇ ਜਰਨਲਿਸਟ ਨੇ ਉਹ ਮੈਂ ਨਹੀਂ ਕਹਾਂਗਾ ਸਾਰੇ, ਲੇਕਿਨ ਵਾਸਟ ਮੈਜੋਰਟੀ ਜਿਹੜੇ ਬੜੇ ਮਸ਼ਹੂਰ ਨੇ ਉਹ ਕਾਫੀ ਵਧੀਆ ਕੰਮ ਵੀ ਕਰਦੇ ਨੇ। ਨੈਕਸਟ ਕਾਲ ਜੀ, ਚੈਨਲ ਵਾਈ ਦੇ ਤੁਹਾਡਾ ਸਵਾਗਤ ਹੈ। ਹੈਲੋ,
ਜੀ ਸਰ ਤੁਸੀਂ ਆਉਂਦੇ ਰਹੋ ਜੀ ਮੈਂ ਪੁਰਸ਼ੋਤਮ ਬੋਲ ਰਿਹਾ ਹਾਂ ਜੀ ਪੁਰਸ਼ੋਤਮ ਜੀ ਪਲੀਜ਼ ਗੋ ਅਹੈਡ ਸਰ ਕੀ ਕਹਿਣਾ ਚਾਹੋਗੇ ਜਦੋਂ ਜੀ ਮੈਂ ਇਮਰਾਨ ਖਾਨ ਉਹਨਾਂ ਦੀ ਜਿਹੜੀ ਉਹਦੀ ਸਪੀਚ ਦਿੱਤੀ ਉਹ ਵੀ ਦੇਖੀ ਉਹਨਾਂ ਨੇ ਬਾਕੀ ਸੋਚੇ ਦਾ ਨਾਮ ਲਿਆ ਇਰਾਨ ਦਾ ਨਾਮ ਲਿਆ ਅਫਗਾਨਿਸਤਾਨ ਦਾ ਨਾਮ ਲਿਆ ਜਦੋਂ ਇੰਡੀਆ ਦਾ ਨਾਮ ਲਿਆ ਜੀ ਇੰਡੀਆ ਦੇ ਨਾਲ ਰਿਲੇਸ਼ਨ ਦੀ ਗੱਲ ਬਾਅਦ ਕੀਤੀ ਤੇ ਕਸ਼ਮੀਰ ਦੀ ਗੱਲ ਪਹਿਲਾਂ ਕੀਤੀ ਜੀ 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 ਇਹ ਤਾਂ ਆਪਾਂ ਮਤਲਬ ਕਿ ਸੋਚ ਸਕਦੇ ਹਾਂ ਕਿ ਪਾਕਿਸਤਾਨੀ ਪੋਲਿਟਿਕਸ ਵਿਦਆਊਟ ਕਸ਼ਮੀਰ ਇਸ਼ੂ ਰਾਈਜ਼ ਕੀਤੇ ਤੋਂ ਬਿਨਾਂ ਉਹ ਸਰਵਾਈਵ ਨਹੀਂ ਕਰ ਸਕਦਾ ਜੀ ਜੀ ਦੂਜਾ ਮੈਂ ਸੇਮ ਡੇ ਜਦੋਂ ਮੁਸ਼ਰਫ ਦੀ ਇੰਟਰਵਿਊ ਦੇਖੀ ਅੱਜ ਤੱਕ ਤੇ ਜੀ ਉਹਦੇ ਵਿੱਚ ਕੁਐਸਚਨ ਪੁੱਛਿਆ ਗਿਆ ਸੀ ਕਿ ਜੇ ਇੰਡੀਆ ਪਾਕਿਸਤਾਨ ਦੇ ਰਿਲੇਸ਼ਨ ਨੂੰ ਜੇ ਅੱਗੇ ਵਧਾਉਣਾ ਤਾਂ ਸਭ ਤੋਂ ਪਹਿਲਾਂ ਜਿਹੜਾ ਮਸਲਾ ਆਇਆ ਸੀ ਟੈਰਰਿਜ਼ਮ ਦੇ ਅਗੇਂਸਟ ਮਤਲਬ ਕਿ ਪਾਕਿਸਤਾਨ ਵੱਲੋਂ ਟੈਰਰਿਸਟ ਦੇ ਅਗੇਂਸਟ ਖੜੇ ਹੋਣ ਦਾ ਜੀ ਜੀ ਤੇ ਜਨਰਲ ਮੁਸ਼ਰਫ ਨੂੰ ਕਹਿੰਦੇ ਤੇ ਉਹ ਕਹਿੰਦੇ ਕਿ ਤੁਸੀਂ ਹਾਫਿਜ਼ ਸਈਦ ਨੂੰ ਤੁਸੀਂ ਟੈਰਰਿਸਟ ਮੰਨਦੇ ਜੀ ਜਨਤਾ ਨੇ ਹਾਫਿਜ਼ ਸਈਦ ਦੀ ਪਾਰਟੀ ਨੂੰ ਇੱਕ ਵੀ ਸੀਟ ਨਹੀਂ ਦਿੱਤੀ ਹੈਗੀ ਤੇ ਲੇਕਿਨ ਜਨਤਾ ਤਾਂ ਉਹਨੂੰ ਮੰਨਦੀ ਹੈ ਤੇ ਉਹ ਕਹਿੰਦਾ ਕਿ ਜਨਰਲ ਮੁਸ਼ਰਫ ਕਹਿ ਰਿਹਾ ਕਿ ਲਸ਼ਕਰ ਏ ਤੈਬਾ ਹਾਫਿਜ਼ ਸਈਦ ਸਾਡੇ ਵੱਲੋਂ ਮੁਜਾਹਦੀਨ ਨੇ ਅਸੀਂ ਉਹਨਾਂ ਨੂੰ ਟੈਰਰਿਸਟ ਦੇ ਉਹ ਕਹਿੰਦਾ ਜਿਹੜੇ ਪਸ਼ਾਵਰ ਵਿੱਚ ਅਟੈਕ ਹੋਇਆ ਉਹ ਕਹਿੰਦੇ ਇੰਡੀਆ ਕਰਾ ਰਿਹਾ ਉਹ ਟੈਰਰਿਸਟ ਨੇ ਠੀਕ ਹੈ ਇਹ ਜਿਹੜੀ ਪੋਲਿਸੀ ਹੈ ਇਹ ਇਸ ਕਰੀਅਰ ਪੋਲਿਸੀ ਮਤਲਬ ਕਿ ਦਿਖਾ ਰਹੀ ਹੈ ਕਿ ਮਿਲਟਰੀ ਦੀ ਜੋ ਮਿਲਟਰੀ ਰਜੀਮ ਆ ਜੋ ਇਮਰਾਨ ਖਾਨ ਦੇ ਪਿੱਛੇ ਇਹ ਤਾਂ ਸਭ ਨੂੰ ਪਤਾ ਹੀ ਹੈ ਵੀ ਚਾਹੇ ਉਹ ਇਲੈਕਸ਼ਨ ਜਿੱਤ ਕੇ ਵੀ ਆਏ ਨੇ ਲੇਕਿਨ ਮੈਂ ਇਲੈਕਸ਼ਨ ਤੋਂ ਪਹਿਲਾਂ ਪਾਕਿਸਤਾਨ ਦਾ ਇੱਕ ਚੈਨਲ ਦੇਖ ਰਿਹਾ ਸੀ ਉਹ ਕਹਿੰਦੇ ਆਰਮੀ ਇੱਦਾਂ ਨਹੀਂ ਕਰਦੀ ਕਿ ਵੋਟਾਂ ਨੂੰ ਰਿਗਡ ਕਰਾਏ ਆਰਮੀ ਅਨਾਊਂਸਮੈਂਟ ਸਿੱਧੀ ਕਰਦੀ ਹੈ ਕਿ ਆਹ ਜਿੱਤ ਗਿਆ ਆਹ ਹੋ ਗਿਆ ਆਹ ਹੋ ਗਿਆ ਹਾਂਜੀ ਜੀ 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 ਇਸ ਸਿਨੈਰੀਓ ਦੇ ਵਿੱਚ ਜੇ ਮਿਲਟਰੀ ਉਹਦੇ ਪਿੱਛੇ ਹੈਗੀ ਹੈ ਤੇ ਇੰਡੀਆ ਪਾਕਿਸਤਾਨ ਦੇ ਰਿਲੇਸ਼ਨ ਨੂੰ ਕਿਸ ਤਰ੍ਹਾਂ ਬੈਲੈਂਸ ਕਰਕੇ ਚੱਲਣਗੇ ਇਹਦੇ ਉੱਪਰ ਜਰਾ ਕਮੈਂਟ ਕਰਨਾ ਥੈਂਕ ਯੂ ਠੀਕ ਹੈ ਜੀ ਥੈਂਕ ਯੂ ਜੀ ਦੇਖੋ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਹੈ ਕਿ ਜਿਹੜੀ ਤੁਸੀਂ ਗੱਲ ਕੀਤੀ ਹੈ ਜਨਰਲ ਮੁਸ਼ਰਫ ਹੁਣਾਂ ਦਾ ਇੰਟਰਵਿਊ ਮੈਂ ਵੀ ਦੇਖਿਆ ਤੁਸੀਂ ਵੀ ਜ਼ਰੂਰ ਦੇਖਿਆ ਹੋਏਗਾ ਉਹਦੇ ਵਿੱਚ ਉਹਨਾਂ ਨੇ ਅਸਲ 'ਚ ਕੀ ਹੈ ਜਨਰਲ ਮੁਸ਼ਰਫ ਵੀ ਕਨਫਿਊਜ਼ ਨੇ ਜਨਰਲ ਮੁਸ਼ਰਫ ਉਹ ਸ਼ਖਸ ਨੇ ਜਿਨ੍ਹਾਂ ਨੇ ਕਿ ਹੀ ਵਾਜ਼ ਦਾ ਮੇਨ ਆਰਕੀਟੈਕਟ ਜੇ ਚਾਰ ਪੰਜ ਕਿਸੇ ਬੰਦਿਆਂ ਨੂੰ ਪਤਾ ਸੀਗਾ ਸਭ ਤੋਂ ਪਹਿਲਾਂ ਚਾਰ ਜਾਂ ਪੰਜ ਬੰਦਿਆਂ ਨੂੰ ਪਤਾ ਸੀਗਾ ਕਾਰਗਿਲ ਅਟੈਕ ਦੇ ਬਾਰੇ ਤਾਂ ਉਹਦੇ ਵਿੱਚ ਜਨਰਲ ਮੁਸ਼ਰਫ ਮੇਨ ਆਰਕੀਟੈਕਟ ਸੀਗੇ ਲੀਡਰ ਸੀਗੇ ਉਹਨਾਂ ਚਾਰ ਪੰਜ ਬੰਦਿਆਂ ਦੇ ਲੀਡਰ ਸੀਗੇ ਉਹ ਜਨਰਲ ਮੁਸ਼ਰਫ ਉਹਨਾਂ ਨੇ ਕਾਰਗਿਲ ਅਟੈਕ ਆਰਕੀਟੈਕਟ ਕੀਤਾ ਔਰ ਫਿਰ ਜਦੋਂ ਨਾਲ ਹੀ ਪਾਵਰ ਦੇ ਵਿੱਚ ਆਏ ਤਾਂ ਉਸ ਤੋਂ ਬਾਅਦ ਇੰਡੀਆ ਦੇ ਨਾਲ ਦੋਸਤਾਨਾ ਤਾਲੁਕਾਤ ਸ਼ੁਰੂ ਕਰ ਦਿੱਤੇ ਸੋ ਉਹਨਾਂ ਦੀ ਸੋਚ ਦੇ ਵਿੱਚ ਪਰਿਵਰਤਨ ਆ ਗਿਆ ਕਿਉਂਕਿ ਉਹਨੂੰ ਪਤਾ ਸੀਗਾ ਕਿ ਹੁਣ ਮੈਂ ਉਹ ਸਭ ਕੁਝ ਨਹੀਂ ਕਰ ਸਕਦਾ ਜੋ ਮੈਂ ਉਸ ਵੇਲੇ ਕਰ ਰਿਹਾ ਸੀ ਜਨਰਲ ਮੁਸ਼ਰਫ ਹੁਣਾਂ ਨੇ ਇੱਕ ਦੌਰ ਐਸਾ ਸੀਗਾ ਕਿ ਜਦੋਂ ਉਹਨਾਂ ਨੇ ਠੀਕ ਹੈ ਆਰਮੀ ਦੇ ਵਿੱਚ ਸੀਗੇ ਉਹਨਾਂ ਨੇ ਸਪੋਰਟ ਕੀਤੀ ਜੋ ਕੁਛ ਅਫਗਾਨਿਸਤਾਨ ਦੇ ਵਿੱਚ ਜੋ ਜਿਹਾਦ ਦੇ ਨਾਂ ਦੇ ਉੱਤੇ ਜੋ ਕੁਛ ਉੱਥੇ ਟੈਰਰਿਜ਼ਮ ਵੀ ਫੈਲਾਇਆ ਗਿਆ ਬੜਾ ਕੁਛ ਉੱਥੇ ਕੀਤਾ ਗਿਆ ਉਹੀ ਜਨਰਲ ਮੁਸ਼ਰਫ ਹੁਣਾਂ ਨੇ ਲਾਲ ਮਸਜਿਦ ਦੇ ਉੱਤੇ ਅਟੈਕ ਵੀ ਕੀਤਾ ਜਨਰਲ ਮੁਸ਼ਰਫ ਉਹਨਾਂ ਦੇ ਟਾਈਮ ਦੇ ਉੱਤੇ ਲਾਲ ਮਸਜਿਦ 'ਤੇ ਅਟੈਕ ਹੋਇਆ ਉਹੀ ਜਨਰਲ ਮੁਸ਼ਰਫ ਦੇ ਉੱਤੇ ਅਟੈਕ ਟੈਰਰਿਸਟ ਦੁਆਰਾ ਕੀਤਾ ਗਿਆ ਜੇ ਤੁਹਾਨੂੰ ਯਾਦ ਹੋਏ ਕਿ ਬੰਬ ਅਟੈਕ ਜਨਰਲ ਮੁਸ਼ਰਫ ਦੇ ਉੱਤੇ ਹੋਇਆ ਠੀਕ ਹੈ ਔਰ ਜਨਰਲ ਮੁਸ਼ਰਫ ਹੁਣਾਂ ਦਾ ਜਿਹੜਾ ਬਚਾਵ ਹੋਇਆ ਮੈਂ ਇੱਥੇ ਤੁਹਾਨੂੰ ਇਹ ਵੀ ਗੱਲ ਦੱਸ ਦਵਾਂ ਕਿ ਇਹ ਵੀ ਕਿਹਾ ਜਾਂਦਾ ਕਿ ਜਨਰਲ ਮੁਸ਼ਰਫ ਹੁਣੇ ਜਿਹੜੇ ਬਚੇ ਨੇ ਉਹ ਇੰਡੀਅਨ ਇੰਟੈਲੀਜੈਂਸ ਏਜੰਸੀ ਰੋ ਉਹਨਾਂ ਨੇ ਇਨਫੋਰਮੇਸ਼ਨ ਪਾਕਿਸਤਾਨ ਦੀ ਇੰਟੈਲੀਜੈਂਸ ਏਜੰਸੀ ਨਾਲ ਸ਼ੇਅਰ ਕੀਤੀ ਸੀਗੀ ISI ਦੇ ਨਾਲ ਔਰ ਉਸ ਤੋਂ ਬਾਅਦ ਜਨਰਲ ਮੁਸ਼ਰਫ ਉਹਨਾਂ ਦੇ ਜਿਹੜਾ ਅਟੈਕ ਹੈ ਉਹ ਬਚ ਸਕਿਆ ਠੀਕ ਹੈ ਸੋ ਇਸ ਕਾਰਨ ਇਹ ਵੀ ਜਨਰਲ ਮੁਸ਼ਰਫ ਉਹਨਾਂ ਨੂੰ ਬਚਾਇਆ ਕਿ ਨੇ ਇੰਡੀਅਨ ਇੰਟੈਲੀਜੈਂਸ ਏਜੰਸੀ ਨੇ ਉਸ ਅਟੈਕ ਤੋਂ ਔਰ ਜਨਰਲ ਮੁਸ਼ਰਫ ਹੁਣਾਂ ਦੇ ਲਈ ਵੀ ਹੁਣ ਇਹ ਗੱਲ ਕਹਿਣਾ ਹੁਣ ਜਿਸ ਤਰ੍ਹਾਂ ਤੁਸੀਂ ਗੱਲ ਕਹੋਗੇ ਹਾਫਿਜ਼ ਸਈਦ ਤੁਸੀਂ ਆਪ ਠੀਕ ਕਿਹਾ ਉਹਨਾਂ ਨੇ ਪਾਰਟੀ ਬਣਾਈ ਸੀ ਇੱਕ ਸੀਟ ਨਹੀਂ ਮਿਲੀ ਡੱਬੇ ਉਹਨਾਂ ਦੇ ਖਾਲੀ ਨਿਕਲੇ ਠੀਕ ਹੈ ਕੋਈ ਤੁਸੀਂ ਸੀਟ ਦੇਖ ਲਓ ਕੋਈ ਪ੍ਰੋਵਿੰਸ਼ੀਅਲ ਲੈਵਲ ਦੇ ਇਲੈਕਸ਼ਨ ਦੇ ਵਿੱਚ ਸੀਟ ਨਹੀਂ ਕੋਈ ਫੈਡਰਲ ਲੈਵਲ 'ਤੇ ਕੋਈ ਸੀਟ ਉਹਨਾਂ ਨੂੰ ਕੋਈ ਉਹਨਾਂ ਨੂੰ ਨਹੀਂ ਮਿਲੀ ਔਰ ਦੂਸਰਾ ਜਿਹੜਾ ਬੜਾ ਇੰਪੋਰਟੈਂਟ ਪੁਆਇੰਟ ਇੱਥੇ ਇਹ ਹੈਗਾ ਹੈ ਕਿ ਜਨਰਲ ਮੁਸ਼ਰਫ ਇਸ ਵੇਲੇ ਬਾਹਰ ਬੈਠੇ ਨੇ ਉਹਨਾਂ ਦੇ ਉੱਤੇ ਤਾਂ ਖੁਦ ਦੇਸ਼ ਦਰੋਹ ਦਾ ਮੈਨੂੰ ਨਹੀਂ ਯਾਦ ਨਹੀਂ ਪੈਂਦਾ ਸੰਬੜੀ ਕੈਨ ਕਰੈਕਟ ਮੀ ਇਫ ਆਈ ਐਮ ਰੋਂਗ ਕਿ ਮੈਨੂੰ ਯਾਦ ਨਹੀਂ ਪੈਂਦਾ ਕਿ ਪਾਕਿਸਤਾਨ ਦੇ ਕਿਸੇ ਵੀ ਜਨਰਲ ਦੇ ਉੱਤੇ ਦੇਸ਼ ਦਰੋਹ ਦਾ ਟ੍ਰੇਟਰ ਦਾ ਮੁਕੱਦਮਾ ਚੱਲਿਆ ਹੋਵੇ ਇਸ ਤੋਂ ਇਲਾਵਾ ਆਏ ਤੋਂ ਵੱਧ ਸੰਪੱਤੀ ਦੇ ਮਾਮਲੇ ਹੋਰ ਕਈ ਸਾਰੇ ਕੇਸਿਸ ਉਹਨਾਂ ਦੇ ਉੱਤੇ ਚੱਲ ਰਹੇ ਨੇ ਔਰ ਇਸ ਵੇਲੇ ਉਹ ਵਾਪਸ ਨਹੀਂ ਆ ਰਹੇ ਉਹ ਕਹਿ ਕੇ ਗਏ ਸੀ ਕਿ ਮੈਂ ਵਾਪਸ ਆਵਾਂਗਾ ਔਰ ਇਸ ਵੇਲੇ ਵਾਪਸ ਨਹੀਂ ਆ ਰਹੇ ਸੋ ਜਨਰਲ ਮੁਸ਼ਰਫ ਉਹਨਾਂ ਦੇ ਜਿਹੜੇ ਬਿਆਨ ਨੇ ਮੈਂ ਫਿਲਹਾਲ ਉਹਨਾਂ ਨੂੰ ਬਹੁਤ ਇੱਜ਼ਤ ਸੁਣਦਾ ਹੈ ਉਹਨਾਂ ਦੇ ਇੰਟਰਵਿਊ ਪਰ ਬਹੁਤ ਹੀ ਜ਼ਿਆਦਾ ਸੀਰੀਅਸਲੀ ਨਹੀਂ ਲੈਂਦਾ ਔਰ ਇੱਕ ਚੀਜ਼ ਹੋਰ ਹੈ ਕਿ ਜਨਰਲ ਮੁਸ਼ਰਫ ਸਾਹਿਬ ਕੋਲ ਇਸ ਵੇਲੇ ਕੋਈ ਬਹੁਤੀ ਪਾਵਰ ਵੀ ਨਹੀਂ ਹੈ ਪਲੀਜ਼ ਯੋਰ ਕਮੈਂਟਸ ਬਿਲਕੁਲ ਜਦੋਂ ਜੀ ਆਈ ਥਿੰਕ ਜਦ ਨਵਾਜ਼ ਸ਼ਰੀਫ ਪ੍ਰਾਈਮ ਮਿਨਿਸਟਰ ਸੀ ਜਦ ਕਾਰਗਿਲ ਹੋਇਆ ਉਹਦੇ ਬਾਅਦ ਇਹਨਾਂ ਨੇ ਪਾਵਰ ਲੈ ਲਿੱਤਾ ਅਤੇ ਆਈ ਥਿੰਕ ਐਜ਼ ਪਰ ਹਿਜ਼ ਫੋਰਨ ਮਿਨਿਸਟਰ ਜਿਹੜੇ ਕਸੂਰੀ ਫੋਰਨ ਮਿਨਿਸਟਰ ਸੀ ਉਹਨਾਂ ਨੇ ਜਿਹੜੀ ਬੁੱਕ ਲਿਖੀ ਹੈ ਉਹਦੇ ਵਿੱਚ ਵੀ ਉਹਨਾਂ ਨੇ ਕਲੀਅਰ ਕੀਤਾ ਹੈਗਾ ਕਿ ਵੀ ਵਰ ਵੈਰੀ ਕਲੋਜ਼ ਟੂ ਅ ਸੈਟਲਮੈਂਟ ਆਫ ਕਸ਼ਮੀਰ ਬਿਲਕੁਲ ਅਤੇ ਆਈ ਥਿੰਕ ਵਾਟ ਐਵਰ ਦ ਪਾਕਿਸਤਾਨੀ ਪੋਲੀਟਿਕਸ ਇਜ਼ ਔਰ ਵਾਜ਼ ਇਨ ਦੈਟ ਐਰਾ ਵੀ ਆਲਸੋ ਹੈਵ ਟੂ ਰਿਮੈਂਬਰ ਦੈਟ ਵਾਜ਼ ਦ ਮੋਸਟ ਪੀਸਫੁਲ ਐਰਾ ਆਫਟਰ ਕਰਗਿਲ ਵਾਰ ਬਿਟਵੀਨ ਇੰਡੀਆ ਐਂਡ ਪਾਕਿਸਤਾਨ
ਤੇ ਆਲ ਆਫ ਅ ਸਡਨ ਵੈਨ ਹੀ ਵੈਂਟ ਆਫ ਦ ਪਾਵਰ ਐਂਡ ਦੈਨ ਆਲ ਆਫ ਅ ਸਡਨ ਯੂ ਹੈਡ ਅ ਨਿਊ ਗਵਰਨਮੈਂਟ ਇਨ ਪਾਕਿਸਤਾਨ ਐਂਡ ਦੇ ਸਟਾਰਟਡ ਅਗੇਨ ਤੇ ਇਟਸ ਵੈਰੀ ਡਿਫੀਕਲਟ ਤੇ ਐਟ ਦ ਐਂਡ ਆਫ ਦ ਡੇ ਦ ਕ੍ਰਕਸ ਆਫ ਦ ਮੈਟਰ ਇਜ਼ ਦੈਟ ਆਰਮੀ ਹੈਜ਼ ਕੰਟਰੋਲ ਓਵਰ ਦ ਫੋਰਨ ਪਾਲਿਸੀ ਆਫ ਪਾਕਿਸਤਾਨ ਦ ਇਲੈਕਟਿਡ ਗਵਰਨਮੈਂਟ ਡਜ਼ ਨਾਟ ਹੈਵ ਸੋ ਮਚ ਲੈਵਰੇਜ on issues of foreign policy and relationship with India. Army will always play its cards. Unless and until Prime Minister of Pakistan and government of Pakistan and Army are not on the same page, I don't see relationships changing or improving. They will remain the way they are. Theek hai, gallan bata hongiyan, phir tu secretary level talk shuru ho jaangiyan, you will give hope to people, but till the time those major issues are not resolved between the two countries, I'm afraid the relationships will remain the way they are. ਠੀਕ ਹੈ ਜੀ ਔਰ ਇੱਕ ਚੀਜ਼ ਹੋਰ ਅਸੀਂ ਇੱਥੇ ਜ਼ਰੂਰ ਜ਼ਿਕਰ ਕਰਨਾ ਚਾਹਾਂਗੇ ਕਿ ਯੂ ਨੋ ਵਟ ਲੀਡਰਸ ਜਿਹੜੇ ਨੇ ਉਹ ਕਿਸ ਟਾਈਮ ਕੀ ਐਕਸ਼ਨ ਲੈ ਲੈਣ ਇਹਦਾ ਕੋਈ ਪਤਾ ਨਹੀਂ ਹੁੰਦਾ ਮੈਨੂੰ ਯਾਦ ਹੈ ਕਿ ਇੱਕ ਟਾਈਮ ਦੇ ਉੱਤੇ ਜਦੋਂ ਬੇਨਜ਼ੀਰ ਭੁੱਟੋ ਸਾਹਿਬ ਔਰ ਰਾਜੀਵ ਗਾਂਧੀ ਉਹਨਾਂ ਦੀ ਮੀਟਿੰਗ ਹੋਈ ਅਤੇ ਉਹ ਉਸ ਮੀਟਿੰਗ ਦੇ ਵਿੱਚ ਵੀ ਕੋਈ ਮੌਜੂਦ ਨਹੀਂ ਸੀਗਾ ਹੁਣ ਉਸ ਮੀਟਿੰਗ ਦੇ ਵਿੱਚ ਕੀ ਕੁਛ ਹੋਇਆ ਕਿਉਂਕਿ ਜਿਸ ਤਰ੍ਹਾਂ ਡੋਨਲਡ ਟਰੰਪ ਔਰ ਵਲਾਦਮੀਰ ਪੁਤਿਨ ਹੋਣਾ ਦੀ ਹੁਣੇ ਰੀਸੈਂਟ ਮੀਟਿੰਗ ਹੋਈ ਉਹਦੇ ਵਿੱਚ ਸਿਰਫ ਇੱਕ ਇੰਟਰਪ੍ਰੇਟਰ ਮੌਜੂਦ ਸੀਗਾ ਅੱਛਾ ਹੁਣ ਗੱਲਾਂ ਹੋ ਰਹੀਆਂ ਕਿ ਜੀ ਇੰਟਰਪ੍ਰੇਟਰ ਨੂੰ ਉਹਨੂੰ ਕਾਂਗਰਸ ਦੇ ਸਾਹਮਣੇ ਉਹਨੂੰ ਪੇਸ਼ ਕੀਤਾ ਜਾਵੇ ਉਹਨੂੰ ਨੋਟਿਸ ਦਿੱਤਾ ਜਾਵੇ ਕਿ ਆ ਕੇ ਜੋ ਗੱਲਬਾਤ ਹੋਈ ਹੈ ਸਾਰੀ ਤੁਸੀਂ ਸਾਂਝੀ ਕਰੋ ਆਈ ਡਾਊਟ ਇੰਟਰਪ੍ਰੇਟਰ ਉਹ ਕਰ ਸਕੇਗਾ ਲੇਕਿਨ ਜਦੋਂ ਦੋ ਲੀਡਰਸ ਇਕੱਲੇ ਮਿਲਦੇ ਨੇ ਉਸ ਵੇਲੇ ਅੰਦਰ ਬੜੀ ਸਾਰੀਆਂ ਚੀਜ਼ਾਂ ਹੋ ਜਾਂਦੀਆਂ ਨੇ ਜੋ ਅਸੀਂ ਗੱਲ ਜਿਸ ਤਰ੍ਹਾਂ ਮੁਸ਼ਰਫ ਸਾਹਿਬ ਔਰ ਇੰਡੀਆ ਔਰ ਪਾਕਿਸਤਾਨ ਦੇ ਪਰਸਪੈਕਟਿਵ 'ਚ ਗੱਲ ਕਰ ਰਹੇ ਸੀ ਮੈਂ ਇੱਕ ਮਿੰਟ ਲਈ ਅਮਰੀਕਾ ਦੀ ਗੱਲ ਕਰਾਂਗਾ ਸੋ ਬੜੇ ਕਿਆਸ ਰਾਈਆਂ ਲਾਈਆਂ ਜਾਂਦੀਆਂ ਨੇ ਕਿ ਵਲਾਦਮੀਰ ਪੁਤਿਨ ਔਰ ਡੋਨਲਡ ਟਰੰਪ 'ਚ ਕੀ ਹੋਇਆ ਹੋਇਆ ਉਹਦੇ ਬਾਰੇ ਬੜੀਆਂ ਸਾਰੀਆਂ ਡਿਟੇਲ ਜਾਂਦੀਆਂ ਖੈਰ ਵਿਲ ਲੀਵ ਇਟ ਫੋਰ ਸਮ ਅਦਰ ਡੇ ਉਹਦੀ ਡਿਸਕਸ਼ਨ ਵੀ ਕਰਾਂਗੇ ਬੜੀ ਇੰਟਰਸਟਿੰਗ ਡਿਸਕਸ਼ਨ ਹੈ ਲੇਕਿਨ ਮੈਂ ਵਾਪਸ ਇੰਡੀਆ ਪਾਕਿਸਤਾਨ ਦੇ ਪਰਸਪੈਕਟਿਵ 'ਚ ਆਵਾਂਗਾ ਕਿ ਜਦੋਂ ਰਾਜੀਵ ਗਾਂਧੀ ਜੀ ਔਰ ਬੇਨਜ਼ੀਰ ਭੁੱਟੋ ਸਾਹਿਬਾ ਹੋਣਾ ਦੇ ਸਾਰਕ ਸਮਿਟ ਸੀ ਉਸ ਦਰਮਿਆਨ ਦੀ ਆਪਸ ਵਿੱਚ ਦੋਨਾਂ ਦੀ ਮੀਟਿੰਗ ਹੋਈ ਸੋ ਮੀਟਿੰਗ ਦੇ ਵਿੱਚ ਉਸ ਤੋਂ ਬਾਅਦ ਕੀ ਹੋਇਆ ਕਿ ਇੰਡੀਆ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਟੈਰਰਿਜ਼ਮ ਬੜੇ ਹਾਈ ਪੁਆਇੰਟ 'ਤੇ ਸੀਗਾ ਉਸ ਵੇਲੇ ਉਸ ਤੋਂ ਬਾਅਦ ਕਾਫੀ ਸਾਰੇ ਜਿਹੜੇ ਲੋਕ ਸੀਗੇ ਕਾਫੀ ਖੜਕੂ ਮਾਰੇ ਗਏ ਕਾਫੀ ਸਾਰੇ ਜਿਹੜੇ ਟੈਰਰਿਸਟ ਨੇ ਉਹ ਮਾਰੇ ਗਏ ਬੜਾ ਕੁਝ ਹੋਇਆ ਇੱਕ ਐਲੀਗੇਸ਼ਨ ਮੈਂ ਇਹਨੂੰ ਵਰਡ ਐਲੀਗੇਸ਼ਨ ਲਗਾਂਗਾ ਕਿਉਂਕਿ ਕੁਛ ਲੋਕ ਇਹਨੂੰ ਮੰਨਦੇ ਆ ਸਹੀ ਕੁਛ ਨਹੀਂ ਮੰਨਦੇ ਇੱਕ ਐਲੀਗੇਸ਼ਨ ਇਹ ਵੀ ਲੱਗਦਾ ਰਿਹਾ ਕਿ ਉਸ ਦੌਰ ਦੇ ਵਿੱਚ ਪਾਕਿਸਤਾਨ ਨੇ ਖੁਦ ਹੀ ਲਿਸਟਾਂ ਸਪਲਾਈ ਕਰ ਦਿੱਤੀਆਂ ਵੀ ਆਹ ਸਿੱਖਾਂ ਦੀ ਲਿਸਟਾਂ ਹੈਗੀਆਂ ਨੇ ਔਰ ਆਹ ਸਿੱਖ ਜਿਹੜੇ ਨੇ ਇੱਥੇ ਇਸ ਵੇਲੇ ਹੈਗੇ ਨੇ ਸਾਡੇ ਪਾਕਿਸਤਾਨ 'ਚ ਔਰ ਇਹ ਜਾ ਰਹੇ ਨੇ ਉਹ ਇੰਡੀਆ ਨੂੰ ਉਹਨੇ ਸਪਲਾਈ ਕਰ ਦਿੱਤੀ ਇੱਕ ਇਹ ਵੀ ਐਲੀਗੇਸ਼ਨ ਲੱਗਦਾ ਰਿਹਾ ਔਰ ਉਹਦੇ ਬਦਲੇ ਕਸ਼ਮੀਰ ਕਿਉਂਕਿ ਹੁਣ ਇਮਰਾਨ ਖਾਨ ਸਾਹਿਬ ਨੇ ਵੀ ਕਸ਼ਮੀਰ ਦੀ ਗੱਲ ਕੀਤੀ ਹੈ ਉਹਦੇ ਬਦਲੇ ਰਾਜੀਵ ਗਾਂਧੀ ਹੋਣਾ ਨੇ ਕਿਤੇ ਵਾਅਦਾ ਕੀਤਾ ਸੀ ਅਸੀਂ ਕਸ਼ਮੀਰ ਵਿੱਚ ਤੁਹਾਨੂੰ ਕਨਸੈਸ਼ਨ ਦੇਵਾਂਗੇ ਅੱਛਾ ਬਾਅਦ ਦੇ ਵਿੱਚ ਰਾਜੀਵ ਗਾਂਧੀ ਪਿੱਛੇ ਹਟ ਗਏ ਉਹ ਕਹਿੰਦੇ ਜੀ ਹਜੇ ਨਹੀਂ ਇਲੈਕਸ਼ਨ ਹੋ ਲੈਣ ਦਿਓ ਇਲੈਕਸ਼ਨ ਤੋਂ ਬਾਅਦ ਉਹਨਾਂ ਨੇ ਬੇਨਜ਼ੀਰ ਭੁੱਟੋ ਸਾਹਿਬ ਨੂੰ ਕਿਹਾ ਵੀ ਮੈਂ ਤੁਹਾਨੂੰ ਬਾਅਦ ਦੇ ਵਿੱਚ ਕਸ਼ਮੀਰ 'ਚ ਅਸੀਂ ਕਨਸੈਸ਼ਨ ਦੇਵਾਂਗੇ ਉਸ ਦੌਰ ਦੇ ਵਿੱਚ ਕਿਆ ਉਹ ਲਿਸਟਾਂ ਜਿਹੜੀਆਂ ਸੀਗੀਆਂ ਜਿਹੜੇ ਉੱਥੇ ਬੈਠੇ ਸੀਗੇ ਪਾਕਿਸਤਾਨ 'ਚ ਕੋਈ ਬੰਦੇ ਜਿਹੜੇ ਖਾਲਿਸਤਾਨ ਦੀ ਮੂਵਮੈਂਟ ਜਾਂ ਸਪੋਰਟ ਕਰ ਰਹੇ ਸੀ ਜਿਹੜੇ ਸੀ ਉਹ ਜਿਹੜੇ ਐਕਟੀਵਿਟੀ ਸ਼ਾਮਿਲ ਸੀ ਕਿਆ ਉਹ ਲਿਸਟਾਂ ਵਾਕਈ ਦਿੱਤੀਆਂ ਸੀ ਨਹੀਂ ਦਿੱਤੀਆਂ ਸੀ ਇਹ ਇੱਕ ਵੱਡਾ ਸਵਾਲ ਇਸ ਕਾਰਨ ਵੀ ਬਣਿਆ ਰਹਿ ਗਿਆ ਕਿਉਂਕਿ ਇਲੈਕਸ਼ਨ ਤੋਂ ਪਹਿਲਾਂ ਹੀ ਰਾਜੀਵ ਗਾਂਧੀ ਹੋਣਾ ਦਾ ਮਰਡਰ ਹੋ ਗਿਆ ਦੁਬਾਰਾ ਇਲੈਕਸ਼ਨ 'ਤੇ ਜਿੱਤ ਕੇ ਆਉਣ ਦੀ ਗੱਲ ਹੀ ਨਹੀਂ ਹੋਈ ਕਸ਼ਮੀਰ ਦੇ ਵਿੱਚ ਇੰਡੀਆ ਨੇ ਕਨਸੈਸ਼ਨ ਨਹੀਂ ਦਿੱਤਾ ਉਸ ਮੀਟਿੰਗ ਦੇ ਵਿੱਚ ਕੀ ਹੋਇਆ ਸੀਗਾ ਇਹਦੇ ਬਾਰੇ ਹਜੇ ਵੀ ਗੱਲ ਨਹੀਂ ਕਲੀਅਰ ਹੋ ਸਕੀ ਠੀਕ ਹੈ ਔਰ ਕੁਝ ਲੋਕਾਂ ਦਾ ਐਲੀਗੇਸ਼ਨ ਹੈ ਕਿ ਨਹੀਂ ਉਸ ਤੋਂ ਬਾਅਦ 1988 ਤੋਂ ਬਾਅਦ ਲਗਾਤਾਰ ਉਹ ਸਾਰਾ ਕੁਝ ਇੰਡੀਆ ਨੇ ਕੰਟਰੋਲ ਕੀਤਾ ਫੈਬਰੀ 1992 ਫਰਵਰੀ 1992 ਦੇ ਵਿੱਚ ਬੇਅੰਤ ਸਿੰਘ ਉਹਨਾਂ ਦੀ ਸਰਕਾਰ ਦੇ ਵੇਲੇ ਉਹਨਾਂ ਨੇ ਐਲਾਨ ਕਰ ਦਿੱਤਾ ਕਿ ਅਸੀਂ ਟੈਰਰਿਜ਼ਮ ਪੂਰੀ ਤਰ੍ਹਾਂ ਖਤਮ ਕਰਤਾ ਉਹ 4 ਸਾਲ ਦੇ ਵਿੱਚ ਕਿਆ ਸਪੋਰਟ ਪਾਕਿਸਤਾਨ ਵੱਲੋਂ ਮਿਲੀ ਸੀਗੀ ਇਹ ਵੀ ਇੱਕ ਵੱਡਾ ਸਵਾਲ ਹੈ ਹਾਲਾਂਕਿ ਪੀਪਲਸ ਪਾਰਟੀ ਤੇ ਅੱਜ ਵੀ ਸਵਾਲ ਪਾਕਿਸਤਾਨ ਦੇ ਵਿੱਚ ਵੀ ਖੜੇ ਹੁੰਦੇ ਰਹਿੰਦੇ ਨੇ ਲੇਕਿਨ ਉਹ ਮਨਾ ਕਰਦੇ ਨੇ ਇਸ ਗੱਲ ਨੂੰ ਕਿ ਨਹੀਂ ਐਸੀ ਕੋਈ ਗੱਲਬਾਤ ਨਹੀਂ ਹੈ ਸੋ ਜਿਹੜੇ ਲੀਡਰਸ ਦੀ ਆਪਸ ਦੀ ਗੱਲਬਾਤ ਹੁੰਦੀ ਹੈ ਕਸ਼ਮੀਰ ਦੇ ਮੁੱਦੇ ਦੇ ਮੁਸ਼ਰਫ ਸਾਹਿਬ ਨੇ ਕੀ ਕੁਛ ਹੋਇਆ ਨਹੀਂ ਹੋਇਆ ਬੜੀ ਉਹਦੀ ਇੰਟਰਸਟਿੰਗ ਕਹਾਣੀਆਂ ਨੇ ਰਾਜੀਵ ਗਾਂਧੀ ਸਾਹਿਬ ਔਰ ਬੇਨਜ਼ੀਰ ਭੁੱਟੋ ਸਾਹਿਬਾਂ ਦੇ ਵਿੱਚ ਕਿਹਾ ਐਸੀ ਕੋਈ ਡੀਲ ਹੋਈ ਸੀਗੀ ਜਿਹਦੇ ਵਿੱਚ ਕਿ ਉਹਨਾਂ ਨੇ ਕਿਹਾ ਕਿ ਜੀ ਪਾਕਿਸਤਾਨ ਨੇ ਕਿਹਾ ਕਿ ਅਸੀਂ ਲਿਸਟਾਂ ਸਪਲਾਈ ਕਰ ਰਹੇ ਹਾਂ ਉਹਨਾਂ ਸਿੱਖਾਂ ਦੀ ਜਿਹੜੇ ਇੱਥੇ ਹੈਗੇ ਨੇ ਔਰ ਕਿਆ ਉਹ ਹੋਈ ਲਿਸਟ ਦਿੱਤੀ ਔਰ ਉਸ 'ਤੇ ਐਕਸ਼ਨ ਹੋਇਆ ਨਹੀਂ ਹੋਇਆ ਇਹ ਵੀ ਇੱਕ ਅਲੱਗ ਕਹਾਣੀ ਹੈ ਇਸ ਵੇਲੇ ਐਗਜ਼ਿਸਟ ਜਿਹੜੇ ਇਤਜ਼ਾਜ਼ ਹਸਨ ਸਾਹਿਬ ਹੈਗੇ ਨੇ ਉਹਨਾਂ ਨੂੰ ਵੀ ਈਵਨ ਪਾਕਿਸਤਾਨ ਦੀ ਪਾਰਲੀਮੈਂਟ ਦੇ ਵਿੱਚ ਇਹ ਸਵਾਲ ਪੁੱਛ ਲਿਆ ਗਿਆ ਸੀਗਾ ਕਿ ਤੁਸੀਂ ਤਾਂ ਸਿੱਖਾਂ ਦੀਆਂ ਲਿਸਟਾਂ ਉਹਨਾਂ ਨੂੰ ਪਾਕਿਸਤਾਨ ਨੂੰ ਉਹਨਾਂ ਨੂੰ ਇੰਡੀਆ ਨੂੰ ਦਿੱਤੀਆਂ ਸੀ ਉਹਨਾਂ ਨੇ ਡਿਨਾਈ ਕੀਤਾ ਵਕੀਲ ਨੇ ਉਹਨਾਂ ਡਿਨਾਈ ਕੀਤਾ ਕਿ ਨਹੀਂ ਐਸੀ ਕੋਈ ਗੱਲਬਾਤ ਨਹੀਂ ਅਸੀਂ ਕੋਈ ਨਹੀਂ ਕੀਤਾ ਔਰ ਉਸ ਵੇਲੇ ਉਹ ਫੋਰਨ ਅਫੇਅਰਸ ਮਿਨਿਸਟਰ ਸੀਗੇ ਮੈਂ ਇੱਥੇ ਵੀ ਜ਼ਿਕਰ ਕਰ ਦਵਾਂ ਕਿ ਉਸ ਟਾਈਮ ਬੇਨਜ਼ੀਰ ਭੁੱਟੋ ਸਾਹਿਬ ਉਹਨਾਂ ਦੀ ਜਦੋਂ ਸਰਕਾਰ ਸੀਗੀ ਇੱਧਰ ਕੀ ਹੈ ਕਿ ਹੁਣ ਅੱਜ ਦੀ ਡੇਟ ਦੇ ਵਿੱਚ ਕੀ ਡੀਲ ਬਣਦੀ ਹੈ ਮੋਦੀ ਸਾਹਿਬ ਨੇ ਕੀ ਫੋਨ 'ਤੇ ਗੱਲ ਕੀਤੀ ਹੈ ਇਮਰਾਨ ਖਾਨ ਸਾਹਿਬ ਨੂੰ ਵਧਾਈ ਤਾਂ ਦਿੱਤੀ ਹੈ ਲੇਕਿਨ ਮੋਦੀ ਸਾਹਿਬ ਨੇ ਜੀ ਉਹਨਾਂ ਨੇ ਇਹ ਗੱਲ ਕਿਹਾ ਹੋਣਾ ਕਿ ਜੀ ਹਾਂਜੀ ਆ ਜਾਓ ਤੁਸੀਂ ਅਸੀਂ ਬੈਠ ਕੇ ਗੱਲ ਕਰਾਂਗੇ ਕੁਝ ਕਰਾਂਗੇ ਉਹ ਆਪਸ ਦੀ ਕੀ ਗੱਲਬਾਤ ਹੈ ਹੋ ਸਕਦਾ ਹੈ ਕਿ ਉਹ ਸ਼ੇਅਰ ਕਰਨ ਜਾਂ ਨਾ ਸ਼ੇਅਰ ਕਰਨ ਪਬਲਿਕਲੀ ਮੈਂ ਇਹ ਵੀ ਗੱਲ ਜ਼ਰੂਰ ਜ਼ਿਕਰ
ਤੁਹਾਡੀ ਆਵਾਜ਼ ਨਹੀਂ ਆ ਰਹੀ ਜੀ ਤੁਸੀਂ ਹੈਲੋ ਜੀ ਹਾਂਜੀ ਇੱਕ ਰਿਕੁਐਸਟ ਆ ਜੀ ਕਿ ਤੁਸੀਂ ਰੇਡੀਓ ਦੀ ਵੋਲਿਊਮ ਪਲੀਜ਼ ਸੋਰੀ ਟੀ ਵੀ ਦੀ ਵੋਲਿਊਮ ਪਲੀਜ਼ ਪਿੱਛੋਂ ਬੰਦ ਕਰ ਲੈਣੀ ਹੈ ਅਤੇ ਵਰਨਾ ਤੁਹਾਡੀ ਜਿਹੜੀ ਈਕੋ ਆ ਲਗਾਤਾਰ ਆਉਂਦੀ ਰਹੇਗੀ ਸਾਡੇ ਇੱਥੇ ਫੋਨ ਦੇ ਉੱਤੇ ਵੀ ਆ ਰਹੀ ਹੈ ਤੁਹਾਡੀ ਈਕੋ ਸੋ ਉਹ ਜ਼ਰੂਰ ਤੁਸੀਂ ਬੰਦ ਕਰ ਲੈਣੀ ਹੈਗੀ ਮੈਂ ਅਗਲੀ ਕਾਲ 'ਤੇ ਵਧਣ ਤੋਂ ਪਹਿਲਾਂ ਰੁੱਕ ਕਰਦੇ ਹਾਂ ਜੀ ਕਿਉਂਕਿ ਸਮੇਂ ਬਹੁਤ ਤੇਜ਼ੀ ਨਾਲ ਨਿਕਲ ਗਿਆ ਔਰ ਸਭ ਤੋਂ ਵੱਡੀ ਜਿਹੜੀ ਖਬਰ ਹੈ ਜਿਸ ਦੇ ਵਿੱਚ ਕਿ ਸਾਡੇ ਸਾਰਿਆਂ ਦਾ ਇੰਟਰਸਟ ਹੈ ਦੈਟ ਇਜ਼ ਜੋ ਇਸ ਵੇਲੇ ਇਸ਼ੂ ਬਣਿਆ ਹੈ ਅਰਵਿੰਦ ਕੇਜਰੀਵਾਲ ਵਰਸਿਸ ਸੁਖਪਾਲ ਖਹਿਰਾ ਕਿਉਂ ਬਣਿਆ ਇਸ਼ੂ ਅਰਵਿੰਦ ਕੇਜਰੀਵਾਲ ਵਰਸਿਸ ਸੁਖਪਾਲ ਖਹਿਰਾ ਉਹਦੀ ਬੈਕਗਰਾਉਂਡ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦੀ ਔਰ ਉਸ ਤੋਂ ਬਾਅਦ ਮੈਂ ਵਿਚਾਰ ਵੀ ਓਬਰਾਏ ਸਾਹਿਬ ਦੇ ਵੀ ਲਵਾਂਗਾ ਸ਼ੁਰੂਆਤ ਇਸ ਦੀ ਹੋਈ ਕਿ ਜਿਹੜਾ ਲੀਡਰ ਆਫ ਦਾ ਓਪੋਜੀਸ਼ਨ ਆ ਸੁਖਪਾਲ ਖਹਿਰਾ ਉਹਨਾਂ ਨੂੰ ਉਹਨਾਂ ਦੀ ਪੋਜੀਸ਼ਨ ਤੋਂ ਹਟਾ ਦਿੱਤਾ ਗਿਆ ਔਰ ਜੇ ਤੁਹਾਨੂੰ ਯਾਦ ਹੋਵੇ ਕਿ ਅਸੀਂ ਇਸ ਚੈਨਲ ਦੇ ਉੱਤੇ ਨਿਊਜ਼ ਬ੍ਰੇਕ ਕੀਤੀ ਸੀਗੀ ਲਗਭਗ 2 ਦਿਨ ਪਹਿਲਾਂ ਅਸੀਂ ਕਹਿਤਾ ਸੀਗਾ ਕਿ ਅਗਲੇ 24 ਘੰਟੇ 48 ਘੰਟਿਆਂ ਦੇ ਵਿੱਚ ਸੁਖਪਾਲ ਖਹਿਰਾ ਉਹਨਾਂ ਨੂੰ ਪੋਜੀਸ਼ਨ ਤੋਂ ਹਟਾ ਦਿੱਤਾ ਜਾਏਗਾ ਬਹੁਤ ਸਾਰੇ ਲੋਕ ਪੰਜਾਬ ਦੇ ਵਿੱਚ ਵੀ ਹੈਰਾਨ ਸੀਗੇ ਅਸੀਂ ਨਿਊਜ਼ ਬ੍ਰੇਕ ਕੀਤੀ ਸੀਗੀ ਔਰ ਉਹੀ ਹੋਇਆ ਕਿ ਅਗਲੇ 24 ਘੰਟੇ ਨਹੀਂ 48 ਘੰਟੇ ਬਾਅਦ ਟਿਊਜ਼ਡੇ ਨੂੰ ਅਸੀਂ ਨਿਊਜ਼ ਬ੍ਰੇਕ ਕੀਤੀ ਔਰ ਥਰਸਡੇ ਨੂੰ ਹਟਾ ਦਿੱਤਾ ਗਿਆ ਉਹਨਾਂ ਨੂੰ ਠੀਕ ਹੈ ਔਰ ਹੁਣ ਸੁਖਪਾਲ ਖਹਿਰਾ ਹੋਣਾ ਦੇ ਜਿਹੜੇ ਨਾਲ ਦੇ ਉਹਨਾਂ ਦੇ ਸਪੋਰਟਰ ਨੇ 8 MLA ਉਹਨਾਂ ਦੇ ਨਾਲ ਸੀਗੇ ਔਰ ਉਹ 8 MLA ਦਿੱਲੀ ਦੇ ਵਿੱਚ ਪਹੁੰਚੇ ਵੀ ਉਹਨਾਂ ਨੇ ਆ ਕੇ ਦਿੱਲੀ ਵਿੱਚ ਕਿਹਾ ਵੀ ਕਿ ਜੀ ਅਸੀਂ ਇਹ ਚਾਹੁੰਦੇ ਹੈਗੇ ਹਾਂ ਕਿ ਜੀ ਸੁਖਪਾਲ ਖਹਿਰਾ ਨੂੰ ਰੀਇਨਸਟੇਟ ਕਰ ਦਿੱਤਾ ਜਾਵੇ ਦਿੱਲੀ ਮੀਟਿੰਗ ਦੇ ਵਿੱਚ ਮਨੀਸ਼ ਸਿਸੋਦੀਆ ਨੇ ਇਹ ਗੱਲ ਨਹੀਂ ਮੰਨੀ ਉਹਨਾਂ ਨੇ ਕਿਹਾ ਕਿ ਅਸੀਂ ਇਸ ਗੱਲ ਨੂੰ ਨਹੀਂ ਮੰਨਾਂਗੇ ਮਨੀਸ਼ ਸਿਸੋਦੀਆ ਉਹਨਾਂ ਨੇ ਰਿਕੁਐਸਟ ਕੀਤਾ ਕਿ ਤੁਸੀਂ ਜਿਹੜੀ ਬਠਿੰਡਾ ਦੀ ਰੈਲੀ ਹੈ ਜਿਹੜੀ 2 ਅਗਸਤ ਥਰਸਡੇ 2 ਅਗਸਤ ਵੀਰਵਾਰ ਨੂੰ ਬਠਿੰਡਾ ਦੀ ਜਿਹੜੀ ਰੈਲੀ ਕਰ ਰਹੇ ਹੋ ਉਹ ਤੁਸੀਂ ਨਾ ਕਰੋ ਲੇਕਿਨ ਬਾਹਰ ਆ ਕੇ ਉਹਨਾਂ ਨੇ ਸਾਰਿਆਂ ਨੇ ਕਹਿਤਾ ਕਿ ਅਸੀਂ ਬਠਿੰਡੇ ਦੀ ਰੈਲੀ ਕਰਾਂਗੇ ਅਸੀਂ ਫੈਸਲਾ ਕਰਾਂਗੇ ਕਿ ਪੰਜਾਬ ਨੂੰ ਹੋਰ ਜ਼ਿਆਦਾ ਸਪੋਰਟ ਮਿਲਣੀ ਚਾਹੀਦੀ ਹੈ ਐਟੋਨੋਮੀ ਮਿਲਣੀ ਚਾਹੀਦੀ ਹੈ ਸਾਡੀ ਖੁਦ ਮੁਖਤਿਆਰੀ ਸਾਨੂੰ ਫੈਸਲਾ ਕਰਨ ਦਾ ਹੱਕ ਮਿਲੇ ਨਾ ਮਿਲੇ ਅਸੀਂ ਗੁਲਾਮ ਨਹੀਂ ਹੈ ਕਿਸੇ ਦੇ ਅਸੀਂ ਪੰਜਾਬ ਦੇ ਵਿੱਚ ਆਪਣੇ ਫੈਸਲੇ ਖੁਦ ਲੈਣਾ ਚਾਹੁੰਦੇ ਹਾਂ ਇਹ ਸਾਰੀ ਗੱਲਾਂ ਉਹਨਾਂ ਨੇ ਕੀਤੀਆਂ ਸੋ ਸਟੇਲਮੇਟ ਕੋਈ ਫੈਸਲਾ ਨਹੀਂ ਹੋ ਸਕਿਆ ਦਿੱਲੀ ਆਪਣੀ ਗੱਲ ਦੇ ਉੱਤੇ ਰੁਕੀ ਰਹੀ ਕਿ ਬਠਿੰਡੇ 'ਚ ਰੈਲੀ ਨਾ ਕਰੋ ਸੋਮਵਾਰ ਵਾਲੇ ਦਿਨ ਐਲਾਨ ਕਰ ਦਿੱਤਾ ਗਿਆ ਕਿ ਜਿਹੜੇ ਵੀ ਲੋਕ ਉੱਥੇ ਜਾਣਗੇ ਐਂਟੀ ਪਾਰਟੀ ਐਕਟੀਵਿਟੀ ਕਰ ਰਹੇ ਹੋ ਜੋ ਬਠਿੰਡੇ ਜਾਏਗਾ ਉਹ ਐਂਟੀ ਪਾਰਟੀ ਐਕਟੀਵਿਟੀ ਕਰੇਗਾ ਲੇਕਿਨ ਦੂਸਰੀ ਤਰਫ ਅਸੀਂ ਇੱਥੇ ਵੀ ਜ਼ਿਕਰ ਕਰਨਾ ਚਾਹੁੰਦੇ ਹਾਂ ਕਿ ਦੂਸਰੀ ਤਰਫ ਸੁਖਪਾਲ ਖਹਿਰਾ ਉਹਨਾਂ ਨੇ ਸਾਫ਼ ਐਲਾਨ ਕਰ ਦਿੱਤਾ ਕਿ ਅਸੀਂ ਪਾਰਟੀ ਨੂੰ ਮਜ਼ਬੂਤ ਕਰਨ ਦੀ ਗੱਲ ਕਰ ਰਹੇ ਹਾਂ ਦੇ ਵਿਲ ਗੋ ਹੈਡ ਵਿਦ ਦਾ ਰੈਲੀ 9 MLA ਇਸ ਵੇਲੇ ਉਹਨਾਂ ਕੋਲ ਨੇ ਨੰਬਰ ਬੜਾ ਇੰਪੋਰਟੈਂਟ ਆ ਅਸੀਂ ਆਪਣੇ ਦਰਸ਼ਕਾਂ ਦੀ ਜਾਣਕਾਰੀ ਲਈ ਥੋੜ੍ਹੀ ਜਿਹੀ ਮੈਥਸ ਵੀ ਤੁਹਾਡੇ ਨਾਲ ਸ਼ੇਅਰ ਕਰ ਲਈਏ ਜਸਟ ਫੋਰ ਆਰ ਵਿਊਅਰਸ ਬੈਨੀਫਿਟ ਲਾਈਕ ਟੂ ਟੈਲ ਯੂ ਕਿ ਨੰਬਰ ਕਿਉਂ ਇੰਪੋਰਟੈਂਟ ਹੈਗਾ 9 MLA ਇਸ ਵੇਲੇ ਸੁਖਪਾਲ ਖਹਿਰਾ ਕੋਲ ਹੈਗੇ ਨੇ ਅਸੀਂ ਦਰਸ਼ਕਾਂ ਦੀ ਜਾਣਕਾਰੀ ਦੱਸਦੇ ਕਿ ਜਿਹੜਾ ਲੀਡਰ ਆਫ ਦ ਓਪੋਜੀਸ਼ਨ ਹੁੰਦਾ ਉਹ MLAs ਆਪਸ ਦੇ ਵਿੱਚ ਤੈਅ ਕਰਦੇ ਨੇ ਪਾਰਟੀ ਦਾ ਪ੍ਰਧਾਨ ਲਾਣਾ ਕੋ ਪ੍ਰੈਜ਼ੀਡੈਂਟ ਲਾਣਾ ਹੋਰ ਜਿਹੜੀ ਅਪੁਆਇੰਟਮੈਂਟਸ ਕਰਨੀਆਂ ਉਹ ਪਾਰਟੀ ਕਰਦੀ ਹੈ ਪਾਰਟੀ ਹਾਈਕਮਾਂਡ ਕਰ ਸਕਦੀ ਹੈ ਲੇਕਿਨ ਜਿਹੜੇ MLAs ਹੁੰਦੇ ਨੇ ਉਹ ਮਿਲ ਕੇ ਲੀਡਰ ਆਫ ਦ ਓਪੋਜੀਸ਼ਨ ਦਾ ਚੋਣ ਕਰਦੇ ਨੇ ਜੇ 9 MLA ਇਹਨਾਂ ਕੋਲ ਹੈਗੇ ਨੇ ਸੁਖਪਾਲ ਖਹਿਰਾ ਕੋਲ ਇਹਨਾਂ ਦੇ ਹੱਕ ਦੇ ਵਿੱਚ ਇਸ ਵੇਲੇ ਨਹੀਂ ਹੈ ਇਨਕਲੂਡਿੰਗ ਸੁਖਪਾਲ ਖਹਿਰਾ ਉਹਨਾਂ ਨੂੰ ਸ਼ਾਮਿਲ ਵਿੱਚ ਕਰ ਲਿਆ ਜਾਵੇ ਤਾਂ 9 MLA ਇਹਨਾਂ ਕੋਲ ਬਣਦੇ ਨੇ 11 MLAs ਇਹਨਾਂ ਤੋਂ ਅਲੱਗ ਨੇ ਜੇ ਤਾਂ ਇਹਨਾਂ ਦੇ ਨਾਲ 14 MLA ਆ ਜਾਂਦੇ ਨੇ ਫਿਰ ਤਾਂ ਕੀ ਹੈਗਾ ਸਭ ਤੋਂ ਪਹਿਲਾਂ ਨੰਬਰ 11 ਦਾ ਮੈਂ ਡਿਸਕਸ ਕਰਦਾ 11 MLA ਜੇ ਸੁਖਪਾਲ ਖਹਿਰਾ ਕੋਲ ਆਉਂਦੇ ਨੇ ਤਾਂ ਮੈਜੋਰਟੀ ਇਹਨਾਂ ਕੋਲ ਆ ਜਾਏਗੀ ਅਤੇ ਸੁਖਪਾਲ ਖਹਿਰਾ ਜਿਹੜੇ ਆ ਲੀਡਰ ਆਫ ਦੀ ਓਪੋਜੀਸ਼ਨ ਇਹਨਾਂ ਨੂੰ ਬਣਾਇਆ ਜਾ ਸਕਦਾ ਹੈ ਦੁਬਾਰਾ ਤੋਂ ਲੇਕਿਨ ਪਾਰਟੀ ਫਿਰ ਵੀ ਇਹਨੂੰ ਅਪੋਜ਼ ਕਰ ਸਕਦੀ ਹੈ ਫਿਰ ਉਹ ਮਾਮਲਾ ਅਦਾਲਤ ਵੱਲ ਵਧੇਗਾ ਕਿ ਜੀ 11 MLAs ਹੈਗੇ ਨੇ ਕਾਨੂੰਨੀ ਹੱਕ ਸਾਡਾ ਬਣਦਾ ਹੈ 11 MLA ਮੇਰੇ ਨਾਲ ਨੇ ਸੋ ਪਹਿਲੀ ਗਿਣਤੀ ਸੁਖਪਾਲ ਖਹਿਰਾ ਨੂੰ 11 ਦੀ ਬਣਨੀ ਪਏਗੀ ਦੂਸਰੀ ਗਿਣਤੀ 14 ਦੀ ਜੇ 14 MLA ਸੁਖਪਾਲ ਖਹਿਰਾ ਦੇ ਨਾਲ ਆ ਜਾਂਦੇ ਨੇ ਤਾਂ ਜਿਹੜਾ ਐਂਟੀ ਡਿਫੈਕਸ਼ਨ ਲਾਅ ਹੈ ਉਹ ਉਹਨਾਂ 'ਤੇ ਲਾਗੂ ਨਹੀਂ ਹੋਏਗਾ 14 MLA ਜਿਹੜੇ ਨੇ ਉਹ ਅਲੱਗ ਜਾ ਕੇ ਆਪਣੀ ਪਾਰਟੀ ਜਿਹੜੀ ਆ ਉਹ ਬਣਾ ਸਕਦੇ ਨੇ ਔਰ ਉਹਨਾਂ 'ਤੇ ਦੁਬਾਰਾ ਇਲੈਕਸ਼ਨ ਨਹੀਂ ਲੜਨੀ ਪਏਗੀ ਇਸ ਵੇਲੇ ਜੇ 9 MLA ਪਾਰਟੀ ਛੱਡ ਕੇ ਜਾਂਦੇ ਨੇ ਜੇ ਇਹ ਆਪ ਛੱਡ ਕੇ ਜਾਂਦੇ ਨੇ ਆਪਣੀ ਅਲੱਗ ਪਾਰਟੀ ਬਣਾਉਂਦੇ ਨੇ ਤਾਂ ਇਹਨਾਂ ਨੂੰ ਦੁਬਾਰਾ ਇਲੈਕਸ਼ਨ ਲੜ ਕੇ ਆਪਣੀ ਸੀਟ ਖਾਲੀ ਕਰਨੀ ਪਏਗੀ ਐਂਟੀ ਡਿਫੈਕਸ਼ਨ ਲਾਅ ਲਾਗੂ ਹੋ ਜਾਏਗਾ ਦਲ ਬਦਲੂ ਕਾਨੂੰਨ ਅਤੇ ਉਹਨਾਂ ਨੂੰ ਆਪਣੀ ਜਿਹੜੀ ਦੁਬਾਰਾ ਤੋਂ ਇਲੈਕਸ਼ਨ ਲੜਨੀ ਪਏਗੀ ਮੇਰੇ ਖਿਆਲ ਦੇ ਨਾਲ ਉਹ 9 MLA ਨਹੀਂ ਜਾਂਦੇ ਹਾਰ ਵੀ ਸਕਦੇ ਨੇ ਲੇਕਿਨ ਮੇਨਲੀ ਓਬਰਾਏ ਸਾਹਿਬ ਤੁਹਾਡੀ ਗੱਲ ਠੀਕ ਹੈ ਕਿ ਚੈਲੰਜ ਬੜਾ ਵੱਡਾ ਹੋ ਜਾਏਗਾ ਜੋ ਇਸ ਕਾਰਨ ਉਹ ਫਿਲਹਾਲ ਨਹੀਂ ਕਰਨਗੇ ਹੁਣ ਪਹਿਲੀ ਗਿਣਤੀ 11 ਦੀ ਦੂਸਰੀ 14 ਦੀ ਅਗਲੀ ਗਿਣਤੀ ਕਿਉਂਕਿ ਇਸ ਵੇਲੇ ਜੇ ਅਸੀਂ ਗੱਲ ਕਰੀਏ ਅਕਾਲੀ ਦਲ BJP ਕੇ ਉਹਨਾਂ ਕੋਲ ਇਸ ਵੇਲੇ 14 ਇਹਨਾਂ ਕੋਲ ਅਕਾਲੀ ਦਲ ਨੂੰ 3 ਉਹਨਾਂ ਕੋਲ BJP ਨੇ 17 ਤੋਂ ਅਗਲੀ ਗਿਣਤੀ ਜਿਹੜੀ ਹੈ ਉਹ ਘੱਟ ਤੋਂ ਘੱਟ 15 ਜਾਂ 16 ਜਾਂ 17 ਦੇ ਨੇੜੇ ਲਿਜਾਣਾ ਚਾਹੁੰਦੇ ਨੇ ਕੀ ਹੈ ਕਿ ਫਿਰ ਉਹ ਜੇ ਨਵੀਂ ਪਾਰਟੀ ਬਣਾਉਂਦੇ ਨੇ ਅਤੇ ਨਾਲ ਉਹ ਸ਼ਾਮਿਲ ਕਰ ਸਕਦੇ ਨੇ ਸਪੋਰਟ ਜਿਹੜੀ ਉਹ ਸ਼ਾਮਿਲ ਕਰ ਸਕਦੇ ਨੇ ਲੋਕ ਇਨਸਾਫ ਪਾਰਟੀ ਦੀ ਔਰ ਇੱਕ ਪਾਰਟੀ ਵੀ ਜੇ ਬਣਾਉਂਦੇ ਨੇ ਤਾਂ ਫਿਰ ਜਿਹੜਾ ਲੀਡਰ ਆਫ ਦੀ ਓਪੋਜੀਸ਼ਨ ਦੀ ਕੁਰਸੀ ਹੈ ਜਿਹੜੀ ਕੈਬਨਿਟ ਲੈਵਲ ਦਾ ਰੈਂਕ ਹੈ ਕੋਠੀ ਹੈ ਗੱਡੀ ਹੈ ਸਹੂਲਤਾਂ ਨੇ ਕੈਬਨਿਟ ਲੈਵਲ ਦੀ ਪੋਜੀਸ਼ਨ ਹੈ ਤੁਹਾਡੇ ਕੋਲ ਉਹ ਸਾਰੀਆਂ ਸੁਖਪਾਲ ਖਹਿਰਾ ਜੀ ਕੋਲ ਬਰਕਰਾਰ ਰਹਿਣਗੀਆਂ ਸੋ ਉਹ ਅਗਲੀ ਗਿਣਤੀ ਉਹਦੀ ਹੋਏਗੀ ਲੇਕਿਨ ਇਸ ਵੇਲੇ ਇਹ 3 ਚੈਲੇਂਜਸ
ਇੱਕ ਤਾਂ ਥਰਸਡੇ ਸ਼ਾਮ ਨੂੰ ਲਗਾਤਾਰ 4 ਘੰਟੇ NRIs ਡਿਸਾਈਡ ਇਹ ਪ੍ਰੋਗਰਾਮ ਅਸੀਂ ਤੁਹਾਡੇ ਲਈ ਪੇਸ਼ ਕਰ ਰਹੇ ਹਾਂ। ਅੱਗੇ ਚੱਲ ਕੇ ਅਸੀਂ ਉਹਦਾ ਪ੍ਰੋਮੋ ਵੀ ਤੁਹਾਨੂੰ ਜਦੋਂ ਚਲਾਵਾਂਗੇ ਉਦੋਂ ਉਹ ਵੀ ਸਾਂਝਾ ਕਰਾਂਗੇ। NRIs ਡਿਸਾਈਡ ਜਿਹੜਾ ਉਹਦੇ ਵਿੱਚ ਅਸੀਂ 4 ਘੰਟੇ, ਕਿਉਂਕਿ ਇੱਥੇ ਸਾਡੇ ਪੈਨਲ ਦੇ ਉੱਤੇ NRIs ਬੈਠਣਗੇ ਔਰ ਜਿਨ੍ਹਾਂ ਨੇ ਕਿ ਸਪੋਰਟ ਕੀਤੀ ਹੈਗੀ ਆ ਜਾਂ ਆਪਣਾ ਟਾਈਮ ਪੈਸਾ ਲਗਾ ਕੇ ਉੱਥੇ ਗਏ ਸੀਗੇ, ਸੋ 10 ਮੈਂਬਰਸ ਤਕਰੀਬਨ ਅਸੀਂ ਲੈ ਕੇ ਆਵਾਂਗੇ ਇੱਥੇ ਪੈਨਲ ਦੇ ਉੱਤੇ। ਇਹਨਾਂ 10 ਮੈਂਬਰਸ ਤੋਂ ਇਲਾਵਾ ਦੁਨੀਆ ਭਰ ਦੇ ਵਿੱਚ ਵਸਦੇ ਜਿਹੜੇ NRI ਸਪੋਰਟਰ ਨੇ ਆਮ ਆਦਮੀ ਪਾਰਟੀ ਦੇ, ਚਾਹੇ ਉਹ ਆਸਟ੍ਰੇਲੀਆ ਤੋਂ, ਇੰਗਲੈਂਡ ਤੋਂ, ਨਿਊਜ਼ੀਲੈਂਡ ਤੋਂ, ਅਮੈਰੀਕਾ ਤੋਂ, ਇੰਗਲੈਂਡ ਤੋਂ, ਅਸੀਂ ਦੁਬਈ ਤੋਂ, ਸਿੰਗਾਪੁਰ ਤੋਂ, ਉਹਨਾਂ ਸਾਰਿਆਂ ਦੇ ਨਾਲ ਤੁਹਾਡੀ ਗੱਲਬਾਤ ਵੀ ਕਰਾਵਾਂਗੇ। 2 ਸਾਡੇ ਜਿਹੜੇ ਜਰਨਲਿਸਟ ਨੇ ਇੰਡੀਆ ਤੋਂ ਸਟੈਂਡ ਬਾਈ 'ਤੇ ਰਹਿਣਗੇ ਸਾਡੇ ਨਾਲ, ਅਤੇ ਜੀ ਓਬਰਾਏ ਸਾਹਿਬ ਵੀ ਪੈਨਲ ਦੇ ਉੱਤੇ ਬੈਠਣਗੇ, ਲੇਕਿਨ ਪੈਨਲ 'ਤੇ ਜ਼ਿਆਦਾਤਰ ਜਿਹੜੇ ਬੰਦੇ ਹੋਣਗੇ ਉਹ ਆਮ ਆਦਮੀ ਪਾਰਟੀ ਦੇ ਸਮਰਥਕ ਹੋਣਗੇ, ਕਿਉਂਕਿ ਅਸੀਂ ਉਹਨਾਂ ਦੇ ਵਿਚਾਰ ਲੈਣਾ ਚਾਹੁੰਦੇ ਹਾਂ। ਕਿਉਂਕਿ ਸਵਾਲ ਖੜਾ ਹੈ ਕਿ ਤੁਸੀਂ ਕੇਜਰੀਵਾਲ ਨੂੰ ਸਹੀ ਕਹਿ ਰਹੇ ਹੋ ਇਸ ਵੇਲੇ ਕਿ ਇਸ ਵੇਲੇ ਸੁਖਪਾਲ ਖਹਿਰਾ ਨੂੰ ਤੁਸੀਂ ਠੀਕ ਕਹਿ ਰਹੇ ਹੋ, ਸੋ ਇਹ ਸਾਰਾ ਇਸ ਵੇਲੇ ਸਿਚੁਏਸ਼ਨ ਜਿਹੜੀ ਬਣੀ ਹੈ। 2 ਤਰੀਕ ਥਰਸਡੇ ਵਾਲਾ ਦਿਨ ਤੁਸੀਂ ਆਪਣੇ ਕੈਲੰਡਰ 'ਤੇ ਮਾਰਕ ਕਰ ਲਓ, ਉਸ ਦਿਨ ਸਾਡੇ ਇੱਥੇ ਵੀ NRIs ਡਿਸਾਈਡ 4 ਘੰਟੇ ਨੋਨ ਸਟੋਪ ਇਹ ਸਰਵੇ ਜਿਹੜਾ ਉਹ ਹੋਏਗਾ। ਓਬਰਾਏ ਸਾਹਿਬ, ਸਾਰੀ ਗੱਲ ਦੇ ਉੱਤੇ ਤੁਹਾਡੇ ਕਮੈਂਟਸ। ਯੁਧਵੀਰ ਜੀ, ਇਹ ਹੋਣਾ ਬਹੁਤ ਲਾਜ਼ਮੀ ਹੋ ਗਿਆ ਸੀ। ਤੁਸੀਂ ਇਹ ਦੇਖੋ ਕਿ ਦਿੱਲੀ ਦੇ ਬਾਅਦ ਅਗਰ ਕੋਈ ਗੌਰਮੈਂਟ ਆਪਦੀ ਬਣ ਸਕਦੀ ਸੀ ਉਹ ਸਿਰਫ ਪੰਜਾਬ ਸੀ, ਅਤੇ ਇੱਕ ਟਾਈਮ ਬਹੁਤ ਲੱਗਦਾ ਸੀ ਜਾਂ ਲੋਕਾਂ ਦੀ ਰਾਏ ਸੀ ਕਿ ਪੰਜਾਬ ਵਿੱਚ ਆਪਦੀ ਗੌਰਮੈਂਟ ਬਣੇਗੀ, ਇੱਕ ਲਹਿਰ ਸੀ। ਬਟ ਜਦੋਂ ਗੌਰਮੈਂਟ ਨਹੀਂ ਬਣੀ ਅਤੇ ਉਹਦੇ ਬਾਅਦ ਤੁਸੀਂ ਇੱਕ ਦੇਖੋ ਕਿ ਕਾਇੰਡ ਆਫ ਇਟਸ ਅ ਡਾਊਨਵਰਡ ਸਲੋਪ ਫੋਰ ਆਪ ਰਾਈਟ ਫਰੋਮ ਦੈਟ ਪੁਆਇੰਟ, ਕਿ ਲੀਡਰਸ ਚੇਂਜ ਹੋਏ ਅਤੇ ਪਿਛਲੇ ਕੁਛ 2-3 ਮਹੀਨਿਆਂ ਤੋਂ ਇਹ ਗੱਲ ਵੀ ਚੱਲ ਰਹੀ ਸੀ ਕਿ ਵਾਟ ਇਜ਼ ਆਪਸ ਫਿਊਚਰ, ਅਤੇ ਮੈਨੂੰ ਲੱਗਦਾ ਇਹ ਡਿਸੀਜਨ ਜਿਹੜਾ ਹੋਇਆ ਪੰਜਾਬ ਵਿੱਚ ਦਿਸ ਇਜ਼ ਟੂ ਕੀਪ ਇਨ ਮਾਇੰਡ ਦਾ ਆਪਸ ਫਿਊਚਰ, ਕਿਉਂਕਿ ਅਦਰਵਾਈਜ਼ ਮੈਨੂੰ ਨਹੀਂ ਲੱਗਦਾ ਕਿ ਨੈਕਸਟ ਇਲੈਕਸ਼ਨਸ ਵਿੱਚ ਆਪ ਦਾ ਕੋਈ ਫਿਊਚਰ ਸੀ। ਤੁਸੀਂ ਇਹ ਦੇਖੋ ਕਿ ਜਿਹੜੀ ਗੱਲ ਚੱਲ ਰਹੀ ਸੀ ਪਿਛਲੇ ਕੁਛ ਮਹੀਨਿਆਂ ਤੋਂ ਕਿ ਆਪ ਐਂਡ ਕਾਂਗਰਸ ਵਿਲ ਫਾਈਟ 2019 ਇਲੈਕਸ਼ਨਸ, ਇਕੱਠੇ ਲੜਨਗੇ ਪੰਜਾਬ ਵਿੱਚ, ਦਿੱਲੀ ਵਿੱਚ, ਹਰਿਆਣਾ ਵਿੱਚ, ਇਹ ਤਿੰਨੋਂ ਜਗ੍ਹਾ ਗੱਲ ਚੱਲ ਰਹੀ ਹੈਗੀ ਹੈ। ਅਤੇ ਅਦਰਵਾਈਜ਼ ਅਗਰ ਸੁਖਪਾਲ ਖਹਿਰਾ ਉੱਥੇ ਲੀਡਰ ਰਹਿੰਦੇ ਤਾਂ ਉਹ ਪੋਜੀਸ਼ਨ ਆਪ ਵਾਸਤੇ ਅਨਟੇਨੇਬਲ ਹੋ ਜਾਂਦੀ, ਕਿਉਂਕਿ ਸੁਖਪਾਲ ਖਹਿਰਾ ਕਾਂਗਰਸ ਤੋਂ ਆਏ ਹੈਗੇ ਐਂਡ ਦੈਨ ਹੀ ਇਜ਼ ਕ੍ਰਿਟੀਸਾਈਜ਼ ਕਾਂਗਰਸ ਐਂਡ ਦੈਨ ਆਲ ਆਫ ਅ ਸਡਨ ਦ ਪਾਰਟੀ ਹੈਜ਼ ਡਿਸਾਈਡਿਡ ਟੂ ਅਲਾਈਨ ਵਿਦ ਕਾਂਗਰਸ ਫੋਰ ਇਲੈਕਸ਼ਨਸ, ਅਤੇ ਉਹਨਾਂ ਦੀ ਪੋਜੀਸ਼ਨ ਵੈਸੇ ਹੀ ਅਨਟੇਨੇਬਲ ਹੋ ਜਾਂਦੀ। ਅਤੇ ਮੈਨੂੰ ਲੱਗਦਾ ਕੀਪਿੰਗ ਇਨ ਮਾਇੰਡ ਦ ਲਾਰਜਰ ਪਿਕਚਰ ਆਫ 2019 ਇਲੈਕਸ਼ਨਸ, ਅਗਰ ਆਪ ਪਾਰਟੀ ਇਕੱਲੇ ਲੜਦੀ ਹੈ ਇਲੈਕਸ਼ਨਸ ਤਾਂ ਆਈ ਥਿੰਕ ਦੇ ਵਿਲ ਲੂਜ਼ ਵਾਟ ਦੇ ਹੈਵ। ਆਈ ਥਿੰਕ ਇਫ ਦੇ ਕੰਬਾਈਨ ਵਿਦ ਵਨ ਆਫ ਦ ਰੀਜਨਲ ਪਾਰਟੀਜ਼ ਔਰ ਤੁਸੀਂ ਕਹਿ ਲਓ ਕਾਂਗਰਸ ਫੋਰ ਦੈਟ ਮੈਟਰ, ਅਤੇ ਮੈਨੂੰ ਲੱਗਦਾ ਹੈ ਦੇ ਵੁੱਡ ਰਿਟੇਨ ਸਮ ਆਫ ਦ ਸੀਟਸ ਐਂਡ ਵਿਲ ਗੇਨ ਸਮ ਆਫ ਦ ਸੀਟਸ। ਅਤੇ ਦਿਸ ਡਿਸੀਜਨ ਹੈਜ਼ ਬੀਨ ਟੇਕਨ ਕੀਪਿੰਗ ਇਨ ਮਾਇੰਡ ਦ ਲਾਰਜਰ ਵਿਊ ਆਫ ਆਪ ਪਾਰਟੀ, ਐਂਡ ਮੈਨੂੰ ਲੱਗਦਾ ਹੈ ਉਸੇ ਵਾਸਤੇ ਸੁਖਪਾਲ ਖਹਿਰਾ ਨੂੰ ਸੈਕਰੀਫਾਈਸ ਕੀਤਾ ਗਿਆ ਹੈਗਾ। ਦੈਟਸ ਮਾਈ ਅਸੈਸਮੈਂਟ ਆਫ ਇਟ। ਟਾਈਮ ਵਿਲ ਟੈਲ ਵਾਟ ਵਿਲ ਹੈਪਨ, ਬਟ ਫੋਰ ਸ਼ੋਰ ਜਿਹੜੀ ਚੀਜ਼ਾਂ ਪਿਛਲੇ 2-3 ਮਹੀਨਿਆਂ ਤੋਂ ਗੱਲ ਚੱਲ ਰਹੀ ਸੀ ਕਿ ਦੇਰ ਇਜ਼ ਸਮ ਟੈਸਿਵ ਅੰਡਰਸਟੈਂਡਿੰਗ ਬਿਟਵੀਨ ਆਪ ਐਂਡ ਕਾਂਗਰਸ, ਵੈਦਰ ਇਟਸ ਹੈਪਨਿੰਗ ਇਨ ਪੰਜਾਬ, ਇਟਸ ਹੈਪਨਿੰਗ ਇਨ ਡੈਲੀ ਐਂਡ ਇਟਸ ਹੈਪਨਿੰਗ ਇਨ ਹਰਿਆਣਾ, ਦਿਸ ਡਿਸੀਜਨ ਇਜ਼ ਇਨ ਲਾਈਨ ਵਿਦ ਵਾਟ ਇਜ਼ ਹੈਪਨਿੰਗ ਫਰੋਮ ਲਾਸਟ ਫਿਊ ਮੰਥਸ। ਬਾਕੀ ਟਾਈਮ ਦੱਸੇਗਾ ਕਿ ਵੈਦਰ ਦਿਸ ਡਿਸੀਜਨ ਹੈਜ਼ ਪੇਡ ਔਰ ਦਿਸ ਡਿਸੀਜਨ ਹੈਜ਼ ਨੋਟ ਪੇਡ। ਬਾਕੀ ਜਿੱਥੇ NRIs ਦੀ ਗੱਲ ਹੈਗੀ ਹੈ, NRIs ਦੀ ਕੰਟਰੀਬਿਊਸ਼ਨ ਫੋਰ ਆਪ ਪਾਰਟੀ ਇਜ਼ ਇਨ ਟਰਮਸ ਆਫ ਫੰਡਿੰਗ ਐਂਡ ਇਨ ਟਰਮਸ ਆਫ ਸਪੋਰਟਿੰਗ। ਐਟ ਦ ਐਂਡ ਆਫ ਦ ਡੇ ਇਟਸ ਦ ਪੀਪਲ ਆਫ ਦ ਕੰਟਰੀ ਹੂ ਵੋਟ। NRIs ਦਾ ਉੱਥੇ ਤਾਂ ਕੋਈ ਰੋਲ ਹੈਗਾ ਨਹੀਂ। ਆਈ ਥਿੰਕ ਦੇ ਹੈਵ ਲੈਵਰੇਜ ਇਨ ਟਰਮਸ ਆਫ ਫਾਈਨਾਂਸਿੰਗ ਦ ਪਾਰਟੀ। ਅਤੇ ਜਦ ਸ਼ੁਰੂ ਹੋਈ ਸੀ ਆਪ ਤਾਂ ਫਾਈਨਾਂਸਿੰਗ, ਦੈਟਸ ਵਾਟ ਆਮ ਸੇਇੰਗ, ਅਤੇ ਉੱਥੇ ਉਹਨਾਂ ਦੀ ਲੈਵਰੇਜ ਹੈਗੀ ਹੈ। ਬਟ ਜਿਹੜੇ ਅਸਲੀ ਲੀਡਰਸ ਹੈਗੇ ਨੇ ਉੱਥੇ, ਐਟ ਦ ਐਂਡ ਆਫ ਦ ਡੇ ਦੇ ਆਲਸੋ ਹੈਵ ਟੂ ਸੀ ਦੈਟ ਦੇ ਪਾਰਟੀ ਸਰਵਾਈਵਸ, ਐਂਡ ਮੈਨੂੰ ਨਹੀਂ ਲੱਗਦਾ ਕਿ ਅਗਰ ਉਹ ਇਕੱਲੇ ਲੜਨਗੇ ਤਾਂ ਇਹ ਪਾਰਟੀ ਸਰਵਾਈਵ ਕਰੇਗੀ। ਠੀਕ ਹੈ, ਅਸੀਂ ਆਪਣੇ ਦਰਸ਼ਕਾਂ ਦੀ ਜਾਣਕਾਰੀ ਲਈ ਇਹ ਦੱਸ ਦਈਏ ਕਿ ਛੋਟੀ ਜਿਹੀ ਬ੍ਰੇਕ ਲੈਣ ਜਾ ਰਹੇ ਹੈਗੇ ਹਾਂ। ਬ੍ਰੇਕ ਤੋਂ ਬਾਅਦ ਅਸੀਂ ਵਾਪਸ ਆਵਾਂਗੇ। ਕੁਛ ਲੋਕ ਹਜੇ ਵੀ ਸਵਾਲ ਪੁੱਛ ਰਹੇ ਨੇ ਭਗਵੰਤ ਮਾਨ ਬਾਰੇ ਕਿ ਬ੍ਰੇਕਿੰਗ ਨਿਊਜ਼ ਹੈ। ਇੱਕ ਰਿਕੁਐਸਟ ਆ ਕਿ ਚੈਨਲ ਵਾਈ ਦੇ ਉੱਤੇ ਪ੍ਰੋਗਰਾਮ ਜੇ ਤੁਸੀਂ ਸੁਣਨਾ ਹੈ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਸੁਣ ਲਿਆ ਕਰੋ। ਅਸੀਂ ਬ੍ਰੇਕ ਤੋਂ ਬਾਅਦ ਦੱਸਦੇ ਹਾਂ ਭਗਵੰਤ ਮਾਨ ਹੋਣਾਂ ਦੀ ਕੀ ਬ੍ਰੇਕਿੰਗ ਨਿਊਜ਼ ਆ। ਵੈਸੇ ਦੁਪਹਿਰ ਤੋਂ ਹੀ ਲਗਾਤਾਰ ਅਸੀਂ ਚੈਨਲ ਦੇ ਉੱਤੇ ਸਾਂਝੀ ਕਰ ਰਹੇ ਹਾਂ। ਕਾਂਗਰਸ ਦੇ ਨਾਲ ਅਲਾਇੰਸ ਦਾ ਕੀ ਸੱਚ ਹੈ? ਆਮ ਆਦਮੀ ਪਾਰਟੀ ਦਾ ਕਿਆ ਕਾਂਗਰਸ ਦੇ ਨਾਲ ਕੋਈ ਅਲਾਇੰਸ ਦਿੱਲੀ, ਪੰਜਾਬ ਜਾਂ ਹਰਿਆਣਾ ਦੇ ਵਿੱਚ ਬਣ ਰਿਹਾ ਸੀਗਾ, ਇਹਦਾ ਕੀ ਸੱਚ ਹੈ?
ਇਹਦੇ ਬਾਰੇ ਖੁਲਾਸਾ ਕਰਾਂਗੇ ਇੱਕ ਬ੍ਰੇਕ ਤੋਂ ਬਾਅਦ, ਉਹ ਵੀ ਤੁਹਾਡੇ ਨਾਲ ਗੱਲ ਸਾਂਝੀ ਕਰਾਂਗੇ, ਔਰ ਆਮ ਆਦਮੀ ਪਾਰਟੀ ਦਾ ਫਿਊਚਰ ਕਿਸ ਤਰ੍ਹਾਂ ਦਾ ਹੋ ਸਕਦਾ ਹੈਗਾ ਉਹਦੇ 'ਤੇ ਵੀ ਗੱਲ ਕਰਾਂਗੇ, ਔਰ ਰੈਲੀ ਵਾਲੇ ਦਿਨ ਕੀ ਕੁਝ ਸੰਭਾਵਨਾ ਹੋ ਸਕਦੀਆਂ ਨੇ। ਇੱਕ ਛੋਟੀ ਜਿਹੀ ਬ੍ਰੇਕ ਤੋਂ ਬਾਅਦ, ਸਿਰਫ 2 ਮਿੰਟ ਦੀ ਅਸੀਂ ਬ੍ਰੇਕ ਲੈ ਰਹੇ ਹਾਂ, ਔਰ ਉਸ ਤੋਂ ਬਾਅਦ ਤੁਹਾਡੀ ਖਿਦਮਤ ਵਿੱਚ ਹਾਜ਼ਰ ਹਾਂ। ਆ ਕੇ ਅਸੀਂ ਰੈਪ ਅਪ ਕਰਾਂਗੇ, ਔਰ ਕ੍ਰਿਕਟ ਔਰ ਵਰਲਡ ਕੱਪ ਹਾਕੀ ਅਸੀਂ ਤੁਹਾਨੂੰ ਇੱਕ ਛੋਟਾ ਜਿਹਾ ਝਲਕੀ ਵੀ ਦਿਖਾਵਾਂਗੇ। ਵਰਲਡ ਕੱਪ ਹਾਕੀ ਦੀ ਲੜਕੀਆਂ ਨੇ ਬੜਾ ਸ਼ਾਨਦਾਰ ਪ੍ਰਦਰਸ਼ਨ ਕੀਤਾ ਇਟਲੀ ਦੇ ਖਿਲਾਫ, 3-0 ਦੇ ਨਾਲ, 3-0 ਦੇ ਨਾਲ ਇੰਡੀਆ ਦੀ ਲੜਕੀਆਂ ਨੇ ਜਿੱਤ ਹਾਸਿਲ ਕੀਤੀ ਹੈ, ਕੁਆਟਰ ਫਾਈਨਲ 'ਚ ਪਹੁੰਚ ਗਏ ਆ। ਕੁਆਟਰ ਫਾਈਨਲ 'ਚ ਮੁਕਾਬਲਾ ਕਿਹਦੇ ਨਾਲ ਹੈ ਔਰ ਅੱਗੇ ਕੀ ਪੋਜੀਸ਼ਨ ਹੈ ਇੰਡੀਆ ਦੀ ਲੜਕੀਆਂ ਦੀ ਵਰਲਡ ਕੱਪ ਹਾਕੀ ਦੇ ਵਿੱਚ, ਇਹ ਵੀ ਅਪਡੇਟ ਕਰਾਂਗੇ ਛੋਟੀ ਜਿਹੀ ਬ੍ਰੇਕ ਤੋਂ ਬਾਅਦ। ਦੇਖਦੇ ਰਹੋ ਚੈਨਲ ਵਾਈ।